नहीं हुआ कि मैं इन के लाइव आना या चीज है पसंद आ चीजा पढ़ना लिखना बहुत पसंद है ठीक है करके साड़ी यारी है जिन्नी बार भी गलबात की नॉलेज दी चीजा शेयर करिया बहुत चीजा ऐसा जी मैं हिंदी तो पता लगती हिंदी की मैं कोई वीडियो नहीं छड़ता कलाकार बंदा मेरा फील्ड नहीं हाँ बट मैनू ए लगता मेरे पंजाबी चीज की अवेयरनेस की जरूरत है वीर बन के लाइव हुई तो मैं क्रेडिट ना दी मैं अज तक कदे नहीं गया पर अज सरेआम ओरे आना पै गया क्योंकि जे हुण ना आए तो फिर बई असी दल्लेबाज है एक नंबर तुम मैं दसा साडे नाल दा लानती कोई नहीं ठीक है साडे नाल दा बगैरत कोई नहीं जे अज असी ना बोले भवा मैं आ भवा इंडिया भवा एक्स वाई जेड कोई भी बंदा आ लाण दा साडे जम्मण ते ते साडियां अगलियां 10 पीढ़ियां साडे ते लाणत पाउणगियां। एक मिंट हां जी ते फेसबुक ते कनेक्ट हो गया जी ते सारे सुनने वाले स्रोतियां नू दुनिया भर च पंजाबियों नू साडे दोवां वल्लों प्यार भरी सत श्री अकाल। अज मेरे नाल है वीरा जिमी कलेर जो कि एक बहुत वधिया कलाकार है लिखदा भी बहुत वधिया पर असी अज कलाकारी दीआं गल्लां नहीं अज गल्लां सच्चियां करूगा। यह बंदा साडी यारी 3-4 साल तो आ इस तो मैं बहुत कुछ सिखिया इहनू मैं पुछ करदा हुंदा सी यार जिन्नी तैनू नॉलेज है एक वारी सामने आए कदी नहीं आया ते ना इहने मैनू कदी कहा मेरा गाना शेयर कर अज लाइव लेके आया भरा नू ते शेयर तुसी आप ही कर देनी आई दीआं गल्लां तुसी इहदे प्रशंसक बन जाना ते हां बई जिम्मू हो जा शुरू मर जा दस केड़े मुद्दे सत श्री अकाल जी इंदी इंदी रेडियो दे सारे लिसनर्स नू प्यार भरी सत श्री अकाल। जिवें तुहानू इंदी ने दस्सिया कि साडी यारी 2016 दी आ 16 वेले जदों 15-16 जिंदी ने नॉलेज दी वीडियोज करनी शुरू कीतियां सी तां मैं इहदी वीडियो देखी मैं कहा यार क्योंकि मेरा शुरू तो ही शौक रहा पढ़न लिखण दा ठीक है पढ़न लिखण दा नॉलेज वाली चीजा सारिया नॉलेज वाली मैं कहा यार ये बंदा मेरी सोचता है भी क्या बात है मैं इहनू फोन लाया आप उदों इस वेले उस वेले 2016 च इंदी दा इन्ना ज्यादा वायरल नहीं सीगा सारा कुछ ते मैं इहदे नाल डिस्कशन करनी कुछ चीजें इहदे कोल सीखणी आ ते कुछ मैनूं ऐ हुंदा सी कि यार इंदी आ भी हुंदा हैना एक दो बार इन्हें फोन भी किया कि इंदी यार आ चीजा शेयर कर भी लोगों तक पहुंचनी चाहिए एक कहता यार तू कर दे मैं यार मेरा फील्ड नहीं तेरे नाल लोकी जुड़ चुके तू एक फेस बन चुका एक मीडियम बन चुका मैं चाहना भी लोगों तक पहुंचे सोर्स केड़ा मैटर नहीं करता पहुंचनी चाहिए इतने कहना नंबर कुटने मैंने तो जमा ही शौक नहीं नंबर कुटन का है ना तो यह करता भी रहा फिर मैनू एक गल की खुशी होंगी सी कि इंदी ने वह चीजा तेरा सर्च करता सी जिनी नॉलेज मैनू सी उदों भी घेंट तरीके थोनू प्रेजेंट कर दी ने ठीक है चलो बाबे ने मेहर की लोगों का इंट्रस्ट बनाया इंदी फेमस होया ते इंदी ने उस चीज को बहुत वधिया तरीके कैरी ऑन किया मैनू खुशी है पर हुण पहली बार इंदी नूं फोन लाया मैं कहा इंदी टाइम आ गया ओए मैनू सारे कही है तेरा कम लिखण गाउण दा आ जिम दा तो शौकी आ भी आ चीज ने तेनू देना की इन्ना पढ़दा क्यों इन्ना भी कोई रेवोल्यूशनरी ये वो फलाना डिक्टेटरशिप या फिर होर पोइट्स ठीक है रेवोल्यूशनरी पोइट्स हो गए सोक्रेटिस बार्ट प्लेटो की मैं यार पता नहीं मैं क्यों पढ़ता रहना बट मैं शौक है कहते तेन पैसे देने इस चीज ने मैं यार पैसे तो देने नहीं पर मैं शौक है अज पता लगा मैं क्यों पढ़ता रहा शायद मैं वो सारी नॉलेज जी पैरल वर्ल्ड चल रहा मैं आपके लोगों तक पहुंचाई सी ते मैनू कोई डर नहीं है इन्होंने एक बार तो मेरे द्वारा भी होना भी सारा इन्नी नॉलेज चक्की फिरता यह सानू साड़ी पोल नंगा कर दूगा सानू नंगा मैं करता सारे थोनू नंगा तुम जी स्कीम लाई बैठे हो बई अपने पंजाब दे नाल जदों आपां नूं बीमारी लगती है कोई भी बीमारी लगती है आपां डाक्टर को जाने डाक्टर पहले चैकअप करता कि तेनूं बीमारी की आ सानूं इन्ना पता साडी यूथ नूं बीमारी है ठीक है पर की है की उहदा इलाज है अंदर बीमारी किस हिसाब नाल घर कर गई उहदे लई डाक्टर को जाना पैना चैकअप करवाना पैना ते डाक्टर बहुत ने पंजाब च अपने वीर भरा बहुत बोल रहे ने ते मैं भी कहना एक डाक्टर ही है जिन्ने मेरे रडार च आउंदे आ मेरे वीर बन के गल ध्यान नाल सुण लो नहीं तो अपनी अगलियां पोस्टां आपां नूं गाला कढ़णगियां आपां नूं इहने बण नहीं जाणा पंजाब च सुन लो की होया एक आपा ना जो हो रहा उदे लई पहले थोनू स्टोरी सुनाउणा स्टोरी स्टोरी बड़ी इंटरेस्टिंग है। एक सेकंड रुकी ते जेड़े भरा मेरे कॉल कर रहे रेडियो ते वीर मेरे ना करो क्योंकि जिम्मी दीआं गल्लां ध्यान नाल सुनो फिर थोड़ा ध्यान भी नहीं कॉल च रहना हुण कॉल लगदी हुण लगदी मैं किसे दी कॉल नहीं चकनी वीर मेरे ते फिर बेनती करदा भरा मेरा कोई कॉल ना करो अज बाद च कॉलां लवांगे
30 40 मिनट वीर नूं बोलण दो, इहदियां गल्लां सुणियो एक वारी, तुसीं वी कहणा हां भाई मुल पै गया सुणन दा, क्योंकि मैं तां सुणियां होईआं तां बंदे नूं मैं धक्के नाल लैके आया भाई यार लोकां मूहरे नॉलेज लैके आ। ते वीर मेरे नूं बेनती, कॉल कोई भी ना करो, फिर वो टू टू हुंदी आ, डिस्टरबेंस हुंदी। जे भरा तुसीं मैनूं प्यार करदे, मेरे रेडियो नूं प्यार करदे, कोई भी भरा मेरा कॉल ना करो, रेडियो सुनो, जदों मैं कहूंगा हां हुण कॉल करो, जिन्नियां मर्जी कॉलां कर लिओ। हां वीर जिम्मी सुना फिर स्टोरी। ते भाई जी जो साडे नाल हो रहा इहदी स्टोरी शुरू हुंदी आ 16वीं सदी च जदों जिहड़े क्रिश्चियन ने बहुत कट्टर हो गए सी, जदों गलीलियो ने कहा सी कि धरती जिहड़ी आ सूरज वाले घूमदी, सूरज नहीं घूमदा, इन्हां ने गलीलियो पुट्ठा टंगता, उदों बुद्धिजीवां दा एक ग्रुप होया जर्मन ते जर्मन स्पेन फ्रांस सारे पासे, जिहड़े रब नहीं होंद नूं घट मानदे सी ते साइंटिफिकली ज्यादा चलते सीगे तथ्यां दे नाल, ठीक आ, उन्हां नाल भी उस टाइम बहुत धक्का होया। जिहड़ा कहिंदा सी ना भी नहीं जी ये तां इदां आ, उहनूं फड़ के टंग दिंदे सी, बहुत ही ज्यादा मतलब कि ब्रूटैलिटी नाल कटदे सी, वढ़दे सी, मारदे सी। उह कहिंदे साडा धर्म ही, उत्थे धार्मिक हिंसा बहुत ज्यादा सी। उन्होंने सलाह बनाई कि यार ये जिहड़े बेवकूफ लोग ने धर्म पिछे सानूं ऐ करी जांदे ने, असीं थोड़े अकलमंद वध है भी हुण करिए कि, जदों कोई कट करदे सी उहनूं मार दित्ता जांदा सी। फिर उन्होंने चोरी चोरी कट करना शुरू किया, अपना चोरी चोरी मीटिंगां कीतियां कि ये बेवकूफ लोग ने, यह धर्म पिछे सारे नाल लड़ी जांदे ने, इतों वड्डी बेवकूफी होर हो की सकती है? आपां नूं इन्ना पता भी धर्म पिछे लड़ना नहीं, आपां इहनां ते राज कर सकदे आ, ठीक आ। उन्होंने हौली हौली गुप्त मीटिंगां कीतियां पूरे सौ साल। फिर जदों उन्हां दा ग्रुप वड्डा बन गया, वह कहिंदे भी हुण सानूं इक ऐसी धरती चाहीदी आ जिथे जाके असी अपना अलग मुल्क बसा सकीए, ठीक आ, क्योंकि इन्होंने सानू तो किन्नी देर गुप्त रहेंगे भी आप दुनिया से राज कर सकते हैं। सारे बेवकूफ ने धर्म पिछे लड़ी जाते हैं, इधर क्रिश्चियन ज्यूज लड़ी जाते हैं, उधर हिंदू मुसलमान लड़ी जाते हैं, इधर सिख, मतलब कि इन्हों पता लग गया, यह सियाने चल गए, यह पतंदर के कट्ठे हुए 8-10 फैमलियां अमरीका चल गए। अमरीका तो घैंट धरती नहीं इन्हों मिलनी, अमरीका रेड इंडियंस रेंदे सी, तो रेड इंडियंस इन्होंने रेड इंडियंस से तशद्दुदां कीतियां, उन्होंने बेवकूफी लाया, उन्होंने खूंजे लाया, उत्थे राज किया, अमरीका ग्रो होना शुरू होया, ठीक है। जो ग्रो होना शुरू होया हौली हौली लगे रहे, मेहनत की 100-200 साल, जो ये थोड़ी जी अपनी करंसी माड़ जी बराबर आई, थोड़ी जी उपर हुई, काम कार होया, उत्थे खेती हुई, फिर की होया, यूरोप पूरी पावर च सी, यूरोपियंस को पैसा बहुत सी, यूरोपियंस को 19वीं सदी तक बहुत पैसा आ गया सी, बिकॉज जिहड़ा मुगल अपने वो पैसा कित्थों आया सी, इंडिया तो, जिहड़ा मुगल लुट के लैके गए सी ਉਹੀ ਸੋਨਾ ਸੀ। ਉਹ ਪਤੰਦਰ ਦੇ ਇਹਨਾਂ ਨੇ ਸਕੀਮ ਲਾ ਕੇ ਯੂਰੋਪੀਅਨਸ ਨੂੰ ਆਪਸ ਚ ਲੜਾਇਆ, ਉਹਨੂੰ ਕਹਿੰਦੇ ਵਰਲਡ ਵਾਰ 1 ਜਿਹੜੀ ਹਨਾ, ਇੱਧਰ ਆਸਟਰੀਆ ਹੋ ਗਿਆ, ਉੱਧਰ ਫਰਾਂਸ, ਇੰਗਲੈਂਡ, ਇਹ ਸਕੀਮ ਚ ਇਹ ਲਾ ਗਏ, ਜਦੋਂ ਇੱਕ ਵਾਰ ਦੋ ਜਣੇ ਲੜੇ ਉਹਦੇ ਪਿੱਛੇ ਦੋ ਆ ਗਏ, ਉਹਦੇ ਪਿੱਛੇ ਦੋ ਆ ਗਏ, ਵਰਲਡ ਵਾਰ 1 ਲੱਗ ਗਈ, ਹਨਾ। ਇਹਨਾਂ ਨੇ ਜਿਹੜੀਆਂ ਫੈਕਟਰੀਆਂ ਯੂਰਪ ਚ ਸੀਗੀਆਂ, ਜਿਹੜੀਆਂ ਕੰਮ ਕਰਦੀਆਂ ਤਬਾਹ ਹੋਈ ਗਈਆਂ, ਉਹ ਫੈਕਟਰੀਆਂ ਆਪਣੀ ਕੰਟਰੀ ਚ ਬਣਾ ਕੇ ਸਮਾਨ ਸਪਲਾਈ ਕਰਨਾ ਸ਼ੁਰੂ ਕਰਤਾ। ਸਮਾਨ ਸਪਲਾਈ ਉਦੋਂ ਐਂ ਨਹੀਂ ਸੀ ਹੁੰਦਾ ਕਿ ਜੀ ਪੂਰੀ ਦੁਨੀਆ ਦੀ ਜਿਹੜੀ ਕਰੰਸੀ ਆ ਉਹ ਡਾਲਰਾਂ ਚ ਜਿਹੜਾ ਅਸੀਂ ਟ੍ਰੇਡ ਕਰਾਂਗੇ, ਉਦੋਂ ਸੋਨੇ ਚ ਹੁੰਦਾ ਸੀ, ਹਨਾ। ਉਹ ਲੜਨ ਚ ਇੰਨੇ ਵਿਅਸਤ ਹੋ ਗਏ ਆਪਸ ਚ ਯੂਰਪ ਵਾਲੇ ਕਿ ਇਹਨਾਂ ਨੇ ਸਮਾਨ ਵੇਚ ਵੇਚ ਕੇ ਪਹਿਲੀ ਵਰਲਡ ਵਾਰ ਖਤਮ ਹੋਈ ਸਿਰਾ ਹੀ ਲਾ ਦਿੱਤਾ, ਪਰ ਇਹਨਾਂ ਨੇ ਬਾਹਰ ਧੂ ਨਹੀਂ ਕੱਢੀ ਅਸੀਂ ਕੀ ਕਿੰਨੇ ਗਰੋਹ ਹੋ ਗਏ। ਫਿਰ ਦੂਜੀ ਵਰਲਡ ਵਾਰ ਹੋਈ, ਹਿਟਲਰ ਸਨ ਕੀ ਬੇਵਕੂਫ ਇੱਕ ਨੰਬਰ ਦਾ, ਠੀਕ ਆ, ਚਲੋ ਉਹਦੀ ਆਪ ਦੀ ਦੇਸ਼ ਭਗਤੀ ਸੀ ਜੋ ਵੀ ਸਿਸਟਮ ਸੀ। ਇਹਨਾਂ ਨੇ ਫਿਰ ਸਕੀਮ ਲਾਈ, ਇਹਨਾਂ ਨੇ 1940-42 ਜਿਵੇਂ ਵਰਲਡ ਵਾਰ 2 ਸ਼ੁਰੂ ਹੋਈ ਆ, ਇਹ ਇੰਨੇ ਜ਼ਿਆਦਾ ਅਮੀਰ ਬਣ ਗਏ ਸੀ ਕਿ ਗੱਲਾਂ ਹੀ ਛੱਡ ਦੋ ਤੇ ਯੂਰਪ ਪੈਰਾਂ ਭਰ ਆ ਗਿਆ, ਆਪਸ ਚ ਲੜ ਕੇ ਪੈਰਾਂ ਭਰ ਆ ਗਿਆ। ਫਿਰ ਕੀ ਕੀਤਾ ਇਹਨਾਂ ਨੇ ਕੀ ਕੀਤਾ, ਐਟਮ ਬੰਬ ਸਿੱਟ ਕੇ ਦੂਜੀ ਵਰਲਡ ਵਾਰ ਖਤਮ ਕਰਤੀ, ਵੀ ਹੁਣ ਆਪਾਂ ਨੈਕਸਟ ਪ੍ਰੋਸੈਸ ਵੱਲ ਚੱਲੀਏ। ਸਾਰੇ ਬੁੱਧੀਜੀਵ ਸੀ, ਜਿਵੇਂ ਆਪਾਂ ਇਲੂਮੀਨਾਤੀ ਕਹਿੰਦੇ ਹਾਂ ਨਾ, ਉਹ ਸੀ ਉਹ, ਤੁਸੀਂ ਕਹਿੰਦੇ ਜੀ ਇਹਨਾਂ ਕੋਲ ਪਾਵਰਾਂ ਨੇ, ਛਿੱਕੂ ਪਰ ਆਪਣੇ ਦਿਮਾਗ ਹੈ ਇਹਨਾਂ ਕੋਲੇ, ਕਿਹੜੀਆਂ ਪਾਵਰਾਂ ਨੇ ਜੀ, ਉਹ ਫਲਾਨਾ ਨੇ ਬਣਾ ਲਿਆ ਐਲੂਮੀਨੀ ਤੱਕ ਟਾਟੂ ਬਣਾ ਲਿਆ, ਹੁਣ ਮੈਂ ਮੈਂਬਰ ਬਣ ਗਿਆ, ਹੁਣ ਮੈਂ ਟੱਟੂ ਬਣ ਜਾਓਗੇ, ਤੁਸੀਂ ਫੁੱਦੂ ਹੋ ਤੁਸੀਂ ਸਾਰੇ, ਸਿੱਧਾ ਕਹਿੰਦਾ ਪੰਜਾਬੀ ਚ, ਜੇ ਅੱਜ ਨਾ ਬੋਲਿਆ ਕੱਲ ਵੀ ਨੀ ਬੋਲਣਾ ਸਾਰੇ ਐਲੂਮੀਨਾਤੀਆਂ ਦੇ। ਸੁਣੋ ਮੇਰੀ ਗੱਲ, ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਕੀ ਕੀਤਾ ਪਤੰਦਰਾਂ ਨੇ ਯੂਰਪ ਨੂੰ, ਪਤਾ ਕੀ ਕਿਹਾ, ਤੁਹਾਡੀ ਯਾਰ ਆਰਥਿਕ ਵਿਵਸਥਾ ਬਹੁਤ ਡਾਊਨ ਹੋ ਗਈ, ਤੁਹਾਨੂੰ ਅਸੀਂ ਲੋਨ ਦਈਏ, ਹਨਾ। ਕਹਿੰਦੇ ਲੋਨ ਕਿਵੇਂ ਦਊਂਗੇ, ਉਹ ਕਹਿੰਦਾ ਜਿਹੜਾ ਦੁਨੀਆ ਦਾ 80% ਸੋਨਾ ਨਾ ਉਹ ਸਾਡੇ ਕੋਲ ਹੈ, ਤੇ ਡਾਲਰ ਜਿਹੜਾ ਆ ਉਹਨੂੰ ਮੇਨ, ਜਿਹੜਾ ਦੁਨੀਆ ਦਾ ਮੇਨ ਕਰੰਸੀ ਚ ਰੱਖੋ,
ਉਹ ਕਹਿੰਦੇ ਕਿਉਂ ਰੱਖੀਏ, ਕਹਿੰਦਾ 80% ਸੋਨਾ ਸਾਡੇ ਕੋਲ ਆ, ਉਹ ਸੋਨਾ 80% ਗਿਆ ਕਿੱਥੋਂ ਸੀ, ਉਹ ਚੋਂ 60% ਸੋਨਾ ਇੰਡੀਆ ਤੋਂ ਗਿਆ ਸੀ ਘੁੰਮ ਕੇ ਆਪਣੇ ਬੇਵਕੂਫ ਰਾਜਿਆਂ ਦੀ ਹਰਕਤਾਂ ਕਰਕੇ, ਤੇ ਉਹੀ ਸੋਨਾ ਉਹਨਾਂ ਨੇ ਖੋ ਲਿਆ ਉਹਨਾਂ ਤੋਂ ਵਰਲਡ ਵਾਰਾਂ ਕਰਾ ਕੇ ਦੋ, ਠੀਕ ਹੈ। ਇਹਨਾਂ ਨੇ ਫਿਰ ਉਹ ਤੋਂ ਬਾਅਦ ਹੋਰ ਚਾਲ ਚੱਲੀ, ਇਹਨਾਂ ਨੇ ਚਾਲ ਚੱਲੀ ਕਿ ਜੇ ਤੁਹਾਡੇ ਕੋਲ ਦਸ ਰੁਪਏ ਦਾ ਸੋਨਾ ਹੈ ਨਾ, ਉਹਦੇ ਪਿੱਛੇ ਤੁਸੀਂ $10 ਦਾ, ਜੇ ਤੁਸੀਂ $10 ਛਾਪ ਸਕਦੇ ਹੋ, ਇਹਨਾਂ ਨੇ 10 ਨਹੀਂ ਛਾਪੇ, ਇਹਨਾਂ ਨੇ $1000 ਛਾਪਿਆ। ਉਹ ਉਲਝੇ ਹੋਏ ਸੀ ਤੇ $1000 ਕਾਗਜ਼, ਕਿਉਂਕਿ ਜੇ ਸੋਨੇ ਦੇ ਬਰਾਬਰ ਉਨੇ ਨੋਟ ਨਹੀਂ ਹੈਗੇ, ਵੱਧ ਆ ਤਾਂ ਉਹ ਕਾਗਜ਼ੀ ਨੇ। ਇਹਨਾਂ ਨੇ ਦੱਸਿਆ ਸੀ, ਇਹਨੇ ਜੇ ਤਰੀ ਦੀ ਲੋਨ ਦੇਣੇ ਸ਼ੁਰੂ ਕੀਤੇ, ਫਰਾਂਸ, ਸਪੇਨ, ਜਰਮਨ, ਜੇ ਤਰੀ ਦੀ ਲੋਨ ਤੇ ਲੋਨ ਤੇ ਲੋਨ, ਹੈ ਨਾ। ਉਹਨਾਂ ਨੂੰ ਕਹਿੰਦੇ ਸੀ ਜਿਹੜਾ ਸੋਨਾ ਤੁਹਾਡੇ ਕੋਲ ਹੈਗਾ ਉਹ ਵੀ ਦੇ ਦਿਓ, ਤੁਸੀਂ ਲੋਨ ਲਓ, ਆਪਣੀ ਅਰਥ ਵਿਵਸਥਾ ਓਕੇ ਕਰੋ। ਪਰ ਮੇਨ ਚੱਕਰ ਉਦੋਂ ਚੱਲਿਆ, ਇਹ ਫੈਡਰਲ ਬੈਂਕ ਅਸਲ ਚ 1913 ਚ ਬਣਾਇਆ ਹੀ ਤਾਂ ਗਿਆ ਸੀ। ਫੈਡਰਲ ਬੈਂਕ ਕਦੇ ਸਰਚ ਕਰ ਲਿਓ, ਰੋਥਚਾਈਲਡ, ਰੋਕਫੈਲਰ, ਮਾਰਗਨ, ਤੇਲ, ਸੋਨਾ, ਕਰੰਸੀ ਸਰਚ ਕਰਿਓ, ਪਤਾ ਲੱਗ ਜੂ। ਮੈਂ ਇੰਨੀ ਬਰੀਫ ਨਹੀਂ ਜਾਣਾ ਕਿਉਂਕਿ ਲੰਬਾ ਹੋ ਜਾਣਾ ਬਹੁਤ ਜ਼ਿਆਦਾ। ਫੈਡਰਲ ਬੈਂਕ 1913 ਚ ਠੀਕ ਵਰਲਡ ਵਾਰ 1 ਤੋਂ ਪਹਿਲਾਂ ਬਣਾਇਆ ਗਿਆ, ਉਸ ਤੋਂ ਬਾਅਦ ਵਰਲਡ ਵਾਰ 1 ਸ਼ੁਰੂ ਕਰਤੀ 1914 ਚ, ਇੱਕ ਸਾਲ ਵੀ ਨਹੀਂ ਟਪਾਇਆ ਸਾਰਿਆਂ ਨੇ। ਵਰਲਡ ਵਾਰ 2 ਐਂਡ ਹੋਈ 1944 ਚ, ਉਸ ਤੋਂ ਬਾਅਦ ਕੀ ਹੋਇਆ, 1944 ਡਿਕਲੇਅਰ ਕਰਤਾ ਜੀ ਸਾਡੇ ਕੋਲ 80% ਗੋਲਡ ਆ, ਕਾਮਨ ਕਰੰਸੀ ਮੇਨ ਕਰੰਸੀ ਬਣਾ ਦਿੱਤੀ, $35 ਜਿਹੜਾ $35 ਪਿੱਛੇ $28 ਗੋਲਡ, $28 ਗੋਲਡ ਪਿੱਛੇ $35 ਛਾਪ ਸਕਦੇ ਸੀ, ਪਰ ਇਹਨੇ $35 ਨਹੀਂ ਛਾਪੇ, ਇਹਨਾਂ ਪਤੰਦਰਾਂ ਨੇ $3500 ਛਾਪਿਆ। ਪਰ ਪੱਕਰ ਉਦੋਂ ਚੱਕਰ ਉਦੋਂ ਪਿਆ ਜਦੋਂ 1955 ਵਿੱਚ USA ਵੀਅਤਨਾਮ ਦੇ ਨਾਲ ਵਾਰ ਤੇ ਸੀ, ਤੇ ਸਾਰਿਆਂ ਨੇ ਵੀਅਤਨਾਮ ਦੱਬਣ ਦੇ ਚੱਕਰ ਚ $250 ਲਾ ਦਿੱਤਾ, ਤੇ ਸੇਮ ਟਾਈਮ ਤੇ ਕਿਊਬਾ ਚ ਰੈਵੋਲੂਸ਼ਨ ਚੱਲ ਰਹੀ ਸੀ, ਉੱਥੇ ਵੀ ਇਨਵੈਸਟ ਕਰ ਰਹੇ ਸੀ। ਜਿਹੜਾ ਫਰਾਂਸ ਦਾ ਪ੍ਰੈਜ਼ੀਡੈਂਟ ਸੀ ਨਾ ਚਾਰਲਸ, ਦਾ ਦਿਮਾਗ ਚੱਲ ਗਿਆ 1959 ਚ। ਉਹ ਕਹਿੰਦਾ ਯਾਰ ਇਹਨਾਂ ਕੋਲੇ ਇੰਨਾ ਬਜਟ ਹਾਈ ਕਰਤਾ ਇਹਨਾਂ ਨੇ ਵਾਰ ਦਾ, ਇਹ ਹਜੇ ਵੀ ਕਹੀ ਜਾਂਦੇ ਲੋਨ ਲੈ ਲਓ, ਇਹਨਾਂ ਕੋਲ ਇੰਨੇ ਇੰਨਾ ਸੋਨਾ ਤਾਂ ਹੋ ਹੀ ਨਹੀਂ ਸਕਦਾ। ਉਹਨੇ ਕੈਲਕੂਲੇਸ਼ਨ ਕੀਤੀ 80% ਗੋਲਡ ਦੀ, ਉਹਨੇ ਅੰਦਰੋਂ ਖੱਤੀ ਹਿਸਾਬ ਲਾ ਲਿਆ, ਉਹਨੇ ਕਹਿੰਦਾ ਉਹਨਾਂ ਨੇ ਇਹਨਾਂ ਦੇ ਪੈਸੇ ਮੋੜਨੇ ਸ਼ੁਰੂ ਕਰਤੇ ਫਰਾਂਸ ਦੇ, ਵੀ ਤੁਸੀਂ ਸਾਤੋਂ ਪੈਸੇ ਲੈ ਲਓ ਲੋਨ, ਅਸੀਂ ਲਾ ਲਾਂਗੇ, ਸਾਡਾ ਸੋਨਾ ਮੋੜ ਦਿਓ। ਤੇ ਫਰਾਂਸ ਵਾਲੇ 1965 ਤੱਕ ਸੋਨਾ ਲੈ ਗਏ, ਬਾਹਰ ਤੱਕ ਸੋਨਾ ਲੈ ਗਏ। ਅਮਰੀਕਾ ਨੂੰ ਪੈ ਗਈ ਟੈਨਸ਼ਨ ਵੀ ਸਾਲਾ ਜਿੰਨਾ ਅਸੀਂ ਲੋਨ ਦੇ ਹੀ ਬੈਠੇ ਹਾਂ, ਇੰਨਾ ਤਾਂ ਸੋਨਾ ਸਾਡੇ ਕੋਲ ਹੈ ਨੀ, ਇਹਨਾਂ ਨੇ ਅੱਜ ਲੈ ਕੇ ਗਏ ਨੇ, ਕੱਲ ਨੂੰ ਹੋਰ ਮੰਗੂ, ਪਰਸੋਂ ਨੂੰ ਹੋਰ ਮੰਗੂ, ਇੰਨਾ ਤਾਂ ਹੈ ਹੀ ਨੀ। ਫਿਰ ਇਹਨਾਂ ਨੇ ਕਿਹਾ ਵੀ ਇੱਕ ਕੰਮ ਕਰੋ, ਐਸੀ ਕੌਮ ਲੱਭੋ, ਮੈਂ ਸਿੱਧਾ ਕਹੂੰਗਾ ਜੱਟ ਕੌਮ ਲੱਭੋ, ਜਿਹੜੇ ਫੋਕਰੇ ਨੇ, ਜਿਹੜੇ ਸ਼ੋਅਬਾਜ਼ੀ ਚ ਨੇ, ਜਿਹਨਾਂ ਨੂੰ ਮਾੜੇ ਪਿਆਰ ਨਾਲ ਬੁਲਾਓ, ਜਿਹੜੇ ਆਪਣਾ ਦਿਲ ਦੇ ਬਹਿੰਦੇ ਸਾਰਿਆਂ ਨੂੰ ਪਲਕਾਂ ਤੇ ਬਿਠਾ ਲੈਂਦੇ ਆ, ਆਪਾਂ ਸਕੀਮ ਚ ਜਾਂਦੇ ਹਾਂ, ਸ਼ੇਖ ਅਰਬ ਕੰਟਰੀਆਂ ਲੱਭੀਆਂ ਨੇ, ਉਹ ਸਾਡੇ ਵਾਲਾ ਸੁਭਾਅ ਰੱਖਦੇ ਆ, ਆਏ ਗਏ ਦੀ ਆਓ ਭਗਤ ਕਰਨੀ, ਆਪਣੇ ਚ ਮਸਤ, ਸ਼ੌਂਕੀ, ਦਿਲ ਦੇ ਸਾਫ, ਮੈਂ ਉਹਨਾਂ ਨੂੰ ਇੱਕ ਜੱਟ ਕਿਰਦਾਰ ਦਊਂਗਾ। ਉਹਨਾਂ ਕੋਲੇ ਜਾ ਕੇ ਇਹ ਕਹਿੰਦੇ, ਇਹਨਾਂ ਨੂੰ ਐ ਸੀ ਵੀ ਆਪਣਾ ਜਿਹੜਾ ਡਾਲਰ ਆ ਉਹ ਡਾਊਨ ਚੱਲ ਜੂ। ਉਹਨਾਂ ਨੂੰ ਕਹਿੰਦੇ ਤੁਸੀਂ ਐ ਕਰੋ, ਸਭ ਤੋਂ ਪਹਿਲਾਂ ਇਹਨਾਂ ਨੇ ਚਾਲ ਚੱਲੀ, ਇਜ਼ਰਾਈਲ ਖੜਾ ਕੀਤਾ ਅਰਬ ਚ, ਇਜ਼ਰਾਈਲ ਖੜਾ ਕੀਤਾ, ਇਜ਼ਰਾਈਲ ਖੜਾ ਕਰਕੇ ਉਹਨੂੰ ਵਾਰ ਚ ਬਾਤਾ, ਇਰਾਨ ਇਰਾਕ, ਇੱਧਰ ਇਰਾਨ ਇੱਧਰ ਇਰਾਕ, ਉਹਨੂੰ ਪਾਵਰਫੁਲ ਬਣਾਇਆ। ਤੇ ਇੱਕ ਟਾਈਮ ਤੇ ਇਜ਼ਰਾਈਲ ਨੇ ਇਰਾਨ ਇਰਾਕ ਹਰਾਤਾ, ਦੁਨੀਆ ਹਿੱਲ ਗਈ, ਇਜ਼ਰਾਈਲ ਇੰਨਾ ਪਾਵਰਫੁਲ, ਆਲੇ ਦੁਆਲੇ ਦੀਆਂ ਅਰਬ ਕੰਟਰੀਆਂ ਡਰ ਗਈਆਂ, ਠੀਕ ਆ। ਇਹ ਅਰਬ ਕੰਟਰੀ ਵਾਲੇ ਨੂੰ ਤਾਂ ਕੀ ਕਹਿੰਦੇ, ਸ਼ੇਖਾਂ ਨੂੰ ਬੁਲਾ ਕੇ ਉਹਨਾਂ ਦੀ ਸੇਵਾ ਪਾਣੀ ਕੀਤੀ, ਜਿਵੇਂ ਆਪਣੀ ਕਰ ਰਹੇ ਨੇ ਸੇਵਾ ਪਾਣੀ, ਹੁਣ ਫੁੱਲ ਫਲੈ ਸੇਵਾ ਪਾਣੀ, ਗੋਰੀਆਂ ਜੇ ਵਾ ਫਲਾਨਾ। ਉਹ ਕਹਿੰਦੇ ਯਾਰ ਅਸੀਂ ਤੁਹਾਨੂੰ ਸਿਕਿਉਰਿਟੀ ਦਈਏ, ਨਾਲੇ ਤੁਹਾਨੂੰ ਇਨਵੈਸਟਮੈਂਟ ਕਰਾਈਏ ਤੁਹਾਡੇ ਇੱਥੇ, ਕਿਉਂਕਿ ਉਸ ਵੇਲੇ 70 ਦੇ ਦਸ਼ਕ ਤੱਕ ਤੇਲ ਦੀ ਗੱਡੀਆਂ ਭਰਮਾਰ ਹੋਣ ਲੱਗ ਪਈ ਸੀ, ਤੇਲ ਦੀ ਜਿਹੜੀ ਲੋੜ ਸੀ ਉਹ ਵੱਧ ਗਈ ਸੀ। ਉਹ ਕਹਿੰਦੇ ਵੀ ਬਦਲਦੇ ਸਾਨੂੰ ਇੱਕ ਹੀ ਚੀਜ਼ ਚਾਹੀਦੀ ਆ, ਤੁਸੀਂ ਸੋਨੇ ਵੱਟੇ ਨੀ ਤੇਲ ਵੇਚਣਾ, ਡਾਲਰਾਂ ਵੱਟੇ ਵੇਚਣਾ। ਸ਼ੇਖ ਮੱਛਰ ਗਏ, ਕਹਿੰਦੇ ਸਾਨੂੰ ਹੋਰ ਕੀ ਚਾਹੀਦਾ, ਸਾਡੇ ਕੋਲ ਕੁਛ ਲੈ ਕੇ ਜਾ ਰਹੇ ਨੇ, ਸਾਰੇ ਸੋਨੇ ਸਾਰੇ ਡਾਲਰਾਂ ਚ ਤੇਲ ਵੇਚਣਾ, ਵੇਚ ਦਿੰਦੇ। ਉੱਥੇ ਜੀ ਦੇ ਤਰੀ ਦੇ ਉਹਨੇ ਐਸ਼ੀਆਂ ਕਰਾਈਆਂ, ਲਦੇਨ ਹੋਣਾ ਦੇ ਪਿਓਾਂ ਦੇ ਖੂਹ ਸੀ, ਉਹਨਾਂ ਨੂੰ ਵੀ ਐਸ਼ੀਆਂ ਕਰਾਈਆਂ ਇਹਨਾਂ ਨੇ, ਠੀਕ ਆ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬਾਈ ਸਾਡੇ ਨਾਲ ਹੋਇਆ ਕੀ ਹੈ, ਵੀ ਸਾਰਾ ਇਹ ਤਾਂ ਕਾਗਜ਼ਾਂ ਵੱਟੇ ਸਾਨੂੰ ਭੈਣ ਤੇਲ ਲੈ ਗਏ, ਉਹ ਤਾਂ ਇੰਨਾ ਤਾਂ ਸੋਨਾ ਹੈ ਹੀ ਨੀ ਇਹਨਾਂ ਕੋਲੇ, ਹਨਾ। ਉਦੋਂ ਫਿਰ ਰੈਵੋਲੂਸ਼ਨ ਸ਼ੁਰੂ ਹੋਈ 80 ਤੋਂ ਬਾਅਦ, ਤੇ ਅੱਜ ਤੱਕ ਲੜੀ ਜਾਂਦੇ ਨੇ ਬਾਈ ਉਹ। ਆ ਲਦੇਨ ਹੁਣ
ਜਦੋਂ ਮੈਂ ਜੰਮਿਆ ਸੀ ਛੋਟਾ ਸੀ ਕਹਿੰਦੇ ਸੀ ਅੱਤਵਾਦੀ ਮੈਂ ਵੀ ਮੰਨਦਾ ਸੀ ਉਹ ਬਾਈ ਉਹ ਰੈਵੋਲਿਊਸ਼ਨਰੀ ਨੇ ਆਪਣੇ ਮੁਲਕ ਦੇ ਜਿਵੇਂ ਸਾਨੂੰ ਅੱਤਵਾਦੀ ਕਹੀ ਜਾਂਦੇ ਨੇ ਉਹਨੂੰ ਅੱਤਵਾਦੀ ਕਹਿੰਦੇ ਆ ਰਦੇਨ ਦੇ ਤੇਲ ਦੇ ਖੂਹ ਸੀ ਉਹਨੂੰ ਕੀ ਲੋੜ ਸੀ ਅੱਤਵਾਦੀ ਬਣਨ ਦੀ ਯਾਰ ਉਹ ਅਗਲਾ ਉਹਨੂੰ ਪਤਾ ਲੱਗ ਗਿਆ ਸੀ ਹੱਕ ਮੰਗਣ ਲੱਗ ਪਏ ਸੀ ਪਹਿਲਾਂ ਲਦੇਨ ਚੱਕਿਆ ਫਿਰ ਸਦਾਮ ਹੁਸੈਨ ਚੱਕਦਾ ਫਿਰ ਲੀਬੀਆ ਵਾਲਾ ਗਦਾਫੀ ਚੱਕਦਾ ਉਹਨਾਂ ਦੀਆਂ 30-35-40 ਸਾਲ ਹੋ ਗਏ ਵੀਰੇ ਉਹ ਲੜੀ ਜਾਂਦੇ ਨੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀਆਂ ਅਗਲੀਆਂ 40 ਸਾਲ ਪੀੜ੍ਹੀਆਂ ਨਾ ਲੜਨ ਵੀਰ ਬਣ ਕੇ ਮੇਰੀ ਗੱਲ ਸੁਣ ਲਓ ਵੀਰ ਬਣ ਕੇ ਮੇਰੀ ਗੱਲ ਸੁਣ ਲਿਓ ਸਾਡੇ ਨਾਲ ਵੀ ਸੇਮ ਚੀਜ਼ ਹੋ ਰਹੀ ਆ ਸਾਡੇ ਨਾਲ ਵੀ ਸੇਮ ਚੀਜ਼ ਹੋ ਰਹੀ ਆ ਇੱਕ ਤਾਂ ਇਹ ਤੁਹਾਨੂੰ ਮੈਂ ਡਿਜ਼ਾਈਨ ਦੱਸਿਆ ਤੇ ਦੂਜਾ ਡਿਜ਼ਾਈਨ ਤੁਹਾਨੂੰ ਮੈਂ ਦੱਸ ਰਿਹਾ ਕਿ ਸੇਮ ਟਾਈਮ ਤੇ ਸਾਡੇ ਨਾਲ ਦੋ ਚੀਜ਼ਾਂ ਹੋ ਰਹੀਆਂ ਦੂਜੀ ਸਟੋਰੀ ਸੁਣਾਓ ਤੁਹਾਨੂੰ ਕਿਊਬਾ ਦੀ ਜਦੋਂ ਇਹ ਵਰਲਡ ਵਾਰ 2 ਤੋਂ ਬਾਅਦ ਵਿਹਲੇ ਹੋ ਗਏ ਇਹਨਾਂ ਕੋਲ ਪੈਸੇ ਆ ਗਏ ਇਹਨਾਂ ਨੇ ਪਲਾਨ ਬਣਾਇਆ ਕਿਊਬਾ ਤੇ ਵੀਅਤਨਾਮ ਦੱਬਣ ਦਾ ਠੀਕ ਆ ਕਿਊਬਾ ਦੇ ਵਿੱਚ ਇਹਨਾਂ ਨੇ ਆਪਣਾ ਇੱਕ ਦੱਲਾ ਖੜਾ ਕੀਤਾ ਜਿਹੜਾ ਡਿਕਟੇਟਰ ਸੀ 1902 ਦੇ ਵਿੱਚ ਆਪਣਾ ਦੱਲਾ ਖੜਾ ਕੀਤਾ ਉਹਦਾ ਨਾਮ ਸੀ ਬਟਿਸਟਾ ਉਹ ਅਮਰੀਕਾ ਦਾ ਦੱਲਾ ਸੀ ਜੋ ਅਮਰੀਕਾ ਕਹਿੰਦਾ ਸੀ ਉਹ ਕਰਦਾ ਸੀ ਠੀਕ ਆ 1902 ਉਸ ਤੋਂ ਬਾਅਦ ਵੀਅਤਨਾਮ ਤੇ ਹਮਲੇ ਕੀਤੇ ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੂੰ ਇਹ ਸੀ ਕਿਊਬਾ ਤਾਂ ਕੋਈ ਨੀ ਦੱਬ ਲਿਆ ਛੋਟੀ ਜੀ ਕੰਟਰੀ ਆ ਜਿਵੇਂ ਪੰਜਾਬ ਹੈ ਨਾ ਇਹ ਕਿਊਬਾ ਵਾਲੇ ਸੀ ਅਣਖੀ ਪਰ ਉਹ ਭੁੱਲ ਗਏ ਅਮਰੀਕਾ ਕਿ ਕਿਊਬਾ ਵਾਲੇ ਅਣਖੀ ਨੇ ਇੱਥੇ ਇੱਕ ਰੈਵੋਲਿਊਸ਼ਨਰੀ ਜੇ ਉੱਠ ਖੜਿਆ ਨਾ ਜਿਹਨੂੰ ਥੋੜੀਆਂ ਚਾਲਾਂ ਦਾ ਪਤਾ ਲੱਗ ਗਿਆ ਉਹ ਹੱਦ ਲਾ ਦੂ ਉਹ ਕੌਣ ਹੋਇਆ ਫਿਡਲ ਕਾਸਟਰੋ ਉਹਨੂੰ ਪਤਾ ਲੱਗ ਗਿਆ 1902 ਤੋਂ ਲੈ ਕੇ 1952 ਤੱਕ ਬਟਿਸਟਾ ਰਿਹਾ ਉਹਨੇ ਨਿਚੋੜ ਤੇ ਜਿਵੇਂ ਸਾਡੇ ਇਹਨਾਂ ਨੇ ਬਣਾਏ ਨਾ ਤੇ ਸੀਐਮ ਕੁਰਸੀਆਂ ਦੇ ਕੇ ਸਾਡੇ ਖਿਲਾਫ ਹੀ ਖੜੇ ਕਰਤੇ ਐਵੇਂ ਅਮਰੀਕਾ ਨੇ ਖੜਾ ਕੀਤਾ ਬਟਿਸਟਾ ਕਿਊਬਾ ਦਾ ਬੰਦਾ ਕਿਊਬਾ ਦੇ ਖਿਲਾਫ ਖੜਾ ਕਰਤਾ ਫਿਡਲ ਕਾਸਟਰੋ ਹੁਣ ਉਹਨੂੰ ਲੜਨਾ ਪੈ ਗਿਆ ਬਾਈ ਫਿਡਲ ਕਾਸਟਰੋ ਦਾ ਚੇਲਾ ਸੀ ਚੇ ਗੁਵੇਰਾ ਉਹਨਾਂ ਦੀਆਂ ਬਾਈ 50 ਸਾਲ ਲੜਾਈ ਚੱਲੀ ਆ 60 ਸਾਲ ਸਾਡੀ ਪਤਾ ਨੀ ਕਿੰਨੇ ਸਾਲ ਚੱਲਣੀ ਆ ਇਹ ਤਾਂ ਉਹਨਾਂ ਦੀ ਚੱਲ ਗਈ 50-60 ਸਾਲ ਸਾਡੀ ਪਤਾ ਨੀ ਕਿੰਨੇ ਸਾਲ ਲੰਬੀ ਚੱਲਣੀ ਆ ਜੌਨ ਐਫ ਕੈਨੇਡੀ ਜਿੱਥੋਂ ਪਰਮਿਸ਼ਨ ਮੰਗ ਰਿਹਾ ਸੀ ਅਮਰੀਕਾ ਕਿ ਕਿਊਬਾ ਦੇ ਉੱਪਰ ਆਪਣਾ ਜਹਾਜ਼ ਲੰਘ ਰਿਹਾ ਆਪਾਂ ਮਿਸਾਈਲ ਮਾਰ ਕੇ ਸਿੱਟਣਾ ਪਰਮਿਸ਼ਨ ਦੇ ਉਹ ਕਹਿੰਦਾ ਕਿਉਂਕਿ ਹਾਂ ਆਪੇ ਸਿੱਟਣਾ ਕਿਊਬਾ ਦੇ ਉੱਤੋਂ ਤਾਂ ਕਿ ਕਿਊਬਾ ਤੇ ਸਿੱਧਾ ਹਮਲਾ ਕਰਨ ਦਾ ਮੌਕਾ ਮਿਲ ਜਾਏ ਯੂਐਨ ਤੋਂ ਸਾਨੂੰ ਕੋਈ ਜਵਾਬ ਨਾ ਦੇਣਾ ਪਵੇ ਕੈਨੇਡੀ ਨੇ ਪਰਮਿਸ਼ਨ ਨਹੀਂ ਦਿੱਤੀ ਪਰ ਕੈਨੇਡੀ ਨੇ ਪ੍ਰੈਸ ਕਾਨਫਰੰਸ ਬੁਲਾਈ ਲਾਸਟ ਸਪੀਚ ਦਿੱਤੀ ਸੀ ਉਸ ਤੋਂ ਬਾਅਦ ਕੈਨੇਡੀ ਮਾਰਤਾ ਯਾਰ ਕਿਉਂਕਿ ਜਿਹੜਾ ਪ੍ਰੈਜ਼ੀਡੈਂਟ ਆ ਉਹਨਾਂ ਹਿਸਾਬ ਨਾਲ ਚੱਲੂਗਾ ਤਾਂ ਜੀਊਗਾ ਨਹੀਂ ਤਾਂ ਮਰ ਜੂਗਾ ਪਿੱਛੇ ਬੈਠੇ ਨੇ ਮੋਦੀ ਨੂੰ ਇੰਨੀ ਅਕਲ ਯਾਰ ਉਹ ਸਾਰਾ ਬੇਵਕੂ ਬੰਦਾ ਇੱਕ ਨੰਬਰ ਦਾ ਯਾਰ 8ਵੀਂ ਫੇਲ ਉਹਦੇ ਪਿੱਛੇ ਬੈਠੇ ਆ 5-6 ਜਾਣੇ ਉਹਦਾ ਚਿਹਰਾ ਮੋੜੀ ਰੱਖਿਆ ਹੋਇਆ ਇਹਨਾਂ ਨੇ ਮੋਦੀ ਨੂੰ ਇੰਨੀ ਅਕਲ ਕਿੱਥੋਂ ਆ ਜੂਗੀ ਮੋਦੀ ਨੂੰ ਇੰਨੀ ਅਕਲ ਕਿੱਥੋਂ ਆ ਗਈ ਇਹ ਤਾਂ ਚਿਹਰਾ ਉਹ ਤਾਂ ਤੋਤਾ ਹੈ ਜੋ ਉਹਨੂੰ ਸਿਖਾਇਆ ਜਾਂਦਾ ਵੱਡੇ ਵੱਡੇ ਸਿਆਸਤਦਾਨ ਵੱਡੇ ਵੱਡੇ ਹਿਊਮਨ ਬਿਹੇਵੀਅਰ ਵਾਲੇ ਮੈਨੂਪੁਲੇਟ ਕਰਨ ਵਾਲੇ ਬੈਠੇ ਨੇ ਬਾਈ ਬਹੁਤ ਵੱਡੇ ਦਿਮਾਗ ਨੇ ਬਹੁਤ ਵੱਡੇ ਦਿਮਾਗ ਨੇ ਉਧਰ એનર્ਜੀ ਲਾਉਣੀ ਪੈਣੀ ਆ ਮੇਰੀਆਂ ਗੱਲਾਂ ਧਿਆਨ ਨਾਲ ਸੁਣੋ ਜਿੰਨਾ ਕਿ ਮੈਨੂੰ ਪਤਾ ਠੀਕ ਆ ਫਿਡਲ ਕਾਸਟਰੋ ਹੁਣ ਉਹਨੂੰ ਲੜਨਾ ਪੈ ਗਿਆ 1967 ਚ ਫਿਡਲ ਕਾਸਟਰੋ ਵੀ ਮਾਰਤਾ ਇਹਨਾਂ ਨੇ ਮਰਵਾਇਆ ਫਿਰ ਚੀਗ ਵੇਰਾ ਹੁਣਾਂ ਨੇ ਅੱਜ ਤੱਕ ਉਹ ਕੰਟਰੀ ਲੀਡਰ ਤਾਂ ਕੀ ਕਿਹਾ ਸੀ ਚੀਗ ਵੇਰਾ ਨੇ ਉਹ ਕਹਿੰਦਾ ਅਸੀਂ ਉਦੋਂ ਤੱਕ ਬਚੇ ਰਵਾਂਗੇ ਜਦੋਂ ਤੱਕ ਅਸੀਂ ਆਪਣੇ ਕਲਚਰ ਨਾਲ ਜੁੜੇ ਹੋਆ ਅੱਜ ਵੀ ਹਵਾਨਾ ਚੱਲ ਜਾਓ ਪੁਰਾਣੀਆਂ ਗੱਡੀਆਂ ਚੱਲਦੀਆਂ ਉੱਥੇ ਪੁਰਾਣੀਆਂ ਗੱਡੀਆਂ ਚੱਲਦੀਆਂ ਪੁਰਾਣੀਆਂ ਬਿਲਡਿੰਗਾਂ ਉਹ ਕਹਿੰਦੇ ਸਾਨੂੰ ਚਾਹੀਦਾ ਨਹੀਂ ਮਾਡਰਨਾਈਜੇਸ਼ਨ ਤੁਸੀਂ ਸਾਨੂੰ ਦੱਬੋਗੇ ਅਸੀਂ ਤਾਂ ਪਹਿਲਾਂ ਸਾਡੀਆਂ 3 ਪੀੜ੍ਹੀਆਂ ਯਾਰ ਰੈਵੋਲੂਸ਼ਨ ਚ ਲੰਘ ਗਈਆਂ ਸਾਡੀਆਂ 3 ਪੀੜ੍ਹੀਆਂ ਲੰਘ ਗਈਆਂ ਅਸੀਂ ਹੁਣ ਗਾਹ ਨਹੀਂ ਜ਼ੁਲਮ ਚੱਲ ਸਕਦੇ ਸਾਰੇ ਕਹਿੰਦੇ ਸੀ ਅਮਰੀਕਾ ਨੂੰ ਕੌਣ ਰੋਕ ਲਊ ਇਹ ਤਾਂ ਦੱਬ ਜੂ ਕਿਊਬਾ ਦਾ ਪੰਜਾਬ ਜੱਟ ਦੱਬ ਲਿਆ ਨਾ ਅਗਲੇ ਨੇ ਦਿੱਤੇ ਪਰਨ ਹੁਣ ਇਹ ਕਹਿੰਦੇ ਮੋਦੀ ਨੂੰ ਕੌਣ ਰੋਕ ਲਊ ਜਾਂ ਪੜ ਕੇ ਦਿਖਾਵੇ ਖੜੇ ਆ ਪਰ ਇਹ ਵੀ ਗਾਰੰਟੀ ਆ ਜੇ ਇਹ ਵੜ ਗਿਆ ਨਾ ਅੰਦਰ ਤਾਂ ਵੀਰੇ ਨਿਕਲਦੇ ਨੀ ਕਿਉਂਕਿ ਸਾਡੀਆਂ ਅਗਲੀਆਂ ਅਸੀਂ 90 ਵਾਲੇ ਬੋਰ ਨਾ 90 ਵਾਲੇ ਅਸੀਂ ਪਿੰਡ ਵੀ ਦੇਖੇ ਹੋ ਬਿਨਾਂ ਟੈਲੀਫੋਨ ਵਾਲੀ ਜ਼ਿੰਦਗੀ ਦੇਖੀ ਹੋ ਅਸੀਂ ਬੁੜੀਆਂ ਦੀਆਂ ਬਾਤਾਂ ਵੀ ਸੁਣੀਆਂ ਬੁੜੀਆਂ ਦੀ ਅਖੀਰਲੀ ਜਨਰੇਸ਼ਨ ਆ ਜੇ ਅਸੀਂ ਨਾ ਬਚਾਇਆ ਸਾਡੇ ਗਾਹ ਵਾਲੇ ਤਾਂ ਮੋਬਾਈਲਾਂ ਨੂੰ ਚਿੰਬੜ ਗਏ ਯਾਰ ਉਹ ਕਿਵੇਂ ਲੜ ਲੈਣਗੇ ਯਾਰ ਇਹ ਅਸੀਂ ਸਾਡੀ ਆਪਣੀ ਲੜਾਈ ਨੀ ਅਸੀਂ ਤਾਂ ਲੇਟ 20 ਚ ਆ ਗਏ ਅਸੀਂ ਆਪਣੀ ਬਹੁਤ ਐਸ਼ ਕਰ ਲਈ ਤੁਹਾਡੇ ਲਈ ਲੜਨੀ ਆ ਅਸੀਂ ਲੜਾਈ ਕੋਈ ਚੱਕਰ ਨਹੀਂ ਵਿਆਹ ਕਰਾਵਾਂਗੇ ਬਾਅਦ ਚੋਂ ਗੋਲੀ ਮਾਰ ਦਾਂਗੇ ਮਰ ਜਾਂਗੇ ਯਾਰ ਪਰ ਇਹ ਨਹੀਂ ਹੋਣ ਦਿੰਦੇ ਇਹ ਪਲੈਨਿੰਗ ਹੁਣ ਪੰਜਾਬ ਨਾਲ ਕੀ ਹੋ ਰਿਹਾ ਸੁਣ ਲਓ ਉਹ ਚੀਜ਼ਾਂ ਪੈਰਲਲ ਚਲਾ ਲਓ ਜੇ ਦਿਮਾਗ ਹੋਇਆ ਨਾ ਬਾਹਲਾ ਜਿਹੜਾ ਤੁਸੀਂ ਲਾਉਂਦੇ ਹੋ ਯੂਟਿਊਬ ਤੇ ਕਮੈਂਟ ਕਰ ਦਿਓ ਜੀ ਲੜ ਲਓ ਜੀ ਮਾਰ ਦੋ ਜੀ ਚੱਕ ਲਓ ਜੀ ਆਹ ਕਰਤਾ ਹੁਣ ਇੱਧਰ ਲਾਓ ਦਿਮਾਗ ਲਾਓ ਦਿਮਾਗ ਸਾਡੇ ਨਾਲ ਕੀ ਹੋ ਰਿਹਾ ਆਪਣੇ ਘਰ ਚੱਕ ਲਈ ਉਹ ਬਾਹਰ ਕਿਉਂ ਬਜਾਈ ਜਾਂਦੇ ਆ ਪਹਿਲਾਂ ਘਰ ਦੀ ਆ ਕੇ ਦੇਖੋ ਸਾਡੇ ਨਾਲ ਕੀ ਹੋ ਰਿਹਾ ਆਪਣੇ ਪੰਜਾਬ ਦਾ ਇਤਿਹਾਸ ਰਿਹਾ ਜਿਹਨੇ ਚਿੰਤਾ ਚ ਪਾਤਾ ਸਿਆਸਤਦਾਨਾਂ ਨੂੰ ਮੁਗਲ ਆਏ ਪੰਜਾਬ ਚ ਸਭ ਤੋਂ ਖੀਰ ਚ ਰਾਜ ਕਰਨ ਲੱਗੇ ਭਜਾਇਆ ਮੂਰੇ ਮੂਰੇ ਇਹਨਾਂ ਨੇ ਆਪਣੇ ਬਾਬਿਆਂ ਨੇ
ਭਾਵਾ ਬੰਦਾ ਸਿੰਘ ਬਹਾਦਰ ਸੀ, ਖੈਬਰ ਪਾਸ ਤੱਕ ਭਜਾਇਆ ਸੀ ਨਾ ਹਰੀ ਸਿੰਘ ਨਲੂਏ ਨੇ, ਸਲਵਾਰਾਂ ਪਵਾਤੀਆਂ ਸੀ। ਉਦੋਂ ਬਾਅਦ ਅੰਗਰੇਜ਼ ਆਏ, ਜਦ ਤੱਕ ਮਹਾਰਾਜਾ ਰਣਜੀਤ ਸਿੰਘ ਜਿਉਂਦੇ ਸੀ ਇਹਨਾਂ ਨੇ ਅੱਖ ਨੀ ਚੱਕੀ, ਡਰਦੇ ਸੀ। ਪੰਜਾਬ ਹਮੇਸ਼ਾ ਅਖੀਰ ਚ ਫਤਿਹ ਹੋਇਆ ਮਿੱਤਰੋ। 1982 ਚ ਜਦੋਂ ਇੰਦਰਾ ਗਾਂਧੀ ਫੁੱਲ ਪਾਵਰ ਚ ਆਈ ਸੀ, ਸੱਢਾ ਹੀ ਆ ਵਾ ਤਾਂ ਕੋਈ ਚੱਕਰ ਨਹੀਂ, ਹੁਣ ਤਾਂ ਖੁੱਲ ਗਈਆਂ ਬੰਦੂਕਾਂ, ਬੰਦ ਸੀ ਕਿ ਛੱਡੋ ਕਾਹਨੂੰ, ਪਰ ਅੱਜ ਲੋੜ ਪੈ ਗਈ ਮਿੱਤਰ, ਤਾਂ ਇਹਨਾਂ ਬੋਲਣਾ ਨੀ ਸੀ। 4 ਸਾਲ ਹੋ ਗਏ ਹਿੰਦੀ ਨੂੰ ਪਤਾ, ਚੀਜ਼ਾਂ ਸਾਰੀਆਂ ਪੜੀਆਂ, ਜੇ ਅੱਜ ਨਾ ਬੋਲੇ ਤਾਂ ਮੈਂ ਤੋਂ ਵੱਡਾ ਲਾਣਤੀ ਨਾ ਹੋਊਗਾ, ਜੇ ਮੇਰੇ ਕੋਲ ਕੁਛ ਹੈਗਾ ਮੈਂ ਵੰਡੂਗਾ। 1982 ਇੰਦਰਾ ਗਾਂਧੀ ਨੇ ਪੂਰੇ ਇੰਡੀਆ ਦੇ ਵਿੱਚ ਐਂ ਦਬਦਬਾ ਬਣਾ ਲਿਆ। ਉਹ ਕਹਿੰਦੀ ਰਹਿ ਕੀ ਗਿਆ? ਕਹਿੰਦੀ ਜੀ ਪੰਜਾਬ ਰਹਿ ਗਿਆ। ਅੱਛਾ, ਪੰਜਾਬ ਦੇ ਖਿਲਾਫ ਪਿਛਲੇ 20 ਸਾਲ ਤੋਂ ਕਿਹੜੀ ਸਾਜਿਸ਼ ਚੱਲ ਰਹੀ ਆ? ਆਖੇ ਜੀ 1965 ਚ ਹਰੀ ਕ੍ਰਾਂਤੀ ਆਈ ਸੀ, ਉਦੋਂ ਆਪਾਂ ਪਲੈਨਿੰਗ ਲਾਤੀ ਸੀ ਤੇ ਬੋਝ ਪਾਤਾ ਸੀ ਸਾਰਿਆਂ ਤੇ, ਸਾਰਿਆਂ ਤੇ ਕੀ ਕੀਤਾ ਸੀ, ਇਹਨਾਂ ਦੀ ਜ਼ਮੀਨਾਂ ਨੂੰ ਨਸ਼ਾ ਪੱਤਾ ਦੇ ਦਿੱਤਾ ਸੀ। ਹੁਣ ਜ਼ਮੀਨਾਂ ਦਾ ਪਾਣੀ ਵੀ ਡਾਊਨ ਜਾਊਗਾ, ਗੱਜ ਗਏ ਨਸ਼ੇ ਪੱਤੇ ਦੀ ਜ਼ਮੀਨਾਂ, ਕੈਂਸਰ ਵੀ ਫੈਲੂਗਾ। ਅੱਛਾ, ਇੰਨੀ ਕੁ ਬਰਬਾਦੀ ਹੋ ਗਈ। ਅੱਛਾ ਫਿਰ ਹੁਣ ਸਕੀਮ ਪਾਉਣੇ ਆ, ਕੋਈ ਇਹਨਾਂ ਦਾ ਲੀਡਰ ਲੱਭਦੇ ਆ, ਧਾਰਮਿਕ ਲੀਡਰ, ਉਹਨਾਂ ਯਾਰੀ ਦੋਸਤੀ ਪਾਉਣੇ ਆ, ਲਿਹਾਜ਼ ਪਾਉਣੇ ਆ, ਉਹਨੂੰ ਇਹਨਾਂ ਦੇ ਖਿਲਾਫ ਵਰਤਾਂਗੇ। ਪਰ ਇੰਦਰਾ ਗਾਂਧੀ ਦੀ ਮਾੜੀ ਕਿਸਮਤ ਫਿਰ ਤੰਗੀ ਗਈ, ਮੋਹਰੇ ਮਿਲ ਗਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹ ਬਹੁਤ ਛੇਤੀ ਪੜ ਗਏ, ਕਹਿੰਦੇ ਬੀਬੀ ਇੰਦਰਾ ਗਲਤ ਥਾਂ ਤੇ ਆ ਗਈ ਤੂੰ, ਗਲਤ ਥਾਂ ਤੇ ਆ ਗਈ ਬੀਬੀ ਇੰਦਰਾ, ਨਾ ਮੈਂ ਤੇਰੇ ਐਸ਼ੋ ਆਰਾਮ ਤੋਂ ਤੂੰ ਖੁਸ਼ ਹੋਵਾਂ, ਮੇਤੇ ਕੋਈ ਫਰਕ ਨੀ, ਮੇਰੇ ਸਿਧਾਂਤ ਉਹੀ ਨੇ, ਹਿਲਦੇ ਨੀ ਤੇ ਹਿੱਲੇ ਨੀ ਬਈ ਖੀਰਲੇ ਟਾਈਮ ਤੱਕ। ਇੰਦਰਾ ਨੇ ਬਹੁਤ ਟਰਾਈ ਕੀਤੀ, ਬਾਬੇ ਨੇ ਤਾਂ ਹੀ ਕਿਹਾ ਸੀ ਸੰਘਰਸ਼ ਹੈ, ਕਰਨਾ ਪੈਣਾ, ਅੱਜ ਕਰ ਲੋ ਕੱਲ ਕਰ ਲੋ, ਨਾਲੇ ਇਹ ਕੋਈ ਸਿੱਖਾਂ ਦਾ ਸੰਘਰਸ਼ ਨੀ, ਇੱਕ ਹਿੰਦੂ ਵੀ ਪੰਜਾਬੀ ਆ, ਇਹ ਸਾਨੂੰ ਵੰਡਣ ਨੂੰ ਫਿਰਦੇ ਆ ਯਾਰ। ਇਹਨਾਂ ਨੇ ਵਹਿਮ ਪਾਲ ਲਿਆ ਸੀ ਕਿ ਜੀ ਆਹ ਤਾਂ ਛੋਟੀਆਂ ਜਾਤਾਂ ਵਾਲੇ ਰੱਖੇ ਹੋਏ ਨੇ, ਅਸੀਂ ਇਹਨਾਂ ਨੇ ਕੀ ਕਰ ਲੈਣਾ, ਕਿਹੜਾ ਸਿੱਖ ਨੇ, ਪੰਜਾਬੀ ਤਾਂ ਸੀ ਨਾ, ਹੁਣ ਵੀ ਨਾ ਵਹਿਮ ਪਾਲ ਲਿਓ ਕਿ ਅਸੀਂ ਹਿੰਦੂ ਰੱਖ ਲਿਆ ਆਪਣੇ ਕੋਲੇ, ਉਹ ਵੀ ਪੰਜਾਬੀ ਆ, ਖੂਨ ਖੋਲਦੇ ਨਾ ਬਾਬੇ ਨਾਨਕ ਨੂੰ ਸਾਰੇ ਮੰਨਦੇ ਆ, ਅਸੀਂ ਇੱਕੋ ਹੀ ਆ, ਭੁਲੇਖਾ ਨਾ ਪਾ ਲਿਓ, ਉਹ ਅਸੀਂ ਇੱਕ ਹੀ ਆ, ਹਿੰਦੂ ਵੀ ਸਾਡੀਆਂ ਭੈਣਾਂ ਨੇ, ਮੁਸਲਮਾਨ ਨੇ ਭੈਣਾਂ ਨੇ, ਸਾਰੀਆਂ ਭੈਣਾਂ ਨੇ ਸਾਡੀਆਂ, ਮਾਵਾਂ ਇੱਕੋ ਬਰਾਬਰ ਨੇ, ਅਸੀਂ ਨੀ ਵੰਡੇ। ਉਹ ਭੁਲੇਖੇ ਚ ਨਾ ਰਹਿ ਜਾਓ, ਜਾਤਾਂ ਤਾਂ ਦੂਰ ਦੀ ਗੱਲ ਰਹਿ ਗਈ, ਪੰਜਾਬ ਨੀ ਵੰਡ ਹੋਣਾ ਤੁਹਾਡੇ ਕੋਲੇ, ਭੁੱਲ ਜਾਓ। ਇਹਨਾਂ ਨੇ 1984 ਚ ਬਹੁਤ ਵੰਡਣ ਦੀ ਕੋਸ਼ਿਸ਼ ਕੀਤੀ, ਇਹਨਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਨੂੰ ਸ਼ਹੀਦ ਕਰਨ ਦਾ ਸ਼ਹੀਦੀ ਇਹਨਾਂ ਨੇ ਕੀਤੀ। ਸਾਡੇ ਤੇ ਜਿਵੇਂ ਸਾਊਦੀ ਅਰੇਬੀਆ ਵਾਲਿਆਂ ਤੇ, ਅੱਛਾ ਸਾਊਦੀ ਅਰੇਬੀਆ ਤੇ ਤਾਂ ਕਿਉਂ ਧੱਕਾ ਹੋ ਗਿਆ, ਉਹਨਾਂ ਦਾ ਇੱਕ ਨਾ ਕਿੰਗ ਜਿਹਨੂੰ ਕਿੰਗ ਸਾਊਦੀ ਕਹਿੰਦੇ, ਦੱਲਾ ਆਪਣੀ ਕੌਮ ਵੇਚ ਗਿਆ, ਉਹ ਇਹਨਾਂ ਚ ਬੈਠਾ ਇਲੂਮੀਨਾਤੀ ਦਾ ਮੈਂਬਰ ਹੈ, ਤਾਂ ਵੇਚੇ ਹੋਏ ਨੇ, ਨਹੀਂ ਤਾਂ ਠੋਕ ਦਿੰਦੇ ਨੇ ਇਹਨੂੰ, ਸਾਡੇ ਜੀ ਬਹੁਤ ਦੱਲੇ ਨੇ, ਬਹੁਤ ਦਲਾਲ ਬੈਠੇ ਆ, ਚੱਕ ਦੋ ਨਾ ਆਪਾਂ ਸਾਰੇ, ਹੁਣ ਮੌਕਾ ਹੈ, ਚੱਕ ਦੋ, ਬਹੁਤ ਬੈਠੇ ਤਾਂ ਹੀ ਕੌਨਫੀਡੈਂਟ ਨੇ, ਨਹੀਂ ਸਾਰੇ ਪੰਜਾਬ ਪੜ ਸਕਦੇ, ਅਸੀਂ ਸਿਕਿਉਰਟੀਆਂ ਦਿੰਦੇ ਹਾਂ ਇਹਨੂੰ, ਛਿੱਕੂ ਨਹੀਂ ਬਣ ਸਕਦੇ, ਸਮਝ ਲਓ ਮੇਰੀ ਗੱਲ ਪੰਜਾਬ ਧਿਆਨ ਨਾਲ। ਉਦੋਂ ਬਾਅਦ ਜੀ ਇਹਨਾਂ ਨੇ ਕਿਹਾ ਵੀ ਪੰਜਾਬ ਦੀ ਜਵਾਨੀ ਇੰਨੀ ਗਰਮ, ਇਹਨਾਂ ਨੇ ਅੱਤਵਾਦੀ ਬਣਾ ਕੇ ਮੁੰਡੇ ਮਾਰਨੇ ਸ਼ੁਰੂ ਕਰਤੇ, ਨੱਪੇ ਤੱਕ ਮਾਰੇ ਜੀ, ਉਹ ਤੋਂ ਬਾਅਦ ਰੈਵੋਲੂਸ਼ਨ ਚੱਲੀਆਂ, ਸਾਡੇ ਹੀ ਬੰਦੇ ਯਾਰ, ਸਾਡੇ ਹੀ ਪੁਲਿਸ ਵਾਲੇ, ਸਾਡੇ ਬੰਦਿਆਂ ਨੂੰ ਸਾਡੇ ਬੰਦੇ ਮਰਵਾ ਦਿੱਤੇ ਇਹਨਾਂ ਨੇ ਯਾਰ, ਕਿਉਂ ਅਸੀਂ ਇੱਕ ਹੀ ਨੀ ਸੀ, ਆਪ ਲੜੇ ਨੀ ਯਾਰ, ਇਹ 90 ਚ ਇੱਕ ਬਹੁਤ ਹੀ ਜ਼ਿਆਦਾ ਇੰਡਸਟਰੀਅਸ ਦੇ 3-4 ਮੁੰਡੇ ਇੰਡੀਆ ਆਉਂਦੇ ਆ, ਘੈਂਟ ਘੈਂਟ ਜ਼ਿਮੀਦਾਰਾਂ ਦੇ ਮੁੰਡਿਆਂ ਨੂੰ ਮਿਲਦੇ ਆ, ਜਿਹੜੇ 100-100 500-500 ਕਿੱਲੇ ਵਾਲੇ ਆ, ਕਿ ਜੀ ਸ਼ਾਹੂਕਾਰਾਂ ਦਾ ਇੱਕ ਸ਼ੌਂਕ ਹੈ ਚਿੱਟੇ ਰੰਗ ਦਾ ਚਿੱਟਾ ਆਉਂਦਾ ਲਾਉਣਾ, ਇਹ ਤਾਂ ਅਮੀਰ ਬੰਦੇ ਹੀ ਲਾਉਂਦੇ ਆ ਦਿੱਲੀ। ਉਹ ਪਲੈਨਿੰਗ ਸੀ ਮੇਰੇ ਵੀਰੋ, 90 ਦੇ ਸਟਾਰਟਿੰਗ ਚ ਪਲੈਨਿੰਗ ਦੂਜੀ ਸ਼ੁਰੂ ਹੋ ਗਈ ਸੀ, ਹਮਲੇ ਕਦੇ ਵੀ ਨਹੀਂ ਰੁਕੇ, ਸਾਡੀ ਪੰਜਾਬ ਦੀ ਜਵਾਨੀ ਨੂੰ ਕਿੰਨਾ ਚਿੱਟਾ ਪਲਾਇਆ, ਅੱਜ ਵੀ ਵਿਕਦਾ, ਇੰਨਾ ਚਿੱਟਾ ਪਾਕਿਸਤਾਨ ਤੋਂ ਆ ਹੀ ਨਹੀਂ ਸਕਦਾ ਯਾਰ, ਇੰਨੀ ਸਪਲਾਈ ਹੋ ਹੀ ਨਹੀਂ ਸਕਦੀ, ਇੱਥੇ ਬਣਦਾ ਸਾਰਾ ਕੁਛ, ਇਹ ਭੇਜਦੇ ਆ। ਫਿਰ ਸਾਡੇ ਪਾਣੀ ਡਾਊਨ ਕਰਤੇ, ਜਿਹੜਾ ਪਾਣੀ 30 ਫੁੱਟ ਤੇ ਸੀ ਉਹ 700-800 ਫੁੱਟ ਤੇ ਚਲ ਗਿਆ, ਮਾਲਵਾ ਕੈਂਸਰ ਨਾਲ ਭਰ ਗਿਆ, ਸਾਨੂੰ ਖਤਮ ਕਰਨ ਦੀ ਤਿਆਰੀਆਂ ਚੱਲਦੀਆਂ ਸੀ, ਭਾਵਾਂ ਕਾਂਗਰਸ ਆਈ, ਭਾਵਾਂ ਬੀਜੇਪੀ ਆਈ, ਤਿਆਰੀਆਂ ਸੇਮ ਦੀ ਸੀਗੀਆਂ। ਹਾਂਜੀ, ਉਹ ਪ੍ਰੋਜੈਕਟ ਕਿੱਥੇ ਪਹੁੰਚਿਆ ਜੀ, ਕਾਂਗਰਸ ਜਿਹੜਾ ਪਿਛਲਾ ਅਫਸਰ ਆਇਆ ਸੀ ਪੁੱਛਦਾ ਨਾ ਬਈ ਆਹ ਪ੍ਰੋਜੈਕਟ ਕੇਸ ਕਿੱਥੇ ਪਹੁੰਚਿਆ ਸੀ, ਮੈਂ ਹੈਂਡ ਓਵਰ ਕਰ ਦੂ ਮੈਨੂੰ, ਐਵੇਂ ਕਰਦੇ ਨੇ, ਕਾਂਗਰਸ ਜਾਂਦੀ ਇਹ ਸ਼ੁਰੂ ਹੋ ਜਾਂਦੇ, ਇਹ ਜਾਂਦੇ ਫਲਾਣੇ ਸ਼ੁਰੂ ਹੋ ਜਾਂਦੇ ਆ,
ਇੱਕ ਸੈਕਿੰਡ ਰੁਕੀ ਇੱਕ ਸੈਕਿੰਡ ਉਹ ਵੀਰਿਓ ਮੇਰੀ ਹੱਥ ਬੰਨ੍ਹ ਕੇ ਫੇਰ ਬੇਨਤੀ ਆ ਬਈ ਕਾਲ ਤੁਹਾਡੀ ਕਿਸੇ ਦੀ ਨੀ ਚੱਕਣੀ ਇੰਨੀਆਂ ਵਧੀਆ ਗੱਲਾਂ ਪਈ ਹੈ ਨਾ ਬਈ ਬੰਦਾ ਕਹਿੰਦਾ ਸੁਣੀ ਜਾਵਾਂ ਸਾਰੀ ਦਿਹਾੜੀ ਬਹੁਤ ਕੁਛ ਸਿੱਖਣ ਨੂੰ ਮਿਲ ਰਿਹਾ ਸੀ ਤੁਸੀਂ ਕਾਲ ਵੱਲੋਂ ਧਿਆਨ ਹਟਾ ਕੇ ਰੇਡੀਓ ਸੁਣੋ ਭਰਾ ਮੇਰੇ ਫੇਸਬੁੱਕ ਤੇ ਵੀ ਚੱਲਦਾ ਰੇਡੀਓ ਦੀ ਵੈਬਸਾਈਟ ਤੇ ਵੀ ਐਪ ਤੇ ਵੀ ਸੋ ਕਾਲ ਅਜੇ ਕਿਸੇ ਦੀ ਨੀ ਚੱਕਣੀ ਜਦੋਂ ਮੈਂ ਕਹੂੰਗਾ ਹਾਂ ਤੁਸੀਂ ਕਾਲ ਕਰੋ ਜੀ ਸਦਕੇ ਕਾਲ ਕਰਿਓ ਤੇ ਅੱਗੇ ਵੀ ਚੱਕਦਾ ਫੇਰ ਚੱਕੂੰਗਾ ਸੋ ਜਦੋਂ ਤੁਹਾਡੀ ਕਾਲ ਆਉਂਦੀ ਆ ਵਿੱਚ ਉਹ ਟੂੰ ਟੂੰ ਹੁੰਦਾ ਤੇ ਥੋੜੀ ਡਿਸਟਰਬੈਂਸ ਸੁਣਨ ਵਾਲੇ ਨੂੰ ਹੁੰਦੀ ਆ ਭਰਾ ਮੇਰੇ ਹੱਥ ਬੰਨ ਕੇ ਬੇਨਤੀ ਕਾਲ ਨਾ ਕਰੋ ਰੇਡੀਓ ਤੇ ਨਾ ਕਰੋ ਤੇ ਹਾਂਜੀ ਕੈਰੀ ਔਨ ਜਿੰਮੀ ਕਲੇਅਰ ਅੱਛਾ ਵੀਰੇ 90 ਤੋਂ ਲੈ ਕੇ 2000 ਤੱਕ ਇੰਡੀਆ ਹੋਰ ਕੰਮਾਂ ਚ ਬਹੁਤ ਵਿਅਸਤ ਰਿਹਾ ਇੱਕ ਕਾਂਗਰਸ ਬਰਾਬਰ ਦੀ ਟੱਕਰ ਦੀ ਸੀ ਬੀਜੇਪੀ ਦੇ ਵਿੱਚ ਇੰਡੀਆ ਨੇ ਪਰਮਾਣੂ ਸਟੇਟ ਵੀ ਬਣਨਾ ਸੀ ਹੋਰ ਵੀ ਬਹੁਤ ਤਰੱਕੀਆਂ ਕਰਨੀਆਂ ਸੀ ਕਹਿੰਦੇ ਸਰਕਾਰ ਨੂੰ ਇਹ ਵੀ ਦੱਸਣਾ ਪੈਂਦਾ ਸੀ ਕੁਛ ਕਰ ਰਹੇ ਆ ਇਹ ਵਿਹਲੇ ਨੀ ਹੋਏ ਵਾਲੇ ਪਰ ਨਸ਼ਾ ਪੱਤਾ ਚਲਾਈ ਗਏ ਨਸ਼ਾ ਪੱਤਾ ਲਗਾਤਾਰ ਚਲਾਈ ਗਏ ਲਗਾਤਾਰ ਪਰ ਇਹਨਾਂ ਨੂੰ ਇਹ ਨੀ ਸੀ ਪਤਾ ਕਿ ਪੰਜਾਬੀਆਂ ਦੀ ਪੀੜੀਆਂ ਬਾਹਰ ਜਾ ਚੁੱਕੀਆਂ ਫਾਈਨੈਂਸ਼ੀਅਲੀ ਇੱਥੋਂ ਥੋੜਾ ਆ ਰਿਹਾ ਜਿਹੜੀਆਂ ਇੰਨਾ ਰਹੇ ਨਾ ਉੱਥੋਂ ਇਹ ਮਰ ਗਏ ਠੀਕ ਹੈ ਆਪਣੇ ਮੁੰਡੇ ਨਸ਼ਿਆਂ ਤੇ ਲਾਏ ਕਿਸੇ ਨੇ 50 ਕਿੱਲੇ ਵੇਚ ਕੇ ਨਸ਼ਾ ਕਰ ਲਿਆ ਕਿਤੇ 40 ਇਹਨਾਂ ਨੂੰ ਪਤਾ ਸੀ ਕਿ ਇਹ ਜੰਗਲ ਦੇ ਸ਼ੇਰ ਨੇ ਇਹਨਾਂ ਨੂੰ ਸਰਕਸ ਦੇ ਸ਼ੇਰ ਬਣਾ ਦੋ ਇਹਨਾਂ ਨੂੰ ਪਤਾ ਸੀ ਹੁਣ ਉਸ ਤੋਂ ਬਾਅਦ ਇਹਨਾਂ ਦੀ ਪਹਿਲਾਂ ਤਾਂ ਇਹ 10 ਸਾਲ ਕਾਂਗਰਸ ਤੇ ਬੀਜੇਪੀ ਦੀ ਫਾਈਟ ਨਹੀਂ ਮੁੱਕੀ ਬੀਜੇਪੀ ਦੀ ਟਰਾਈ ਸੀ ਕਾਂਗਰਸ ਤੇ ਹਮਲੇ ਕਰੋ ਅਸੀਂ ਆਉਣਾ ਇਹ ਆਪਸ ਚ ਬਹੁਤ ਉਲਝੇ ਹੋਏ ਸੀ ਜਿੱਦੇ ਮੋਦੀ ਆ ਗਿਆ ਰਿਲਾਇੰਸ ਵਾਲੇ ਦੀ ਸੈਟਿੰਗ ਨਾਲ 2014 ਚ ਪਹਿਲਾਂ ਉਹ ਉੱਧਰ ਹੋਇਆ ਯੂਪੀ ਜਾਪੀ ਕੰਨੀ ਤੇ ਵਿਹਲਾ ਹੋ ਕੇ ਕਹਿੰਦੇ ਵੀ ਕਰ ਲੈ ਇੰਡੀਆ ਫਤਿਹ ਕਹਿੰਦੇ ਪੰਜਾਬ ਫਿਰ ਰਹਿ ਗਿਆ ਇਤਿਹਾਸ ਦੁਹਰਾਇਆ ਗਿਆ ਮਿੱਤਰੋ ਮੁਗਲ ਅੰਗਰੇਜ਼ ਇੰਦਰਾ ਉਸ ਤੋਂ ਬਾਅਦ ਮੋਦੀ ਇਤਿਹਾਸ ਫਿਰ ਉੱਥੇ ਆ ਕੇ ਖੜ ਗਿਆ ਅੱਜ ਫਿਰ ਉੱਥੇ ਆ ਕੇ ਖੜ ਗਿਆ ਪੰਜਾਬ ਰਹਿ ਗਿਆ ਕਹਿੰਦੇ ਉਲਟ ਚੱਲ ਗਿਆ ਓਏ ਪੰਜਾਬ ਰਹਿ ਗਿਆ ਕੀ ਕਰੀਏ ਇਹਨਾਂ ਦਾ ਕਹਿੰਦੇ ਸਾਲਿਆਂ ਦਾ ਕਹਿੰਦੇ ਨਸ਼ਾ ਪੱਤਾ ਵੀ ਦੇ ਲਿਆ ਜ਼ਮੀਨ ਨੂੰ ਵੀ ਦੇ ਦਿੱਤਾ ਇਹਨਾਂ ਦੀ ਜਵਾਨੀ ਨੂੰ ਵੀ ਦੇ ਦਿੱਤਾ ਹੈ ਹੁਣ ਕੀ ਕਰੀਏ ਕਹਿੰਦੇ ਐ ਕਰੋ ਜਿਹੜੀ ਨਵੀਂ ਪਨੀਰੀ ਜੰਮੀ ਆ ਨਾ 2000 ਮਾਡਲ ਜੋ ਸਾਡੇ 12-15-20 ਸਾਲ ਦੇ ਇਹਨਾਂ ਨੂੰ ਸਹੀ ਨੈੱਟ ਫੜਾ ਦੋ ਯਾਰ ਮਤਲਬ ਕਿ ਕਿਵੇਂ ਮੈਨੂਪਲੇਸ਼ਨ ਹੋਈ ਜਿਵੇਂ ਇਹਨਾਂ ਨੇ ਨੋਟਬੰਦੀ ਖਤਮ ਕੀਤੀ ਸਿਸਟਮ ਕੀਤਾ ਨਾਲ ਹੀ ਪੰਜਾਬ ਕੰਨੀ ਹੋ ਗਏ ਚੱਲ ਦਿੱਤਾ ਇਹਨਾਂ ਨੇ ਪੂਰੇ ਇੰਡੀਆ ਚ ਪਰ ਮੇਨ ਟਾਰਗੇਟ ਪੰਜਾਬ ਸੀ ਮੇਰੇ ਵੀਰੋ ਦਿਹਾੜੀ ਦਾ ਜਵਾਕ 10-10 ਘੰਟੇ ਇੰਟਰਨੈਟ ਮੈਂ ਖੁਦ ਮੰਨਦਾ ਇਸ ਗੱਲ ਨੂੰ ਯਾਰ ਉਹ ਫ੍ਰੀ ਇੰਟਰਨੈਟ ਕੈਨੇਡਾ ਅਸੀਂ ਜਾਂਦੇ ਹਾਂ $50 ਦਾ 5 GB ਮੈਂ ਕਿਹਾ ਸਾਰਾ ਕੈਨੇਡਾ ਅਮਰੀਕਾ ਇੰਡੀਆ ਨਾਲੋਂ ਗਰੀਬ ਹੈ ਯਾਰ ਇੰਡੀਆ ਇੰਨਾ ਗਰੋ ਕਰ ਗਿਆ ਪਤਾ ਹੁਣ ਲੱਗਦਾ ਵੀਰੇ ਉਹ ਗਰੋ ਨਹੀਂ ਕੀਤਾ ਠੀਕ ਆ ਗਰੋ ਨਹੀਂ ਕੀਤਾ ਜਿੰਨੀਆਂ ਵੀ ਦੁਨੀਆ ਤੇ ਵਾਰਾਂ ਹੋਈਆਂ ਵੱਡੀਆਂ ਕੌਨਸਪੀਰੇਸੀਜ਼ ਹੋਈਆਂ ਉਹ ਨੋਟਾਂ ਪਿੱਛੇ ਨਹੀਂ ਹੋਈਆਂ ਉਹ ਜ਼ਮੀਨ ਤੇਲ ਨੈਚੁਰਲ ਪਦਾਰਥ ਕਿਸੇ ਦੀ ਹੋਂਦ ਖਤਮ ਕਰਨ ਪਿੱਛੇ ਹੋਈਆਂ ਨੇ ਤੇ ਹੁਣੇ ਪੰਜਾਬ ਪਿੱਛੇ ਪੈ ਗਏ ਇਹਨਾਂ ਨੇ ਇੰਟਰਨੈਟ ਦੇ ਦਿੱਤਾ ਸੋਸ਼ਲੀ ਅੱਜ ਦੀ ਡੇਟ ਚ ਜਿਹੜੀ ਸਮਾਰਟ ਆਈਫੋਨਸ ਇੰਨੇ ਵੇਲੇ ਆ ਚੁੱਕੇ ਨੇ ਅਸੀਂ ਸੋਸ਼ਲੀ ਕਨੈਕਟਡ ਹੋ ਗਏ ਸਾਡੀਆਂ ਕਮਜ਼ੋਰੀਆਂ ਬਣ ਗਈਆਂ ਉੱਥੋਂ ਇਨਫੋਰਮੇਸ਼ਨ ਲੈਂਦੇ ਆ ਸਾਡੇ ਨਿਆਣੇ ਇੰਟਰਨੈਟ ਤੇ ਲਾ ਤੇ ਅੱਛਾ ਸਾਡੀ ਉਹ ਜਵਾਨੀ ਤੋਂ ਬਹੁਤ ਖੁਸ਼ ਹੁੰਦੇ ਨੇ ਸਿੰਗਰਾਂ ਪਿੱਛੇ ਲੜੀ ਜਾਂਦੇ ਆ ਕਿਆ ਬਾਤ ਹੈ ਕਹਿੰਦੇ ਇਹੀ ਤਾਂ ਚਾਹੀਦਾ ਸੀ ਆਪਸ ਚ ਲੜਾ ਕੇ ਤਾਂ ਗੱਲ ਬਣਨੀ ਆ ਇਹੀ ਤਾਂ ਚਾਹੀਦਾ ਸੀ ਆਖੇ ਜੀ ਫਲਾਣੇ ਸਿੰਗਰ ਦਾ ਗਾਣਾ ਹੈ 2 ਮਿਲੀਅਨ ਕਮੈਂਟ ਕਰੋ ਤੇ ਹੋ ਵੀ ਜਾਂਦੇ ਆ ਉਹ ਕੰਗਰਾ ਸਾਨੂੰ ਸਾਰੇ ਉਹ ਅੱਤਵਾਦੀ ਕਹੀ ਜਾਂਦੀ ਉੱਥੇ ਕਿਉਂ ਨੀ ਹੋਇਆ 2 ਮਿਲੀਅਨ ਕਮੈਂਟ ਸਾਰੇ 2 ਲੱਖ ਹੀ ਗਾਣਾ ਕਰੋ ਦੋ ਲਾਲਤੀ ਆ 2 ਲੱਖ ਗਾਣਾ ਹੀ ਕਰ ਦੋ ਉੱਥੇ ਜਾ ਕੇ ਉਹ ਸਾਨੂੰ ਅੱਤਵਾਦੀ ਕਹੀ ਜਾਂਦੀ ਆ ਸਾਰੇ ਕਮੈਂਟਾਂ ਦੇ ਫਲਾਣੇ ਸਿੰਗਰ ਦਾ ਗਾਣਾ ਆ ਗਿਆ ਜੀ ਇੱਕ ਮੈਨੂੰ ਕਹਿੰਦਾ ਕਹਿੰਦਾ ਬਾਈ ਤੂੰ ਵੀਡੀਓ ਕੱਢੀ ਗਾਣਾ ਕੱਢੇ ਵਿੱਚ ਸਿੱਧੂ ਦਾ ਕਲਿੱਪ ਕਿਉਂ ਨੀ ਪਾਇਆ ਉਹ ਸਿੱਧੂ ਨਾਲ ਤੁਰੇ ਬਾਈ ਮੈਂ ਪਿੱਛੇ ਤੁਰ ਪਊ ਮੇਰੀ ਈਗੋ ਖਤਮ ਹੈ ਸਿੱਧੂ ਕਿਸਾਨਾਂ ਦੇ ਲਈ ਪੰਜਾਬ ਦੇ ਲਈ ਤੁਰੇ ਮੈਂ ਪਿੱਛੇ ਤੁਰ ਪਊ ਕਿ ਯਾਰ ਤੂੰ ਵੱਡਾ ਭਾਈ ਚੱਲ ਤੁਰ ਮੈਂ ਤੇਰੇ ਪਿੱਛੇ ਆ ਤੇਰੇ ਤੇ ਡੰਗ ਪਊਗੀ ਮੈਂ ਪੂਰੇ ਹੋ ਕੇ ਖਾਊਂਗਾ ਮੇਰੇ ਭਾਈ ਦੀ ਨਹੀਂ ਵੱਜਣੀ ਚਾਹੀਦੀ ਇਕੱਠੇ ਲਵੋ ਤੁਸੀਂ ਇਕੱਠੇ ਨੀ ਆਉਂਦੇ ਕੱਢੋ ਜਾਈ ਕੰਗਣਾ ਰਾਣਾ ਟਵੀਟ ਪਤਾ ਲੱਗੇ ਮੋਦੀ ਨੂੰ ਵੀ ਸਾਲਾ ਅੱਜ 5 ਲੱਖ ਕਮੈਂਟ ਹੋ ਗਿਆ ਓਏ ਇਹ ਤਾਂ ਤੱਤੇ ਹੋਏ ਫਿਰਦੇ ਨੇ ਕਿਹਨਾਂ ਨੇ ਕੀਤਾ ਉਹੀ ਜਿਹਨਾਂ ਨੂੰ ਫ੍ਰੀ ਇੰਟਰਨੈਟ ਦਿੱਤਾ ਸੀ ਬੇਵਕੂਫ ਬਣਾਉਣ ਨੂੰ ਇਹਨਾਂ ਨੇ ਤਾਂ ਅੱਗੇ ਉੱਥੇ ਹਿੱਲ ਜਾਣਾ ਅਸੀਂ ਧਰਨੇ ਦੇਈ ਜਾਂਦੇ ਆ ਸਾਡਾ ਤਾਂ ਸਾਰਾ ਕੁਝ ਸੈੱਟ ਪਿਆ ਅਸੀਂ ਕਿਹਨਾਂ ਪਿੱਛੇ ਫੀਲ ਚੱਕੀ ਜਾਂਦੇ ਆ ਅਸੀਂ ਤਾਂ ਜ਼ਮੀਨ ਠੇਕੇ ਤੋਂ ਦਿੱਤੀ ਹੋ ਆ ਸਾਨੂੰ ਤਾਂ ਟੱਕਾ ਨਹੀਂ ਆਉਂਦਾ ਉਹ ਵੀ ਨਹੀਂ ਲੈਂਦੇ ਸਾਰਾ ਕੁਝ ਸੈੱਟ ਹੈ ਬਾਅਦ ਦੁਨੀਆ ਘੁੰਮੀ ਜਾਂਦੇ ਆ ਅਸੀਂ ਕਿਉਂ ਬੋਲੀ ਜਾਂਦਾ ਮੈਨੂੰ ਕਿਉਂ ਬੋਲਣਾ ਪੈ ਗਿਆ ਉਹ ਜਸ ਵਾਜਰਾ ਕਿਉਂ ਬੋਲੀ ਜਾਂਦਾ ਯਾਰ ਕਿਉਂ ਬੋਲੀ ਜਾਂਦਾ ਅੱਜ ਸ਼ਰਿਆਂ ਬੋਲਿਆ ਉਹ ਕਿਉਂ ਕਿਸੇ ਦਾ ਮਾਂ ਦਾ ਪੁੱਤ ਨਹੀਂ ਉਹਨੂੰ ਖਤਰਾ ਨਹੀਂ
ਇਹ ਸਾਡੀਆਂ ਨਸਲਾਂ ਤਬਾਹ ਕਰਨ ਨੂੰ ਬੈਠੇ ਆ। ਹੁਣ ਪਿਛਲੀ ਜੇ ਜੇ ਹੁਣ ਇੰਡੀਆ ਚ ਜੋ ਕੁਛ ਹੋ ਰਿਹਾ ਪੰਜਾਬ ਚ ਜਿਵੇਂ ਉਹ ਐਕਸਪਲੇਨ ਕਰਨਾ ਤਾਂ ਮੇਰੀ ਪਿਛਲੀ ਵੀਡੀਓ ਲੈ ਲਿਓ, ਪਾਈ ਹੋਈ ਆ ਵੀ ਕੀ ਪਲੈਨਿੰਗ ਆ। ਉਹ ਜੱਸਾ ਬੋਲੀ ਜਾਂਦਾ, ਸਿੱਪੀ ਬਾਈ, ਹਾਰਮ ਚੀਮਾ ਸਾਰੇ ਆ। ਜੇ ਅਮਰਦੀਪ ਬੋਲਿਆ ਮੈਨੂੰ ਵਧੀਆ ਲੱਗਿਆ, ਨਿਸਵਾਰਥ ਹੋ ਕੇ ਬੋਲਿਆ ਪਤਾ ਲੱਗ ਜਾਂਦਾ ਬਾਈ, ਜਦੋਂ ਕੋਈ ਸਵਾਰਥੀ ਹੋ ਕੇ ਬੋਲਦਾ ਸਾਨੂੰ ਉਹ ਵੀ ਪਤਾ ਲੱਗ ਜਾਂਦਾ ਦੁਨੀਆ ਦੇਖੀ ਆ। ਤੇ ਲਾਹ ਕਹੋ ਤੇ ਕਈ ਤਾਂ ਸ਼ਰਮੋ ਸ਼ਰਮੀ ਤੋਏ ਹੋਏ, ਇਹਨਾਂ ਦਾ ਵੀ ਲਾਹਤ ਹੈ, ਕਈਆਂ ਦਾ ਮੂੰਹ ਹੀ ਨੀ ਖੋਲੇ। ਆ ਜਿਹੜੇ ਸੁਣਦੇ ਪਏ ਨਾ 12 ਤੋਂ 15 ਸਾਲ ਵਾਲੇ, 20 ਸਾਲ ਵਾਲੇ, ਕਰੋ ਕਮੈਂਟ ਜਾ ਕੇ। ਠੀਕ ਹੈ ਤੁਸੀਂ ਆਪਣੇ ਮਾਂ ਪਿਓ ਨੂੰ ਪਿਆਰੇ ਆ, ਅਸੀਂ ਤੁਹਾਨੂੰ ਸੜਕਾਂ ਤੇ ਆਉਣ ਨੂੰ ਨੀ ਕਹਿੰਦੇ। ਜਿਹੜਾ ਇੰਟਰਨੈਟ ਚਲਾਉਂਦੇ ਕੱਢੋ ਯਾਰ ਗਾਣਾ ਉਹਨੂੰ, ਸਾਨੂੰ ਤਾਂ ਵਧੀਰੇ ਕੱਢਦੇ ਆ ਕਿ ਦੂਜੇ ਨੂੰ, ਫਲਾਨੇ ਸਿੰਗਰ ਦੇ ਫੈਨ ਫਲਾਨੇ ਸਿੰਗਰ ਨੂੰ, ਫਲਾਨੇ ਸਿੰਗਰ ਦੇ ਫੈਨ ਫਲਾਨੇ ਸਿੰਗਰ ਨੂੰ, ਹੁਣ ਕੱਢੋ। ਇਹ ਜੇ ਅੰਦਰ ਵੜ ਗਏ ਮਿੱਤਰੋ ਸਾਡਾ ਕੋਈ ਨੀ, ਅਸੀਂ ਸਵਾਦ ਵੀ ਕੁੱਟ ਲਿਆ, ਅੱਧੀ ਜ਼ਿੰਦਗੀ ਵੀ ਜੀ ਲਈ, ਉਹ ਤੁਹਾਡੇ ਜੁੱਤੀਆਂ ਮਾਰ ਲਈਆਂ। ਇੱਕ ਦਿਨ ਐਸਾ ਆਰਡੀਨੈਂਸ ਪਾਸ ਕਰ ਦੇਣਾ ਕਿ ਪੰਜਾਬ ਵਾਲੇ ਬਾਹਰ ਹੀ ਨਹੀਂ ਜਾ ਸਕਦੇ, ਲਓ ਪਾਸਪੋਰਟ ਕੈਂਸਲ, ਇੱਥੇ ਦਿਹਾੜੀਆਂ ਕਰਾਉਣਗੇ ਤੁਹਾਨੂੰ ਤੁਹਾਡੇ ਖੇਤਾਂ 'ਚ 150 ਰੁਪਏ ਦੇ, ਦੋ ਟਾਈਮ ਦੀ ਰੋਟੀ ਤੇ ਰੱਖ ਲੈਣਾ। ਭਾਵੇਂ ਹਿੰਦੂ ਹੋਵੇ ਭਾਵੇਂ ਸਿੱਖ, ਫਿਰ ਪਤਾ ਲੱਗੂਗਾ ਬਾਈ ਅਸੀਂ ਇੱਕ ਹੀ ਸੀ, ਅਸੀਂ ਤਾਂ ਉਹ ਹੀ ਲੜਦੇ ਰਹੇ। ਜੁੱਤੀਆਂ ਪੈਣੀਆਂ ਜੁੱਤੀਆਂ ਤੁਹਾਡੇ, ਤੁਹਾਡੇ ਪਿੱਛੇ ਮਰੀ ਜਾਂਦੇ ਯਾਰ। ਕਿਉਂ ਨੀ ਹੋਇਆ ਕਮੈਂਟ ਭੈਣ ਚੋ ਕੰਗਣਾ ਦੀ ਪੋਸਟ ਤੇ? ਕੰਗਣਾ ਨੇ ਪੋਸਟ ਪਾਈ, ਮੇਰਾ ਘਰ ਟੁੱਟਿਆ, ਅਸੀਂ ਉਹਨੂੰ ਵੀ ਧੀ ਭੈਣ ਮੰਨ ਕੇ ਗਿਆ ਵੀ ਸ਼ੇਅਰ ਕੀਤਾ, ਹੈਸ਼ਟੈਗ ਸਟੇਟਸ ਪਾਏ ਕਿ ਗਲਤ ਹੈ ਕਿਸੇ ਧੀ ਭੈਣ ਨਾਲ ਹੋ ਰਿਹਾ, ਆਪਣਾ ਘਰ ਟੁੱਟਿਆ 35 ਕਰੋੜ ਦਾ, ਤਾਂ ਰੋਣ ਲੱਗ ਪਈ। ਸਾਡੀਆਂ ਯਾਰ ਜ਼ਮੀਨਾਂ ਦੱਬਣ ਨੂੰ ਫਿਰਦੇ, ਸਾਡੀ ਹੋਂਦ ਖਤਮ ਕਰਨ ਨੂੰ ਫਿਰਦੇ ਆ। ਪੰਜਾਬੀ JNK ਚੋਂ ਚੱਕਤੀ, ਰਾਜਸਥਾਨ ਚੱਕਤੀ, ਤੁਹਾਡੇ ਮਨ ਚ ਸਟੇਟਸ ਦਿੱਤਾ ਗਿਆ ਕਿ ਬਈ ਪੰਜਾਬੀ ਜਿਹੜੀ ਬੋਲਦਾ ਮਾੜਾ। ਕਿਉਂ ਕਿਉਂ ਬਈ, ਤਾਂ ਬੋਲਾਂਗੇ ਯਾਰ, ਸਾਡੀ ਮਾਂ ਬੋਲੀ ਆ, ਅਸੀਂ ਨੀ ਛੱਡਦੇ। ਤੁਸੀਂ ਕਹਿੰਦੇ ਮੋਦੀ ਨੇ ਅੱਜ ਤੱਕ ਆਰਡੀਨੈਂਸ ਜਿਹੜਾ ਵਾਪਸ ਨਹੀਂ ਲਿਆ, ਇਹਦਾ ਪਿਓ ਵੀ ਲਓ। ਐ ਤਾਂ ਫਿਰ ਐ ਵੀ ਕਹਿੰਦੇ ਸੀ ਕਿ ਜੀ ਮੁਗਲ ਜਿੱਥੇ ਆਏ ਗਏ ਨੀ, ਭਜਾਏ ਸੀ ਮੈਂ ਖੈਪੜ ਪਾਸ ਤੱਕ, ਇਤਿਹਾਸ ਪੜ੍ਹ ਲਓ। ਇੰਦਰਾ ਦੀ ਕੋਈ ਅੱਖ ਵੱਲ ਨਹੀਂ ਦੇਖ ਸਕਦਾ, ਹਵਾ ਵੱਲ ਨਹੀਂ ਦੇਖ ਸਕਦਾ, ਚੱਕੀ ਸੀ ਨਾ, ਹੁਣ ਵੀ ਚੱਕ ਲਿਆਂਗੇ। ਮੋਦੀ ਸ਼ੋਦੀ ਜਿਹੜਾ ਤੁਹਾਡਾ ਹੈਗਾ, ਸ਼ਰਮ ਕਹਿੰਦੇ ਆ, ਆਪਣੇ ਜਵਾਕ ਸਾਡੇ ਨਾਲ ਤਾਂ ਖੜਨੇ ਯਾਰ। ਕਿਸੇ ਦੀ ਪਿੰਡ ਲੈਵਲ ਤੇ ਦੁਸ਼ਮਣੀ ਆਪਸ ਚ, ਕਿਸੇ ਦੀ ਖੁੰਦ ਕਾ, ਕਿਸੇ ਕਲਾਕਾਰ ਦੀ ਵੇ, ਭੁੱਲ ਜਾਓ। ਨਹੀਂ ਜੁੱਤੀਆਂ ਪੈਣੀਆਂ ਤੁਹਾਡੇ ਸਾਰਿਆਂ ਦੇ, ਆਪਣੇ ਸਾਰੇ ਜੁੱਤੀਆਂ ਪੈਣੀਆਂ ਇਹਨਾਂ ਤੋਂ, ਕਿਸੇ ਵੱਲ ਲਿਹਾਜ਼ ਨਹੀਂ ਕਰਦੇ ਇਹਨਾਂ ਨੇ। ਆਰਡੀਨੈਂਸ ਸਹੀ ਆ ਜੀ, ਗਲਤ ਹੈ। ਜਿਹੜਾ ਸਾਰਾ ਕਦੇ ਖੇਤ ਚ ਨਹੀਂ ਵੜਿਆ ਆ ਕੇ, ਉਹ ਕਹਿੰਦਾ ਆਰਡੀਨੈਂਸ ਸਹੀ ਆ। ਦਲੇਰ ਮਹਿੰਦੀ ਵਰਗਾ ਤੈਨੂੰ ਤਵੀਆਂ ਤੇ ਬਹਾ ਕੇ ਇੱਕ ਅੱਧੀ ਦਿਹਾੜੀ ਗੇੜਾ ਲਵਾਤਾ ਨਾ ਕਿਸੇ ਜ਼ਿਮੀਦਾਰ ਨੇ, ਤੈਨੂੰ ਲੱਗ ਜਾਣਾ ਪਤਾ ਖੇਤੀ ਹੁੰਦੀ ਕੀ ਆ, ਸਾਰਾ ਗੇਹੂੰ ਹੈ, ਬਾਜਰਾ ਹੈ। ਸੰਨੀ ਦਿਓਲ ਜੀ, ਸੰਨੀ ਦਿਓਲ, ਗੁਰੂ ਰੰਧਾਵਾ, ਸਾਰੇ ਕੋਈ ਇੱਕ ਪੋਸਟ ਨੀ ਪਈ। ਕੋਈ ਕਹਿੰਦਾ ਇਸ ਟਾਈਮ ਤੇ ਕੋਈ ਸਿੰਗਰ ਕਹਿੰਦਾ ਹੁਣ ਸਾਨੂੰ ਪੋਲਿਟਿਕਸ ਜਾਣਾ ਪੈਣਾ, ਪਹਿਲਾਂ ਥੋੜੇ ਆ, ਤੂੰ ਕੀ ਕਰ ਲੈਂਗਾ ਕਿ ਸਾਲੇ MLA ਦੇ, ਪੰਜਾਬ ਨੂੰ ਤਾਂ ਬਚਾਓ ਯਾਰ। ਤੂੰ ਮੋੜੇ ਲੱਗ, ਮੈਂ ਖੜਦਾ ਪਿੱਛੇ ਯਾਰ ਤੇਰੇ, ਤੇ ਇਹਦੇ ਡੰਗ ਪਊਗੀ ਮੈਂ ਖਾਊਂਗਾ, ਮੇਰੇ ਭਾਈ ਦੇ ਪਈ ਆ। ਪਹਿਲਾਂ ਪੰਜਾਬ ਚਲੋ ਆਪਸ ਚ ਫੇਰ ਲੜ ਲਿਓ ਯਾਰ, ਕਿਹੜੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਕੋਈ ਦੇਖ ਕੇ ਨੀ ਬੋਲਦਾ, ਐਡੇ ਬੇਵਕੂਫ ਯਾਰ। ਬੋਲੋ, ਮਾੜਾ ਮੋਟਾ ਹੋਵੇ ਯਾਰ ਕੁਛ ਪਤਾ, ਐਡੇ ਅਨਪੜ੍ਹ ਹੋ ਗਿਆ ਸੀ। ਸਾਨੂੰ ਓਲਡ ਸਕੂਲ ਚ ਜਾਣਾ ਪੈਣਾ ਮਿੱਤਰੋ, ਤਾਂ ਬਚਾਂਗੇ। ਉਹ ਵੀ ਸਾਨੂੰ 5-6 ਸਾਲ ਲੱਗ ਜਾਣੇ ਇਹਨਾਂ ਨੂੰ ਟਿਕਾਉਣ ਦੇ ਲਈ ਸਵਾਦ, ਜੇ ਕਿਤੇ ਵੜ ਗਏ 100 ਸਾਲ ਨਹੀਂ ਜਾਂਦੇ। ਸਾਡੀਆਂ ਅਗਲੀਆਂ ਪੀੜ੍ਹੀਆਂ ਇੰਟਰਨੈਟ ਤੇ ਲੱਗ ਗਈਆਂ, ਆਹ ਬਰਗਰ ਪੀਜ਼ੇ ਤੇ ਲੱਗ ਗਈਆਂ, ਜਾਨਾਂ ਨਹੀਂ ਰਹੀਆਂ, ਅੱਧਾ ਨਸ਼ਾ ਦੇ ਲਾਤੇ ਬਚਾਉਣੇ ਆ ਹੁਣ ਸਾਰੇ 100 ਲੱਗੇ। ਇਹੀ ਦਹੀਂ ਮਰਾ ਗਿਆ, ਮੈਂ ਨਹੀਂ ਕਰਾਉਂਦਾ ਵਿਆਹ ਵੂਹ, ਜੇ ਕੋਈ ਦੇਖਾਂਗੇ ਬਾਅਦ ਚੋਂ ਵਿਹਲੇ ਹੋ ਗਏ, ਪਹਿਲਾਂ ਇੱਧਰੋਂ ਹੀ ਹੋ ਜਾਈਏ। ਕੋਈ ਗੱਲ ਨੀ, ਹਮਲਾ ਕਰਨਗੇ, 1-2 ਫੋਨ ਤਾਂ ਆ ਵੀ ਗਏ। ਡਰੇ ਆ ਨਾ, ਸੋਸ਼ਲ ਮੀਡੀਆ ਤੇ ਪੋਸਟ ਪਾਈ ਆ, ਕੋਈ ਚੱਕਰੀ ਨੀ। ਸਾਡੇ ਬੁੜੇ ਨੇ ਲੜਦੇ ਰਹੇ ਤਾਂ ਅਸੀਂ ਵੀ ਲੜਾਂਗੇ, ਅਸੀਂ ਅੱਜ ਮਾਣ ਕਰਦੇ ਭਗਤ ਸਿੰਘ ਹੋਣਾ ਤੇ, ਸਾਡੇ ਤੇ ਨੀ ਕਰ ਲੈਣਗੇ। ਬਥੇਰਾ ਜੀ ਲਿਆ ਕੀ ਕਰਨਾ, ਹਜੇ ਤੱਕ ਵੀ ਨਹੀਂ ਪਤਾ ਲੱਗਾ ਕਿ ਖੇਤੀਬਾੜੀ ਦਾ ਮਾਡਲ ਕੀ ਆ, ਹੋਣਾ ਕੀ ਆ। ਜੱਸਾ ਰੋਜ਼ ਬੋਲਦਾ, ਸਿੱਪੀ ਬਾਈ ਬੋਲਦਾ, ਅਮਰਤ ਬੋਲਦਾ, ਦੀਪ ਸਿੱਧੂ ਬੋਲਦਾ, ਲੱਖਾ ਬਾਈ ਬੋਲਦਾ, ਸਾਰੇ ਬੋਲੀ ਜਾਂਦੇ। ਕਿਸਾਨ ਜਿੱਥੇ ਵਰਗੇ ਵਾਲੇ ਬੋਲਦੇ ਆ, ਉੱਥੇ ਜਾਓ ਉਹਨਾਂ ਨੂੰ ਸੁਣੋ ਯਾਰ, ਮੇਲੇ 'ਚ ਚੱਲੇ ਆ, ਛੇ 'ਚ ਚੱਲੇ ਆ। ਆਹ ਕਲਾਕਾਰ 1-2 ਮੈਂ ਦੇਖੇ, 1-2 ਦੀ ਗੱਲ ਕਰ ਲਾ, ਸਾਰਿਆਂ ਦੀ ਨੀ, ਮੈਨੂੰ ਮਾਣ ਆਪਣੇ ਭਾਈਆਂ ਤੇ। ਅਖੇ ਜੀ ਆਪਣੀਆਂ ਫੋਟੋਆਂ ਖਿੱਚ ਕੇ ਸਪੈਸ਼ਲ ਪੇਜ ਵਾਲਿਆਂ ਨੂੰ ਭੇਜਦੇ ਆ, ਉਹ ਵੀ ਆਪਣੇ ਆਪ ਨੂੰ ਗੋਲ ਧਾਰਾ ਪਾ ਕੇ ਵੀ ਪਾਓ ਅਸੀਂ ਗਏ ਸੀ, ਸਾਲੇ ਗਏ ਸੀ।
ਲਾਗੂ ਪੈ ਗਿਆ ਨਾ ਸਾਰੇ 11 ਇੰਚ ਦੀਆਂ ਬਾਹਾਂ ਆ ਅਗਲੇ ਧਾਗਲੇ ਉੱਥੇ ਰਫਲ ਦੀ ਇੱਕ ਬੈਰ ਮੈਕ ਮਾਰਨੀ ਫੈਰ ਵੀ ਨੀ ਮਾਰਨਾ ਉਹਨੇ ਵੱਡੇ ਆਏ ਮੌਤ ਵਾਲੀਆਂ ਵਾਲੇ ਉਹ ਬਾਈ ਖੜ ਜਾਓ ਮੈਂ ਕਹਿੰਦਾ ਵੀ ਤੁਹਾਡੇ ਕਿਹੜਾ ਮਰਜ਼ੀ ਆ ਜਾਵੇ ਯਾਰ ਖੜੇ ਮੂਹਰੇ ਮੈਂ ਮੂਹਰੇ ਖੋ ਕੇ ਡਾਂਗ ਖਾਊ ਯਾਰ ਬਾਈ ਬਣ ਕੇ ਸਮਝੋ ਯਾਰ ਸਾਡੇ ਨਾਲ ਹੋ ਕੀ ਰਿਹਾ ਸਮਝਣਾ ਪੈਣਾ ਹੈ ਜੇ ਅੱਜ ਨਾ ਤੁਸੀਂ ਸਮਝੇ ਤੇ ਬਾਈ ਅਗਲੀਆਂ ਤਿੰਨ ਚਾਰ ਪੰਜ ਛੇ ਪੁਸ਼ਤਾਂ ਨੂੰ ਉਹਨਾਂ ਕੋਲ ਤਾਂ ਟਾਈਮ ਸੀ ਉਹ ਟਾਈਮ ਸੀ ਲੀਡਰ ਆ ਗਏ ਸੀ ਉਹ ਰੈਵੋਲੂਸ਼ਨ ਲਿਆ ਗਏ ਇਕੱਠੇ ਕਰ ਗਏ ਕੀ ਪਤਾ ਆਪਣੇ ਕੋਲੇ ਹੋਣੇ ਆ ਕਿ ਨਹੀਂ ਹੋਣੇ ਇਕੱਠੇ ਮੈਂ ਪਿਛਲੀ ਵੀਡੀਓ ਦੱਸ ਚੁੱਕਾ ਇਹਨਾਂ ਦਾ ਪਲਾਨ ਕੀ ਹੈ ਦੱਸ ਚੁੱਕਾ ਮੈਂ ਦੁਬਾਰਾ ਨੀ ਐਨਰਜੀ ਵੇਸਟ ਕਰਨੀ ਮੈਂ ਇਹ ਕਹਿੰਦਾ ਵੀਰੇ ਇਕੱਠੇ ਹੋ ਜਾਓ ਏਕਾ ਕਰ ਲਓ ਬਚ ਜਾਗੇ ਕੁੱਤੇ ਦੇ ਮਾਰੋ ਨਾ ਪੱਥਰ ਕੁੱਤਾ ਭੱਜਣ ਦਾ ਇਕੱਲਾ ਜਾਨਵਰ ਕੋਈ ਵੀ ਮਾਰੋ ਭੱਜਣ ਦਾ ਜਾਂ ਤਾਂ ਮਖੀਲ ਦੇ ਛੱਤ ਚ ਮਾਰ ਕੇ ਦੇਖੋ ਪੱਥਰ ਕਿਸੇ ਦੀ ਹਿੰਮਤ ਹੈ ਅਗਲੇ ਪਾੜ ਦਿੰਦੇ ਵਿਚਾਰੋ ਮਖੀਲ ਬਣ ਜਾਓ ਕੁੱਤੇ ਨਾ ਬਣੋ ਕੁੱਤੇ ਨਾਲ ਹੀ ਕਰਨਗੇ ਇਕੱਠੇ ਹੋ ਜਾਓ ਨਾ ਲੜੋ ਜਿਹੜੇ ਐਨਰਜੀ ਲਾਉਣੇ ਹੋ ਇੰਨੀ ਤੁਹਾਡੇ ਚ ਐਨਰਜੀ ਜਾ ਕੇ ਅੰਦਰ ਕੱਢੋ ਮੋਦੀ ਦੇ ਪੇਜ ਤੇ ਟਵੀਟ ਤੇ ਗਾਲਾਂ ਸਾਰੇ ਬਲੌਕ ਕਰਦੇ ਕਰਦੇ ਕਮਲੇ ਹੋ ਜਾਣ ਬਾਵੀ ਨੂੰ ਬਲੌਕ ਕਰ ਗਈ ਕੰਗਣਾ ਕੱਢੋ ਭੱਜ ਕਿੰਨੇ ਕੁ ਅਕਾਊਂਟ ਲੱਖ ਅਕਾਊਂਟ ਬਲੌਕ ਕਰ ਦੋ ਪਤਾ ਲੱਗੂ ਵੀ ਸਾਰੇ ਅਸੀਂ ਹੈ ਕੌਣ ਆ ਹੁਣ ਤੇ ਚੜ੍ਹਦੀਆਂ ਨੇ ਇੱਥੋਂ ਜਹਾਜ਼ ਚੰਡੀਗੜ੍ਹ ਤੋਂ ਏਅਰਪੋਰਟ ਭਾਈ ਜੀ ਪੈਂਦਾ ਬਾਇਆ ਰੋਡ ਹੀ ਜਾਣਾ ਪੈਣਾ ਵੀ ਬਾਹਰੋਂ ਬਾਹਰ ਇੱਥੇ ਬਣਨੀ ਬਣਿਆ ਕਿਸੇ ਨੇ ਔਰ ਤਾਂ ਗੁਰੂ ਰੰਧਾਵੇ ਵਰਗੇ ਨੂੰ ਪੰਜਾਬ ਬਣਨਾ ਹੀ ਆ ਪੁੱਛਾਂਗੇ ਭਾਈ ਹਾਂ ਬਾਈ ਦੱਸ ਏਦਾਂ ਵੀ ਕੀ ਚੱਕਰ ਪੈ ਗਿਆ ਸੀ ਲੰਬੋਰਗਿਨੀਆਂ ਖੜਾ ਲਈਆਂ ਘਰੇ ਜਾ ਕੇ ਬੱਸਾਂ ਤੇ ਜਾਂਦੇ ਸੀ ਸਪੀਡ ਰਿਕਾਰਡ ਦੇ ਦਫ਼ਤਰ ਰੱਬ ਨੇ ਇੰਨੇ ਚੁੱਕ ਕਰਤਾ ਪੰਜਾਬ ਲਈ ਖੜ ਦੋ ਖੜਨਾ ਕਿ ਨਹੀਂ ਖੜਨਾ ਕੋਈ ਹੈ ਇੰਨਾ ਰੱਬ ਨੇ ਦਿੱਤਾ ਸ਼ੁਕਰ ਕਿਉਂ ਨੀ ਕਮਾਉਂ ਕਰਦੇ ਆਪਣਾ ਫਰਜ਼ ਕਿਉਂ ਨੀ ਸਮਝਦੇ ਏਡੇ ਕਰਕੇ ਯਾਰ ਏਡੀ ਛੋਟੀ ਮੈਂਟੈਲਿਟੀ ਮੈਂ ਲਾਈਵ ਲੂਈਵ ਕੋਈ ਪਬਲਿਸਿਟੀ ਲੈਣੀ ਆ ਮੈਂ ਤਾਂ ਸਿੱਧਾ ਹੀ ਹਿਸਾਬ ਦਾ ਵੀ ਏਡੀ ਬੇਵਕੂਫ ਯਾਰ ਸਾਡੀ ਜਨਤਾ ਹੋ ਗਈ ਆ ਅਸੀਂ ਕਿਹੜੇ ਦੌਰ ਦੇ ਇਤਿਹਾਸ ਪੜ੍ਹਨਾ ਕਹਿੰਦੇ ਜੀ ਅਖੇ ਜੀ ਇਤਿਹਾਸ ਤੋਂ ਕੀ ਲੈਣਾ ਜ਼ਰੂਰੀ ਹੈ ਹੁਣ ਮੈਨੂੰ ਪਤਾ ਲੱਗਾ ਕਿਉਂ ਜ਼ਰੂਰੀ ਆ ਹੁਣ ਮੈਨੂੰ ਪਤਾ ਲੱਗਾ ਪਿਛਲੇ 10 ਸਾਲ ਤੋਂ ਕਿਉਂ ਪੜ੍ਹੀ ਜਾਂਦਾ ਇਹ ਚੀਜ਼ਾਂ ਮੈਂ ਬੱਬੂ ਮਾਂ ਨੇ 2008 ਚ ਕਹਿਤਾ ਸੀ ਪਹਿਲਾਂ ਸਰਦਾਰ ਆ ਜੱਟਾਂ ਨੂੰ ਜ਼ਮੀਨ ਮਾਂ ਤੋਂ ਵੱਧ ਪਿਆਰੀ ਹੈ ਵੱਡੀਆਂ ਕੰਪਨੀਆਂ ਦੀ ਹੜਪਣ ਦੀ ਤਿਆਰੀ ਹੈ ਇਹਨਾਂ ਦੇ ਨਾਲ ਲੜਗੀ ਸੈਂਟਰ ਕਿਉਂ ਪਤਾ ਲੱਗ ਗਿਆ ਸੀ ਉਹ ਇੰਨੀ ਨੌਲੇਜ ਰੱਖਦਾ ਸੀ ਉਹ ਪੜ੍ਹਦਾ ਸੀ ਯਾਰ ਉਹਨੂੰ ਕਿਤੇ ਨਾ ਕਿਤੇ ਹਿਸਾਬ ਲਾ ਲਿਆ ਉਹਦੀ ਮੈਂਟਲੀ ਲੈਵਲ ਇਹਨਾਂ ਦੇ ਬਰਾਬਰ ਹੈ ਇਹਨਾਂ ਨੂੰ ਜਦੋਂ ਪਤਾ ਲੱਗ ਗਿਆ ਨਾ ਵੀ ਸਾਡੇ ਲੈਵਲ ਦੇ ਬਰਾਬਰ ਦਾ ਦਿਮਾਗ ਖੜਾ ਹੋ ਗਿਆ ਬੰਦਿਆਂ ਨੂੰ ਨੀ ਡੱਜੇ ਆਉਂਦੇ ਇਹ ਜੋ ਇਹਨਾਂ ਨੂੰ ਪਤਾ ਲੱਗ ਗਿਆ ਨਾ ਹੁਣੇ ਦਿਮਾਗੀ ਤੌਰ ਤੇ ਸਾਡੇ ਬਰਾਬਰ ਖੜੇ ਹੋ ਗਏ ਫੇਰ ਡਰਨਗੇ ਦਿਮਾਗ ਸਾਰਿਆਂ ਦੇ ਇਹਨਾਂ ਨੂੰ ਵੀ ਏਦਾਂ ਨੀ ਵੀ ਫੋਲੋ ਹੀ ਕਰਦੇ ਆ ਬਾਹਰਲੀਆਂ ਪੁਰਾਣੀਆਂ ਜੋ ਕੌਨਸਪੀਰੇਸੀਜ਼ ਹੋਈਆਂ ਨੇ ਉੱਥੋਂ ਸਕੀਮਾਂ ਲੈ ਕੇ ਸਾਡੇ ਤੇ ਲਾਈ ਜਾਂਦੇ ਆ ਆ ਜਾਓ ਅਸੀਂ ਵੀ ਲਾ ਲੈਂਦੇ ਆ ਆ ਜਾਓ ਵੈਲਕਮ ਆ ਬਾਘਾ ਆਪਣੇ ਦੂਜੇ ਸ਼ੰਭੂ ਬਾਰਡਰ ਤੇ ਵੈਲਕਮ ਕਰਦੇ ਆ ਜਾਓ ਨਾ ਅਸੀਂ ਆਪਣੇ ਮੁੰਡੇ ਮਰਨ ਦੇਣੇ ਆ ਇੰਨੇ ਬੇਵਕੂਫ ਨੀ ਹੋਈ ਤੁਰ ਪਾਗੇ ਮਰਨ ਤੁਹਾਨੂੰ ਛੱਤਰ ਮਾਰਾਂਗੇ ਤੁਹਾਡੇ ਸਾਨੂੰ ਆਪਣੇ ਪਾਸ ਨਾ ਆ 10-20 ਸਾਲ ਵਾਲੇ ਜਵਾਕ ਜਿਹੜੇ ਸਿੱਧੇ ਕਰ ਲੈਣ ਤੋਂ ਮਰ ਜੇ ਇਹਨੂੰ ਨੌਕਰ ਦੇ ਲੈਣ ਦੋ ਤੁਹਾਨੂੰ ਤਾਂ ਤੁਹਾਡੇ ਤਾਂ ਤੋਤੇ ਡਰ ਰਹੇ ਤੋਤੇ ਜਿਹਨੂੰ ਕਹਿੰਦੇ ਹੁੰਦੇ ਨਾ ਉਹ ਕਹਿੰਦੇ ਜੀ ਕਈ ਸਿੰਗਰ ਸਾਰੇ ਨੀ ਕੁਛ ਕੁ ਮੇਰੇ ਵੀਰ ਵੱਡੇ ਛੋਟੇ ਰਿਸਪੈਕਟਡ ਬਾਈ ਸਿੱਧੀਆਂ ਗੱਲਾਂ ਨੇ ਮੈਂ ਵੀ ਕੋਈ ਬੇਵਕੂਫੀ ਕਰੂੰਗਾ ਮੈਨੂੰ ਵੀ ਭਰਾ ਦਿਓ ਸਾਡੀ ਕਲਮ ਚ ਅੱਗ ਹੈ ਆ ਆਇਆ ਅੱਜ ਕਿੱਥੇ ਗਈ ਅੱਜ ਗਾਣਾ ਨੀ ਨਿਕਲਿਆ ਇੱਕ ਤੁਹਾਨੂੰ ਤਾਂ ਸਭ ਤੋਂ ਵੱਧ ਵੀ ਹੁੰਦੇ ਆ ਅਖੇ ਜੀ ਸਾਡਾ ਤਾਂ ਇੱਕ ਗਾਣਾ ਆਉਂਦਾ ਅੱਛਾ ਮੈਨੂੰ ਕਹਿਣਗੇ ਤੂੰ ਗਾਣੇ ਚ ਕੁੜੀਆਂ ਖਿੱਚਦਾ ਆ ਉੱਪਰ ਲਿੰਕ ਪਾਇਆ ਕਿਸਾਨੀ ਤੇ ਗਾਣਾ ਕੱਢਿਆ 4000 ਵਿਊ ਨੇ ਤੇ 4 ਦਿਨਾਂ ਚ 4000 ਵਿਊ ਡੁੱਬ ਕੇ ਮਰ ਜਾਓ ਆ ਜਿਹੜੇ ਆ ਬਾਹਰ ਪਹੁੰਚਦੇ ਨਾ ਧਰਮ ਦੇ ਰਖਵਾਲੇ ਅਸੀਂ ਜੀ ਪੰਜਾਬੀ ਦੇ ਰਖਵਾਲੇ ਬਾਹਰ ਬੈਠੇ ਵਿਹਲੇ ਸਿੰਗਰਾਂ ਦੁਆਲੇ ਹੋਏ ਰਹਿੰਦੇ ਨੇ ਅਖੇ ਚੰਗਾ ਗਾਣਾ ਨੀ ਕਰਦੇ ਮੈਂ ਸਾਰੀ ਇੰਟਰਵਿਊ ਦੇਣ ਆਇਆ ਕਿਸੇ ਮੈਨੂੰ ਫੋਨ ਕਰਤਾ ਤੇਰੇ ਕੋਈ ਚਾਹੀਦਾ ਕਰਨ ਦਾ ਨਿਕਲਿਆ ਨੀ ਹੋਏ ਕਿਸੇ ਭੁੱਲ ਦਾ ਹੁਣ ਕੱਢਿਆ ਕਰ ਸ਼ੇਅਰ ਉੱਪਰ ਪਿਆ ਲਿੰਕ ਕਰ ਸ਼ੇਅਰ ਹੁਣ ਕਿਉਂ ਨੀ ਹੋਇਆ ਕਰੋ ਵੱਡੇ ਆਏ ਪੰਜਾਬੀ ਦੇ ਰਖਵਾਲੇ ਗੱਲਾਂ ਹੀ ਕਰਨੀਆਂ ਸੌਖੀਆਂ ਨੇ ਜਦੋਂ ਫਰਜ਼ ਨੂੰ ਆਉਣੇ ਪੈਂਦੇ ਆ ਸਾਰੇ ਅੰਦਰ ਵੜ ਜਾਂਦੇ ਆ ਇਹ 84 ਤੋਂ ਵੱਡਾ ਘੱਲੂ ਘਾਲਾ ਆ ਸਮਝ ਲਓ ਜੇ ਉਹ ਨਹੀਂ ਸਮਝ ਤਾਂ ਵੀਰੇ ਸੌਰੀ ਇਹ ਵੱਡਾ ਘੱਲੂ ਘਾਲਾ ਆ ਉਹ ਤਾਂ ਨਿਬੜ ਗਈ ਸੀ ਇਹ 100 ਸਾਲ ਨਹੀਂ ਨਿਬੜਦਾ ਆਪਣੀਆਂ ਅਗਲੀਆਂ 4 ਪੀੜ੍ਹੀਆਂ ਨੂੰ ਸੰਘਰਸ਼ ਚ ਪਾਉਣ ਦੀ ਤਿਆਰੀ ਹੈ ਆਪਣੀ ਜੇ ਨਾ ਖੜੇ ਹੋਏ ਸਮਝ ਲਓ ਬਹੁਤ ਗੱਲਾਂ ਮਿਸ ਹੋ ਗਈਆਂ ਹੋਣੀਆਂ ਜੋ ਦਿਮਾਗ ਚਾਹੀਦਾ ਉਹ ਬੋਲੀ ਜਾਂਦਾ ਕੋਈ ਪੜ੍ਹ ਕੇ ਨਹੀਂ ਬੋਲ ਰਿਹਾ
जे किसी ने पिछली वीडियो नहीं दसी मेरे मैं थोड़ा इन्हों का मॉडल दस दिना मॉडल दस दिना तीन ऑर्डिनेंस पास हुए है ठीक है जी उस पहले इन्होंने आके कहना आड़ती है ना आड़ती तो ऐ है भी ठीक है मेरी जमीन आ मैं बहुना बीजा मैं पता यार छह महीने खर्चे आड़ती पता इन्होंने प्यो दादे की फसल भी साढ़े को भाई इन्ने इन्ने लिख लें ठीक है चल ठीक है जिन्ना को फायदा लेंदा है तो भी पंजाब का ही आड़ती आ बाहर का थोड़ी आ कोई हिंदू है कोई सिख है की फर्क बनता मतलब पंजाब की मिट्टी चो है इन्होंने उन्होंने बराबर आके एक ना मंडी इन्होंने एक मार्केट खड़ी करनी है जिदी कोई डेफिनेशन ही नहीं वह जो 1700 देता 1900 देंगे 2000 देंगे स्टार्टिंग के दो साल बहुत वधी चलूगा जिम्मे जियो चलिया बहुत वधिया जो आड़ती भज गया दुकान बंद करके भी काम है नहीं उदो सानू मिलूगा 1000 रुपया रेट किसान स्टोर कर नहीं सकता छड़ के चल जी बेचारा कमाई उन्नी होनी जिनी एक 150 वाले दिहाड़ीदार नूं हुंदी है होर कोई ऑप्शन नहीं दूजा कंट्रैक्ट फार्मिंग थोड़े को करवाणगे जी जिवें शेखां दा फुद्दू लाया ना नाल दी नाल चल रही है गल्लां शेखां दा बेवकूफ लाया कि भाई तैनूं की 50 ठेकावां दा लै चक तूं लख साल वाहणगे 2 साल वाहणगे 30 साल जदों उन्हें बराबर जिहड़ा ठेके ते लैके बहुंदा सी जमीन उन्हें संद वेचते कुछ होर काम शुरू कर लिया कहणगे जी 20,000 ही देना वह कहूगा भाई वे ऐ तां गलत लख दी हुई सी उन्हें कहना जा कर लिया जो करना सानूं घाटा पै गया वह कहूगा मैं कोर्ट जाऊंगा कोर्ट जा नहीं सकते पढ़ लो ऑर्डिनेंस एक सैकंड रुकी एक सैकंड रुकी कई कमेंट आ रहे भी ये बोल कौन रहे इनिया वधिया गल्लां बाई जी ए हैगा अपना अपराध जिमी क्लेयर पिछले 3-4 साल तो असी फोन ते गल्लां बातां करी दियां वीर नूं कई बार कहा भी मेरे कोल मेरा रेडियो जां मेरा पेज लोग सुनदे आ गल्लां कर मनदा नहीं सी ना इहने मैनूं कदी नहीं अज तक इहने 3-4 साल च कहा भी मेरा गाणा शेयर कर यारी दोस्ती अपनी आपां गल्लां करी दियां सी फोन ते ते अज इहनूं लै के आया रेडियो ते भरा ने गल्लां सुणियां तुहाडे कन्न खुल जाणगे भी अच्छा इदा हो रहा साडे नाल पूरी वीडियो सुनियो शेयर करो सारे ग्रुपां च जिथे भी कर सकदे आ ते बोल रहा जिमी क्लेयर वीरा सॉरी स्टेट्स दे उत्ते इसका एक सोंग भी आया किसाना ते उस च भी इन्हें दस्या भी उन्हां दी रणनीति की आ सरकार दी ओ भी सारे देखो जेडे कहंदे हुंदे भई वधिया गाने नहीं आउंदे इदां उदां अच्छा इंदी इंदी जिम च खड़े खड़े ने वर्कआउट लाउंदे ने 15 मिंटां च गाना लिखिया रात नूं डब कीता दूए दिन आके सीधा सिंग करके उस हाल दी वीडियो लैके रिलीज कीता 4.5 दिनां च 4,000 व्यू होए शर्म आउणी चाहीदी आ इनफॉर्मेशन का भरिया पै गाना शर्म आनी चाहिए है सानू थले कमेंट किसी ने किया तू सिद्धू का क्लिप नहीं पाया बच्चे ओ यार सिद्धू मेरा की उन्हें वैर है यार जे वो किसान पिछे खड़ता पंजाब पिछे खड़ता खड़े यार मैं पिछे खड़ता उन्हें डांग पाऊंगी मैं खाऊंगा मूहे खड़े तो सही यार अच असं आप च लड़ते रहे तो यार भैया तक खत्म हो जाएंगे कोई ईगो नहीं सड़ती ईगो ला के जिथे पंजाबी इतनी गल है पंजाब पंज पानिया की धरती जिहड़ी उपजाऊ है पंजाब खत्म पानी खत्म मिट्टी खत्म धरती खत्म आपा खत्म बोली पिछे थोनू पता ही है पए हुए ने गुरबाणी गुरबाणी अपनी पंजाबी च है पंजाबी खत्म करन लगे साडी साडे हुण सुणदे मैथों 4,000 व्यू है शर्म आनी चाहीदी आ ते मैं गल करदा सी कंट्रैक्ट फार्मिंग की इन्होंने कहना बई आ चक 20,000 जिमीदार कि जाऊगा SDM DC सिविल कोर्ट जा नहीं सकता की करूगा यार लड़ी जा केस 20 साल एंड चो कहूगा भाई मेरी जमीन ना मेरा प्यार है मैं दिहाड़ी से मेरी जमीन की रख लो आप जज्बाती है ना मीटिंग लैके ये भी कोई पता नहीं फ्यूचर चाहे लेबर क्यों भजाई है इन्होंने सानू लेबर बनाना अड़ियो असं दिहाड़ियां करांगे असी दिहाड़ियां करांगे सानू लेबर बनाना हुण कितें करोना है नहीं देखो अंकड़े लेबर भजाती सारी बी इन्हां नूं की इन्हां साले नूं चटना इन्हां नूं लावांगे काम ते ये भी कोई पता नहीं कल ऑर्डिनेंस पास हो जाए पंजाब का कोई मुंडा बाहर ही नहीं जा सकता क्योंकि उस तो बाद NRI ने फड़ना पिछे आ गए ये NRI तो डरन गए भी तो हम बाहर हेल्प करेंगे ऑर्डिनेंस पास कर देंगे जिन्हें कनेडा का वीजा लवाया अमरीका कनेडा का गया वो देश धरोही चक के अंदर पट्टे जाओगे जट दे केस चलते जट दे चलते छो
ਹੁਣ ਇੱਧਰ ਆ ਜਾਓ ਪਹਿਲਾਂ ਬਚਾ ਤਾਂ ਲਓ ਆਪਦੇ ਨੂੰ ਫੇਰ ਚਲਾ ਲਿਓ ਜਿਹੜੇ ਪਰਚੇ ਚਲਾਉਣੇ ਇੱਕ ਦੂਜੇ ਤੇ ਇੱਥੇ ਤਾਂ ਆ ਗਏ ਬਾਣੀ ਦਿੱਲੀ ਵਾਲੇ ਸ਼ੇਖ ਵਾਲੀ ਨਾ ਉਹਦੇ 40 ਸਾਲ ਹੋ ਗਏ ਉਹ ਲੜਦਿਆਂ ਨੂੰ ਅੱਛਾ ਉਹ ਮਾਰਨਾ ਸੀ ਲਵੇਨ ਸਾਲੇ ਨੇ ਆਪਣੇ ਆਪ ਹੀ ਰਾਤ ਤੇ ਵਰਲਡ ਟ੍ਰੇਡ ਸੈਂਟਰ ਬਹਾਨਾ ਚਾਹੀਦਾ ਸੀ ਹੁਣ ਇਹ ਵੀ ਹੋ ਸਕਦਾ ਕਿ ਦਿੱਲੀ ਚ ਹਮਲਾ ਕਰਵਾਉਣ ਇੱਕ ਆ ਬਈ ਕਿ ਪੰਜਾਬ ਵਾਲੇ ਨੇ ਕਰਾਇਆ ਆਪੇ ਸਾਰੇ ਸਾਨੂੰ ਮਾਰਨਗੇ ਜਿਵੇਂ ਜਿਵੇਂ ਜੌਨ ਐਫ ਕੈਨੇਡੀ ਤੋਂ ਪਰਮਿਸ਼ਨ ਮੰਗਦੇ ਸੀ ਕਿਊਬਾ ਉੱਤੇ ਜਹਾਜ਼ ਉਡਾਉਣ ਦੀ ਜਿਵੇਂ ਇਹਨਾਂ ਨੇ ਵਰਲਡ ਟ੍ਰੇਡ ਸੈਂਟਰ ਢਾ ਕੇ ਅਫਗਾਨਿਸਤਾਨ ਦੱਬਿਆ ਸਦਾਮ ਹੁਸੈਨ ਗਦਾਫੀ ਉਹ ਯਾਰ ਆਪਣੇ ਰੈਵੋਲੂਸ਼ਨਰੀ ਸੀ ਉਹ ਠੀਕ ਮੇਰਾ ਪੜੋ ਤੁਸੀਂ ਫਿਡਲ ਕਾਸਟਰੋ ਤੁਹਾਨੂੰ ਤਾਂ ਇਹ ਪਤਾ ਹੁਣ ਮੈਂ ਕੀ ਲਵਾਂ ਨਾਂ ਉਹਦਾ ਜੁੱਤੀਆਂ ਪੈਣੀਆਂ ਆਪਣੇ ਜੁੱਤੀਆਂ ਪਸ਼ੂਆਂ ਨੂੰ ਕੰਮ ਕਰਾਉਣਗੇ ਪਤਾ ਕੀ ਗੱਲ ਆ ਸਾਡੀ ਸਭ ਤੋਂ ਵੱਡੀ ਕਮੀ ਇਹ ਆ ਵੀ ਹੁਣ ਮੈਂ ਕਹਿੰਦਾ ਮੈਨੂੰ ਘੱਟੋ ਘੱਟ 100 ਬੰਦੇ ਨੇ ਗਾਣਾ ਭੇਜਿਆ ਹੋਣਾ ਨੀਟੂ ਸ਼ਟਰਾਂ ਵਾਲੇ ਦਾ DGP ਪੰਜਾਬ ਵਟਐਵਰ ਆਪਾਂ ਯਾਰ ਮਜ਼ਾਕ ਚ ਹੀ ਆਪਾਂ ਸਾਰੀ ਜ਼ਿੰਦਗੀ ਕੱਢ ਦੇਣੀ ਆਪਾਂ ਪਤਾ ਕੀ ਗੱਲ ਜਿੱਦਾਂ ਹਰ ਇੱਕ ਨੂੰ ਹੁੰਦਾ ਵੀ ਪਹਿਲਾਂ ਮੈਂ ਸ਼ੋ ਕੀਤਾ ਕਿਸੇ ਨੂੰ ਪਹਿਲਾਂ ਮੈਂ ਸ਼ੋ ਕੀਤਾ ਨੀਟੂ ਵਰਗੇ 15-20 ਹੋਰ ਤੁਰੇ ਫਿਰਦੇ ਆ ਇਹਨਾਂ ਦੇ ਗਾਣੇ ਅਸੀਂ ਸਭ ਤੋਂ ਪਹਿਲਾਂ ਇੱਕ ਦੂਜੇ ਨੂੰ ਭੇਜਦੇ ਹਾਂ ਵੀ ਪਤਾ ਨੀ ਕਿਹੜਾ ਮੈਂ ਸਾਲਾ ਔਸਕਰ ਜਿੱਤ ਲਿਆ ਵੀ ਮੈਂ ਸਭ ਤੋਂ ਪਹਿਲਾਂ ਇਹਨੂੰ ਭੇਜਿਆ ਹਨਾ ਵੀ ਫਨੀ ਗਾਣਾ ਇਹ ਖੁਸ਼ ਹੋਊਗਾ ਵੀ ਮੈਨੂੰ ਬਹੁਤ ਨੌਲੇਜ ਆ ਵੀ ਨੀਟੂ ਦੇ ਗਾਣੇ ਬਾਰੇ ਮੈਨੂੰ ਪਤਾ ਲੱਗ ਗਿਆ ਸਾਡੀ ਮੈਂਟੈਲਿਟੀ ਇੱਥੇ ਗਿਆ ਬਸ ਆਪਾਂ ਇਹ ਚ ਮਾਣ ਅੱਛਾ ਹਿੰਦੀ ਹਿੰਦੀ ਮੈਂ ਕਦੇ ਮੂਹਰੇ ਮੈਨੂੰ ਲੱਗਦਾ ਜੇ ਕਿਸਾਨ ਆ ਰੈਵੋਲੂਸ਼ਨ ਨਾ ਹੁੰਦਾ ਜੇ ਪੰਜਾਬੀਅਤ ਤੇ ਪੰਜਾਬ ਦੀ ਮਿੱਟੀ ਤੇ ਆਪਣੀ ਹੋਂਦ ਤੇ ਗੱਲ ਹੁੰਦੀ ਨਾ ਆਉਂਦੀ ਮੈਂ ਕਦੇ ਨੀ ਸੀ ਦੱਸਣਾ ਕਿ ਮੈਂ ਕੀ ਪੜ੍ਹਦਾ ਉਹ ਮੇਰਾ ਪ੍ਰਾਈਵੇਟ ਲਾਈਫ ਆ ਮੈਂ ਪੜ੍ਹਦਾ ਕਿਹਦੇ ਬਰਾਬਰ ਮੈਨੂੰ ਪਤਾ ਮੇਰੇ ਘਰ ਦੇ ਕਹਿੰਦੇ ਯਾਰ ਉਹ ਲੰਡੂ ਜੇ ਤਿੰਨਾਂ ਚ ਸਕੀਮਾਂ ਲੈ ਜਾਂਦੇ ਨੇ ਤੈਨੂੰ ਪਤਾ ਕਿਉਂ ਨੀ ਲੱਗਦਾ ਮੈਂ ਕਿਹਾ ਯਾਰ ਮੇਰਾ ਮੈਂ ਸੋਚ ਹੀ ਹੋਰ ਲੈਵਲ ਤੇ ਰਿਹਾ ਇਹਨਾਂ ਸਕੀਮਾਂ ਚ ਮੈਂ ਸੋਚ ਨੀ ਸਕਦਾ ਮੇਰਾ ਲੈਵਲ ਛੋਟਾ ਹੋ ਜੂ ਲਾਈ ਜਾਓ ਤੇ ਸਕੀਮਾਂ ਮੇਰਾ ਲੈਵਲ ਇਹਨਾਂ ਹੈ ਹੀ ਨਹੀਂ ਮੈਂ ਤਾਂ ਇਹ ਸੋਚ ਰਿਹਾ ਕਿ ਬਾਈ ਅਗਲੇ 20 ਸਾਲਾਂ ਚ ਅਗਲੇ 2 ਸਾਲਾਂ ਚ ਅਮਰੀਕਾ ਦੀ ਸਟ੍ਰੈਟੇਜੀ ਕੀ ਆ ਵਰਲਡ ਕਿਵੇਂ ਚੱਲ ਰਿਹਾ ਕੌਣ ਕੰਟਰੋਲ ਕਰ ਰਿਹਾ ਆਪਣਾ ਕੀ ਸਿਸਟਮ ਹੈ ਮੋਦੀ ਦਾ ਇੰਨਾ ਦਿਮਾਗ ਨੀ ਮੇਰੇ ਉਹ ਨੀ ਪੜ੍ਹਿਆ ਲਿਖਿਆ ਇਹ ਪਿੱਛੇ ਬੈਠੇ ਨੇ ਇਹ ਇੰਡੀਆ ਦੇ ਲੂਮੀਨਾਤੀ ਨੇ ਮੈਂ ਤਾਂ ਵੀਡੀਓ ਕਈ ਵਾਰ ਪਾਈ ਆ ਭਈ ਮੋਦੀ ਨੂੰ ਤਾਂ ਅੰਗਰੇਜ਼ੀ ਨਹੀਂ ਆਉਂਦੀ ਪੰਜਾਬੀ ਕੁੜੀ ਆਲੂ ਵਾਲੀ ਆ ਉਹ ਉਹਨੂੰ ਟ੍ਰਾਂਸਲੇਟ ਕਰਦੀ ਆ ਅੰਗਰੇਜ਼ੀ ਉਹਦੀ ਹੁਣ ਮੈਂ ਦੇਖ ਲੈਣਾ ਇਹਦੀ ਉੱਪਰ ਲਿੰਕ ਪਾਇਆ ਉੱਥੋਂ ਹੀ ਪਤਾ ਲੱਗ ਜਾਣਾ ਕਿੰਨੇ ਕੁ ਵਿਊ ਆਉਂਦੇ ਨੇ ਕਿੰਨੀ ਕਣਕ ਹੈ ਨਾਲੇ ਜਿਹੜੇ ਮੈਨੂੰ ਇੰਟਰਵਿਊਆਂ ਤੇ ਪੁੱਛਦਾ ਸੀ ਨਾ ਬਾਈ ਅਮਰੀਕਾ ਵਾਲਾ ਸੀ ਮੈਂ ਸਾਰੀ ਇੰਟਰਵਿਊ ਕੀਤੀ ਕਿ ਤੂੰ ਕੁੜੀਆਂ ਨੂੰ ਖਿੱਚਦਾ ਰਹਿੰਦਾ ਤੁਸੀਂ ਕੁਆਸ਼ ਕੀ ਕਰਿਓ ਜਾਂ ਲੜ ਲਿਓ ਤੁਸੀਂ ਕੋਈ ਚੱਜਦਾ ਆਹ ਲਿਖਤੀ ਕਾਲਮ ਨਾਲ ਲਿਖਤਾ ਸ਼ਰੇਆਮ ਠੋਕਿਆ ਸ਼ਰੇਆਮ ਕਲਿੱਪ ਪਾਏ ਫੋਨ ਵੀ ਆ ਗਏ ਕੋਈ ਚੱਕਰ ਨੀ ਸੱਚ ਬੋਲਿਆ ਦੇਖ ਲੈਣੇ ਕਿੰਨੇ ਕੁ ਵਿਊ ਆਉਂਦੇ ਆ ਤੁਹਾਡੇ ਸਾਰਿਆਂ ਦੇ ਅਣਖਾਂ ਦੇ ਗੱਲਾਂ ਹੀ ਕਰਨੀਆਂ ਸੌਖੀਆਂ ਨੇ ਭਗਤ ਅੱਛਾ ਮੈਂ ਬੋਲਣਾ ਕਿਉਂ ਪੈ ਰਿਹਾ ਸਪੀਚ ਚ ਬਹੁਤ ਪਾਵਰ ਹੁੰਦੀ ਆ ਕਮਿਊਨੀਕੇਸ਼ਨ ਚ ਬਹੁਤ ਪਾਵਰ ਹੁੰਦੀ ਆ ਹੁਣ ਤਾਂ ਆਪਣੇ ਕੋਲ ਇੰਟਰਨੈਟ ਆ ਬੇਲੀਓ ਭਗਤ ਸਿੰਘ ਹੋਰੀ ਲੋਕਾਂ ਤੱਕ ਗੱਲਾਂ ਪਹੁੰਚਾਉਣ ਦੇ ਲਈ ਰਾਤ ਨੂੰ ਚੋਰੀ ਛਿਪੇ ਲਾਹੌਰ ਦੀਆਂ ਕੰਧਾਂ ਤੇ ਲਾ ਕੇ ਜਾਂਦੇ ਸੀ ਇਸ਼ਤਿਹਾਰ ਕਿ ਲੋਕੀ ਪੜ੍ਹਨਗੇ 100 ਨੀ ਪੜੂਗਾ 10 ਨੀ 2 ਪੜ੍ਹਨਗੇ ਮੋਟੀਵੇਟ ਹੋਣਗੇ ਸਾਡੇ ਨਾਲ ਜੁੜਨਗੇ ਦਿੱਤੇ ਸੀ ਸੁਨੇਹੇ ਜੋ ਲਾਹੌਰ ਦੀਆਂ ਕੰਧਾਂ ਤੇ ਡਰ ਡਰ ਕੇ ਸੀ ਪੜ੍ਹਦੀ ਅੰਗਰੇਜ਼ੀ ਸਰਕਾਰ ਮੇਰੇ ਗਾਣ ਦੀ ਲਾਈਨਾਂ ਨੇ ਕਦੇ ਗਾਇਆ ਨੀ ਕਦੇ ਫਿਊਚਰ ਚ ਟਾਈਮ ਲੱਗਾ ਗਾਵਾਂਗੇ ਪਰ ਮੈਨੂੰ ਲੱਗਾ ਟਾਈਮ ਆ ਗਿਆ ਉਹ ਡਰਦੇ ਸੀ ਵੀ ਕਿਤੇ ਸੁਨੇਹਾ ਨਾ ਦੇ ਦੇ ਕਰਤਾਰ ਸਿੰਘ ਸਰਾਭਾ 18 ਸਾਲ ਦੀ ਉਮਰ ਚ ਅਖਬਾਰ ਚ ਛਾਪਣ ਦੇ ਲਈ ਲਿਖ ਕੇ ਆਪਣੇ ਨੋਟਸ ਚੋਰੀ ਛਿਪੇ ਜਾਂਦਾ ਸੀ ਫਰਦੀ ਕਿਉਂ ਜਾਂਦਾ ਸੀ ਤਾਂ ਕਿ ਲੋਕਾਂ ਨੂੰ ਕਮਿਊਨੀਕੇਟ ਕਰ ਸਕੀਏ ਅੱਜ ਦੀ ਡੇਟ ਚ ਆਪਣੇ ਇੰਟਰਨੈਟ ਆ ਫੇਸਬੁੱਕ ਆ ਦੇ ਰਹੇ ਆਪਣੇ ਲੋਕ ਵੀ ਤੇ ਜਾਗਰੂਕ ਹੁਣ ਵੀ ਮਤਲਬ 1 ਲੱਖ ਬੰਦਾ ਦੇਖਣ ਲੱਗ ਪਿਆ ਹੋਣਾ ਮੈਂ ਕਹਿੰਦਾ ਚੱਲ ਜੇ 10 ਲੱਖ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ 10 ਲੱਖ ਬੰਦਾ ਗਾਹ 10 ਲੱਖ ਨੂੰ ਸ਼ੇਅਰ ਕਰੇ ਆਪਾਂ ਨੂੰ ਨੌਲੇਜ ਤਾਂ ਮਿਲ ਜੇ ਮੈਂ ਤਾਂ ਬਹੁਤ ਹੀ ਇੱਕ ਨਾ ਕਹਿੰਦੇ ਹੁੰਦੇ ਨਾ ਮੋਰਲ ਆਫ ਦਾ ਸਟੋਰੀ ਸਾਰ ਸ਼ਾਰਟ ਚ ਦੱਸਿਆ ਡੀਪ ਇੱਟਾਂ ਵੀਰੇ ਬਹੁਤ ਵੱਡੀਆਂ ਗੱਲਾਂ ਨੇ ਅੱਛਾ ਇੱਕ ਕਿਤਾਬ ਹੈ ਮਖੈਲ ਨੈਨੀ ਦੀ ਦ ਬੁੱਕ ਆਫ ਬੀਰਦਾਦ ਜੇ ਮੇਰੇ ਕਿਸੇ ਪੰਜਾਬੀ ਵੀਰ ਨੂੰ ਕਿਤਾਬ ਦਾ ਨਾਂ ਵੀ ਪਤਾ ਤਾਂ ਨਾ ਤਾਂ ਇੱਥੇ ਟਾਈਪ ਕਰ ਦਿਓ ਬਾਈ ਮੈਨੂੰ ਪਤਾ ਹੈ ਮੈਂ ਕਹੂੰਗਾ ਮੈਂ ਸਲੂਟ ਕਰਨ ਆਊਂਗਾ ਤੁਹਾਨੂੰ ਸਪੈਸ਼ਲ ਉਹ ਕਿਤਾਬ ਦੀ ਪੜ੍ਹਨ ਤੋਂ ਪਹਿਲਾਂ ਲਾਈਨਾਂ ਨੇ ਤਿੰਨ ਪਤਾ ਕੀ ਹੈ ਕਹਿੰਦਾ ਕੱਟ ਯੂਅਰ ਫਲੈਸ਼ ਆਪਣੇ ਮਾਸ ਨੂੰ ਕੱਟੋ ਕ੍ਰਸ਼ ਯੂਅਰ ਬੋਨਸ ਆਪਣੀਆਂ ਹੱਡੀਆਂ ਦਾ ਚੂਰਾ ਬਣਾ ਦਿਓ ਕਲੀਅਰ ਯੂਅਰ ਨੈਟ ਤੁਹਾਡੀਆਂ ਅੱਖਾਂ ਮੂਹਰੇ ਇੱਕ ਜਾਲਾ ਲੱਗਿਆ ਉਹਨੂੰ ਹਟਾ ਦਿਓ ਮਤਲਬ ਪਤਾ ਕੀ ਇਹਦਾ ਤੁਸੀਂ ਜੰਮੇ ਤੁਹਾਨੂੰ ਪੜ੍ਹਾਇਆ ਗਿਆ ਚਾਚਾ ਨਹਿਰੂ ਬਾਪੂ ਗਾਂਧੀ
ਤੁਹਾਡਾ ਚਾਚਾ ਬਣਾਤਾ ਉਹਨੂੰ ਬਾਪੂ ਬਣਾਤਾ ਗਾਂਧੀ ਜਿਨ੍ਹਾਂ ਨੇ ਸਾਡੇ ਭਗਤ ਸਿੰਘ ਨੂੰ ਮਰਵਾਏ ਜਿਨ੍ਹਾਂ ਨੇ ਪਾਕਿਸਤਾਨ ਅੱਡ ਕੀਤਾ ਪੰਜਾਬ ਚੋਂ ਪੰਜਾਬ ਦੀ ਵੰਡ ਕਰ ਗਏ ਇੰਡੀਆ ਦੀ ਵੰਡ ਨਹੀਂ ਕੀਤੀ ਉਹਨਾਂ ਨੂੰ ਐ ਸੀ ਵੀ ਜਿਹੜੇ ਮੁਸਲਮਾਨ ਨੇ ਸਿੱਖ ਇਹਨਾਂ ਦਾ ਏਕਾ ਬਹੁਤ ਹੈ ਇਹਨਾਂ ਨੂੰ ਵੀ ਸੀਟਾਂ ਇਹਨਾਂ ਨੂੰ ਇਹਨਾਂ ਇਹ ਇਹ ਰਲ ਕੇ ਰਹਿਣਗੇ ਤਾਂ ਪਤੰਤਰ ਜਿਹੜੇ ਨੇ ਇਹ ਇਹਨਾਂ ਨੂੰ ਪੋਲਿਟਿਕਸ ਚ ਜਗ੍ਹਾ ਦੇਣੀ ਪੈਣੀ ਇਹਨਾਂ ਨੂੰ ਪਾੜੋ ਭਗਤ ਸਿੰਘ ਹੁਣੀ ਮਰਵਾਤੇ ਗੋਰੇ ਤਾਂ ਮਾਰਨਾ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਯਾਰ ਵੀ ਬਈ ਬਹੁਤ ਬਗਾਵਤ ਬਹੁਤ ਹੋ ਜਾਣੀ ਆ ਵੀ ਯੂਥ ਆਈਕਨ ਆ ਨਾ ਬਈ ਸਾਡਾ ਆਈਕਨ ਕੌਣ ਹੈ ਪਤਾ ਹੀ ਹੈ ਤੁਹਾਨੂੰ ਕਲਾਕਾਰ ਨੇ ਸਾਡੇ ਆਈਕਨ ਭਾਵੇਂ ਫਨੀ ਹੋਵੇ ਭਾਵੇਂ ਸੀਰੀਅਸ ਹੋਵੇ ਉਹ ਕਹਿੰਦੇ ਮਾਰਨਾ ਨੀ ਕਹਿੰਦੇ ਨਹੀਂ ਮਾਰਨਾ ਪੈਣਾ ਗਾਂਧੀ ਅੜ ਗਿਆ ਉਹ ਕਹਿੰਦੇ ਚਾਚਾ ਨਹਿਰੂ ਬਾਪੂ ਗਾਂਧੀ ਇਹ ਤੁਹਾਡੇ ਹੱਡਾਂ ਚ ਰਚ ਗਏ ਤੁਹਾਨੂੰ ਮਾਸ ਚੀਰਨਾ ਪੈਣਾ ਆਪਣਾ ਇਹ ਹੱਡਾਂ ਚੋਂ ਕੱਢਣੇ ਪੈਣੇ ਆ ਹੱਡਾਂ ਚੋਂ ਕੱਢਣਾ ਪੈਣਾ ਜੋ ਤੁਹਾਨੂੰ ਛੋਟੇ ਹੁੰਦੇ ਤੋਂ ਕਿਤਾਬਾਂ ਚ ਪੜ੍ਹਾਇਆ ਗਿਆ ਉਹ ਸਾਰਾ ਮੈਨੂੰ ਸਾਰਾ ਡਿਜ਼ਾਈਨਡ ਸੀ ਸਾਰਾ ਕੁਝ ਡਿਜ਼ਾਈਨਡ ਸੀ ਜੋ ਜੋ ਇਹਨੂੰ ਸਕੂਲਾਂ ਪੜ੍ਹਾਉਣਗੇ ਉਹੀ ਸੱਚ ਮੰਨਣਗੇ ਉਹ ਭਗਤ ਸਿੰਘ ਦਾ ਚੈਪਟਰ ਤਾਂ ਇਹਨਾਂ ਨੂੰ ਮਜਬੂਰੀ ਚ ਪਾਉਣਾ ਪੈ ਗਿਆ ਲਾਂਟੀਆਂ ਨੂੰ ਉਧਮ ਸਿੰਘ ਦਾ ਮਜਬੂਰੀ ਚ ਪਾਉਣਾ ਪੈ ਗਿਆ ਕਰਤਾਰ ਸਿੰਘ ਸਰਾਪਾ ਫਿਰ ਪਿੱਛੇ ਲੱਗ ਗਏ ਕੱਟ ਯੂਅਰ ਫਲੈਸ਼ ਕ੍ਰੈਸ਼ ਯੂਅਰ ਬੋਨਸ ਤੁਹਾਡੇ ਹੱਡਾਂ ਚ ਸਲੇਵਰੀ ਰਚ ਗਈ ਤੁਹਾਡੇ ਹੱਡਾਂ ਚ ਰਚ ਗਿਆ ਅਸੀਂ ਜੁੱਤੀਆਂ ਖਾਣੀਆਂ ਅਸੀਂ ਏਕਾ ਨਹੀਂ ਕਰਨਾ ਅਸੀਂ ਇਹ ਕਰਨਾ ਹਿੰਦੂ ਆ ਸਿੱਖ ਆ ਇਹ ਸਿੱਖਾਂ ਚ ਵੀ ਉਹ ਫਲਾਨੀ ਜਾਤ ਦਾ ਫਲਾਨੀ ਜਾਤ ਦਾ ਉਹ ਹੱਡਾਂ ਚ ਰਚ ਗਿਆ ਹੱਡਾਂ ਨੂੰ ਚੂਰਾ ਬਣਾਓ ਕਹਿੰਦਾ ਫਿਰ ਜਾ ਕੇ ਜਿਹੜੀ ਤੁਹਾਡੀ ਅੱਖਾਂ ਦੇ ਮੂਹਰੇ ਜਾਲਾ ਬਣਿਆ ਨਾ ਉਹ ਹਟੂਗਾ ਤੁਸੀਂ ਆਪਣੀ ਨਜ਼ਰ ਮੈਂ ਕੁਛ ਦੇਖ ਹੀ ਨਹੀਂ ਰਹੇ ਤੁਸੀਂ ਦੇਖ ਰਹੇ ਹੋ ਜੋ ਉਹ ਤੁਹਾਨੂੰ ਦਿਖਾਉਣਾ ਚਾਹੁੰਦੇ ਆ ਤੁਹਾਡਾ ਬਾਟਾ ਭਰਿਆ ਹੋਇਆ ਪਹਿਲਾਂ ਖਾਲੀ ਕਰਕੇ ਆਓ ਫੇਰ ਕਿਤਾਬ ਖੋਲਿਓ ਸਾਰੇ ਤੁਹਾਡੇ ਖਾਨੇ ਨਹੀਂ ਪੈਣੀਆਂ ਤਾਂ ਮੇਰੀਆਂ ਗੱਲਾਂ ਉਸ ਕਿਤਾਬ ਨੂੰ ਇਹਨਾਂ ਨੇ ਵਰਲਡ ਵਾਰ ਤੋਂ ਪਹਿਲਾਂ ਲੰਡਨ ਚ ਬੈਨ ਕੀਤਾ ਕਿ ਲੋਕਾਂ ਦੀਆਂ ਅੱਖਾਂ ਖੁੱਲ ਜਾਣਗੀਆਂ ਸਾਡਾ ਤਾਂ ਪਲੈਨ ਹੀ ਹੋ ਰਿਹਾ ਉਸ ਕਿਤਾਬ ਨੂੰ ਕਦੇ ਫੇਮਸ ਹੋਣਾ ਹੀ ਨਹੀਂ ਦਿੱਤਾ ਮਖੈਲ ਲੈਮੀ ਨੂੰ ਭੱਜਣਾ ਪਿਆ ਲੈਮਰਨ ਛੱਡ ਕੇ ਕਦੇ ਕਿਤੇ ਛੱਡ ਕੇ ਜੂਲੀਅਨ ਅਸਾਂਜੇ ਨੂੰ ਕਿੰਨਾ ਭੱਜਣਾ ਪਿਆ ਸੱਚ ਬੋਲਦਾ ਸੀ ਨਾ ਹੁਣ ਲੱਗਦਾ ਸਾਨੂੰ ਵੀ ਕੁਛ ਨਾ ਕੁਛ ਕਰਨਾ ਪੈਣਾ ਜਿਵੇਂ ਅੰਦਰ ਵੜ ਗਏ ਸਾਨੂੰ ਵੀ ਭਜਾਉਣਗੇ ਪਰ ਅਸੀਂ ਭੱਜਦੇ ਨਹੀਂ ਅਸੀਂ ਅੜਾਂਗੇ ਜਿਹੜਾ ਜਿਹੜਾ ਨੌਲੇਜ ਵਾਲਾ ਬੰਦਾ ਉਹਨੂੰ ਖਤਮ ਕਰਨ ਦਾ ਪਲਾਨ ਹੈ ਇਹਨਾਂ ਦਾ ਜਿਹਦੇ ਚ ਵੜਕ ਹੈ ਜੁਰਤ ਹੈ ਬੋਲਣ ਦਾ ਸਾਰਾ ਕੁਛ ਛੱਡ ਕੇ ਮੈਂ ਸਿੱਪੀ ਬਾਈ ਨੂੰ ਅੱਜ ਮੈਸੇਜ ਕਰਕੇ ਡਿਆ ਮੈਂ ਕਿਹਾ ਬਾਈ ਜੱਸਾ ਪੂਰਾ ਅੱਗ ਨਾਲ ਬੋਲ ਰਿਹਾ ਇਹ ਨਹੀਂ ਡਰਦਾ ਬਾਈ ਬਣ ਕੇ ਅੱਗੇ ਪਿੱਛੇ ਚੋ ਚਾਰ ਅਸਲੇ ਵਾਲੀਆਂ ਗੱਡੀਆਂ ਰੱਖੋ ਵੀ ਇਹ ਸਾਰਿਆਂ ਦਾ ਕੁਛ ਨਹੀਂ ਪਤਾ ਬਾਈ ਕਹਿੰਦਾ ਟੈਨਸ਼ਨ ਨਾ ਲੈ ਤੂੰ ਸ਼ਾਸਤਰ ਨਾਲ ਰੱਖਣਾ ਪੈਣਾ ਇਹ ਕੁਛ ਵੀ ਕਰ ਸਕਦੇ ਆ ਐ ਨੀ ਤੁਰੇ ਫਿਰਦੇ ਜੇ ਅਸੀਂ ਇਕੱਲੇ ਜਾਵਾਂਗੇ ਨਾ ਅੱਗੇ ਪਿੱਛੇ ਚਾਰ ਗੱਡੀਆਂ ਵੀ ਅਸਲਾ ਆਊਗਾ ਦਿਖਾਉਂਦੇ ਨੀ ਅਸੀਂ ਦਿਖਾਉਂਦੇ ਨੀ ਤੇ ਆਪਣੇ ਬੰਦਿਆਂ ਤੇ ਚਲਾਉਂਦੇ ਨੀ ਲੋੜ ਪਊਗੀ ਚਲਾ ਵੀ ਦਾਂਗੇ ਐਡੀ ਗੱਲ ਨੀ ਆਹ 12 ਦਿਨ ਦਾ ਲਾਉਣਾ ਦੇਖੀ ਉੱਡਦੇ ਨੀ ਅਸੀਂ ਕੱਪੜੇ ਕੁਪੜੇ ਲੈ ਕੇ ਚੱਲੇ ਅਸੀਂ ਉਹ ਜੱਸਾ ਜੱਟ ਮੂਹਰੇ ਲੱਗਿਆ ਦੀਪ ਸਿੱਧੂ ਬਾਈ ਲੱਗਿਆ ਸਿੱਪੀ ਬਾਈ ਲੱਗਿਆ ਅਰਬ ਚੀਮਾ ਰਣਜੀਤ ਬਾਵਾ ਐਮੀ ਵਿਰਕ ਕਿਸਾਨ ਜਥੇਬੰਦੀਆਂ 31 ਦੀ 31 ਇੱਕ ਕਰਤੀਆਂ ਜਾਂ ਉਹ ਇੱਕ ਹੋ ਸਕਦੇ ਅਸੀਂ ਕਿਉਂ ਨਹੀਂ ਹੋ ਸਕਦੇ ਕਲਾਕਾਰ ਆਪਣਾ ਸਵਾਰ ਛੱਡ ਕੇ ਤੁਸੀਂ ਕਿਉਂ ਨਹੀਂ ਹੋ ਸਕਦੇ ਮੈਂ ਤਾਂ ਇਹ ਵੀ ਭੁੱਲ ਗਿਆ ਮੈਂ ਸਟੋਰੀ ਚ ਕਿੱਥੇ ਤੱਕ ਪਹੁੰਚਿਆ ਸੀਗਾ ਬਾਈ ਮੇਰੇ ਤਾਂ ਯਾਰ ਬਾਹਾਂ ਦੇ ਬਾਲ ਹੀ ਖੜੇ ਹੋਈ ਜਾਂਦੇ ਮਤਲਬ ਹਲੂਣਾ ਨੀ ਹੁੰਦਾ ਵੀ ਹਲੂਣਾ ਦੇਣਾ ਕਿਸੇ ਨੂੰ ਭਾਈ ਤੇ ਅੱਜ ਤੱਕ ਤਾਂ ਹੀ ਨੀ ਬੋਲਿਆ ਮੈਂ ਲੱਗਦਾ ਸ਼ਾਇਦ ਅੱਜ ਹੀ ਬੋਲਣਾ ਸੀ ਤੇ ਅੱਜ ਤੋਂ ਬਾਅਦ ਦੁਬਾਰਾ ਨੀ ਬੋਲਣਾ ਅਸੀਂ ਸੰਘਰਸ਼ ਚੱਲੇ ਆ ਇਹਨਾਂ ਚ ਗੈਰਤ ਹੋਊਗੀ ਆ ਦੇਖ ਲੈਣਾ ਉੱਪਰ ਗਾਣੇ ਦਾ ਮੈਂ ਤੁਹਾਨੂੰ ਤਾਂ ਹੀ ਕਿ ਗਾਣੇ ਦਾ ਲਿੰਕ ਪਾ ਦੇਖਦੇ ਕਿੰਨੇ ਜਾਣੇ ਗਾਣੇ ਦੇ ਵਿਊ ਕਰਦੇ ਕਿੰਨੇ ਕਮੈਂਟ ਕਰਦੇ ਕਰੋ ਮਿਲੀਅਨ ਕਮੈਂਟ ਸਾਲਿਓ ਹੁਣ ਕਰੋ ਪੰਜਾਬ ਨੂੰ ਲੋੜ ਹੈ ਆਪਣੇ ਬਾਬੇ ਮਰ ਗਏ ਯਾਰ ਸ਼ਹੀਦੀਆਂ ਦੇਤੀਆਂ ਅਸੀਂ ਨੀ ਲੜਾਈ ਲੜ ਸਕਦੇ ਉਹਨਾਂ ਨੂੰ ਆਪਣੇ ਪੁੱਤ ਪਿਆਰੇ ਨਹੀਂ ਸੀ ਉਹਨਾਂ ਦੇ ਘਰ ਦੀ ਲੜਾਈ ਸੀ ਜਾਂ ਭਗਤ ਸਿੰਘ ਦੇ ਘਰ ਦੀ ਲੜਾਈ ਸੀ ਜਾਂ ਸੰਤਾਂ ਦੇ ਘਰ ਦੀ ਲੜਾਈ ਸੀ ਨਹੀਂ ਮੈਂ ਉਹੀ ਮੈਂ ਪੋਸਟ ਵੀ ਪਾਈ ਸੀ ਤਿਹਾੜ ਜੇਲ੍ਹ ਚ ਸਿੰਘ ਆ ਜਿਹੜੇ 25-25-30-30 ਸਾਲ ਹੋ ਗਏ ਯਾਰ ਅਸੀਂ ਹੁਣ ਕੋਰੋਨਾ ਦਾ ਲੋਕਡਾਊਨ ਹੋਇਆ ਜਾਨ ਨਿਕਲ ਗਈ ਲੋਕਾਂ ਦੀ ਫੋਨ ਹਰ ਇੱਕ ਦੇ ਹੱਥ ਚ ਸੀ ਸਾਰਾ ਕੁਛ ਸੀ ਜਾਨ ਨਿਕਲ ਗਈ ਹਾਏ ਰੱਬਾ ਕਦੋਂ ਬਾਹਰ ਨਿਕਲੀਏ ਤੇ ਜਿਹੜੇ ਜੇਲ੍ਹਾਂ ਚ ਸਿੰਘ ਆ ਸਾਡੇ ਲਈ ਆ ਉਹਨਾਂ ਦੀ ਦੇਖੋ 25-25-30-30 ਸਾਲ ਜਵਾਨੀਆਂ ਨਿਕਲ ਗਈਆਂ ਯਾਰ ਉਹ ਵੀ ਸੋਚਦੇ ਹੋਣਗੇ ਕਿਹਨਾਂ ਲਈ ਕੁਰਬਾਨੀਆਂ ਕੀਤੀਆਂ ਯਾਰ ਮਜ਼ਾਕ ਦੀ ਗੱਲ ਨਹੀਂ ਮਜ਼ਾਕ ਦੀ ਗੱਲ ਨਹੀਂ ਬਈ ਸੀਰੀਅਸ ਕਹਿਣਾ ਹਨਾ ਭਈ ਇਹ ਕੌਮ ਨਹੀਂ ਦੇਣਾ ਦਿੰਦੀ ਉਹਨਾਂ ਦਾ ਜਸਵੰਤ ਸਿੰਘ ਖਾਲੜਾ ਜੀ ਉਹਨਾਂ ਨੇ ਸ਼ਰਮ ਆਉਣੀ ਚਾਹੀਦੀ ਹੈ ਯਾਰ ਖਾਲੜਾ ਸਾਹਿਬ ਦੀ ਘਰ ਨੂੰ ਹਲਾਤ ਇਹਨਾਂ ਨੇ
ਉਹਨਾਂ ਨੂੰ ਕੀ ਸੀ, ਉਹ ਕੈਨੇਡਾ ਆਏ ਸੀ 3 ਮਹੀਨੇ ਪਹਿਲਾਂ ਜਦੋਂ ਉਹਨਾਂ ਨੂੰ ਚੱਕਿਆ ਪੰਜਾਬ ਪੁਲਿਸ ਨੇ 3 ਮਹੀਨੇ। ਹੁਣ ਕਈ ਪੋਲੀਟੀਸ਼ੀਅਨ ਡਰਾਮੇ ਕਰੀ ਜਾਂਦੇ ਜੀ, ਅਸੀਂ ਐਕਸਟਰਾ ਡਰਾਮੇ, ਤੁਸੀਂ ਲੱਗੋ ਯਾਰ ਖੜੋ, ਆਉਣਾ ਉੱਥੇ ਸੀ ਸ਼ੰਭੂ ਬਾਰਡਰ ਤੇ ਖੜੇ ਹੋ ਯਾਰ ਮੂਹਰੇ ਆ ਕੇ, ਜੇ ਇੰਨੀ ਜੋਤ ਹੈ ਜਾਂ ਇੰਨੇ ਸੱਚੇ ਹੋ। ਕੋਈ ਆਪਣੇ ਅਰੈਸਟ ਹੋਣ ਦੀਆਂ ਫੋਟੋ ਸ਼ੇਅਰ ਕਰੀ ਜਾਂਦਾ, ਕੋਈ ਕੁਛ ਕਰੀ, ਸਾਰੇ ਡਰਾਮੇ ਕਰੀ ਜਾਂਦੇ ਆ। ਉਹ ਡਰਾਮੇ ਕਰਨ ਦਾ ਟਾਈਮ ਆ ਯਾਰ, ਪਹਿਲਾਂ ਅਸੀਂ ਵੇਚ ਕੇ ਖਾ ਗਏ। ਗੰਗੂ ਤੇਲੀ ਨਾ ਬਣਾਓ, ਗੰਗੂ ਤੇਲੀ ਨਾ ਬਣਾਓ ਵੀਰਿਓ, ਤੁਸੀਂ ਵੀ ਪੰਜਾਬ ਦਾ ਦਿੱਤਾ ਹੀ ਖਾਂਦੇ ਹੋ, ਨਾ ਬਣੋ। ਇਤਿਹਾਸ ਦੁਹਰਾਇਆ ਜਾ ਰਿਹਾ, ਜੇ ਇਸ ਵਾਰ ਢਾ ਲੱਗ ਗਈ ਫੇ ਨੀ ਕੁਛ ਹੁੰਦਾ ਨਾ, ਸਾਡੇ ਦਿਲ ਨਾ ਤੋੜ ਦਿਓ। ਅਸੀਂ ਘਰ ਬਾਰ ਛੱਡ ਕੇ ਆਉਣ ਲੱਗੇ ਹਾਂ ਮੈਦਾਨ ਚ, ਸਾਡਾ ਵੀ ਪਿੱਛੇ ਬਹੁਤ ਕੁਛ ਹੈ ਬਾਈ। ਜਿਨ੍ਹਾਂ ਨੂੰ ਨਹੀਂ ਪਤਾ, ਜਿੰਮੀ ਬਾਈ ਦੀ ਸਾਰੀ ਫੈਮਿਲੀ ਪਰਿਵਾਰ ਅਮਰੀਕਾ ਸੈੱਟ ਆ, ਇਹ ਵੀ ਸਾਰਾ ਘੁੰਮਿਆ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਵਾਪਸ ਇੰਡੀਆ ਗਿਆ। ਇਹ ਹੁਣ ਪਿੱਟਦਾ ਯਾਰ, ਇਹਨੂੰ ਇਹਦਾ ਕੀ ਆ, ਇਹ ਤਾਂ ਚੰਗੀ ਭਲੀ ਰੋਟੀ ਖਾ ਸਕਦਾ ਆ, ਕੋਈ ਦਿੱਕਤ ਹੀ ਨੀ ਯਾਰ ਇੰਦੀ। ਕੀ ਆ ਆਪਣੇ ਜੇ ਯਾਰ ਗੈਰਤ ਆ, ਆਪਾਂ ਨਹੀਂ, ਆਪਾਂ ਯਾਰ ਬਾਹਰ ਅਸਲ ਚ ਚੱਕਰ ਪਤਾ ਕੀ ਆ, ਇੰਡੀਆ ਰਹਿ ਕੇ ਪੰਜਾਬ ਰਹਿ ਕੇ ਪੰਜਾਬ ਦੀ ਐਨੀ ਤਾਂ ਪਤਾ ਹੀ ਨੀ। ਜਦੋਂ ਬਾਹਰ ਜਾਂਦੇ ਆ ਨਾ, ਕਿਤੇ ਘੁੰਮਣ ਫਿਰਨ ਜਾਂਦੇ ਆ ਜਾਂ ਕਿਤੇ ਸ਼ੂਟ ਜਾਂਦੇ ਆ, ਸ਼ੋਅ ਤੇ ਜਾਂਦੇ ਆ, 2 ਮਹੀਨੇ ਬਾਅਦ ਜੀ ਜਾ ਕੱਚਾ ਹੋਣ ਲੱਗ ਪੈਂਦਾ। ਯਾਰ ਮੈਂ ਤੇਰੇ ਕੋਲ ਸਰੀ ਸੀਗਾ, ਉਦੋਂ ਹੀ ਮੈਨੂੰ ਆਇਆ ਸੀ ਯਾਰ ਚੱਲੀਏ ਯਾਰ। ਮੇਰੇ ਘਰਦੇ ਕਹਿੰਦੇ, ਮੈਂ ਅਮਰੀਕਾ ਤੋਂ ਇੰਡੀਆ ਆਉਣਾ ਸੀ, ਕਹਿੰਦੇ ਟੋਰਾਂਟੋ ਆ ਜਾਂਦੇ ਆ ਹਨਾ ਵੀ ਐਂ ਕਰਕੇ, ਤੇ ਮੈਂ ਕਿਹਾ ਯਾਰ ਤੁਸੀਂ ਇੰਡੀਆ ਚਲੇ ਗਏ, ਤੋਂ ਬਾਅਦ ਦੀਵਾਲੀ ਤੇ ਆਪਾਂ ਇਕੱਠੇ ਜਾਣਾ ਸੀ, 5 ਸਾਲ ਬਾਅਦ ਇੰਡੀਆ ਇਕੱਠੇ ਹੋਣਾ ਸੀ, ਠੀਕ ਆ। ਤੇ ਕਹਿੰਦੇ ਦੀਵਾਲੀ ਤੇ ਇੰਡੀਆ ਆਉਣਾ, ਮੈਂ ਕਿਹਾ ਮੰਮੀ ਤੁਸੀਂ ਸਿੱਧਾ ਇੰਡੀਆ ਪਹੁੰਚੋ, ਵੀ ਮੈਂ ਵੀ ਆਉਣ ਲੱਗਾ, ਮੇਰਾ ਵੀ ਜੀ ਨੀ ਲੱਗਦਾ ਵੀ ਮੈਂ ਆਉਣ ਲੱਗਾ। ਮੈਂ ਇੱਥੇ ਆ ਗਿਆ, ਅਪ੍ਰੈਲ ਚ ਜਾਣਾ ਸੀ ਵਾਪਸ ਹਨਾ, ਕੋਈ ਸ਼ੋਅ ਸੀ ਨਾਲੇ ਸ਼ੂਟ ਸੀ, ਚਲੋ ਲਾਕਡਾਊਨ ਲੱਗ ਗਿਆ, ਇੱਥੇ ਰਹਿ ਗਿਆ। ਤੇ ਪੜ੍ਹੇ ਚੀਜ਼ਾਂ ਹੀ ਪੜ੍ਹੀਆਂ, ਮੈਂ ਕਿਹਾ ਚੱਲ 1-2 ਗਾਣੇ ਇੰਡੀਆ, ਮੈਂ ਸਮਝੇ ਬੜੇ ਚਾਅ ਨਾਲ ਸ਼ੂਟ ਕੀਤਾ, ਮੈਂ ਕਿਹਾ ਪਿੰਡਾਂ ਚ ਕਰਦੇ ਆ ਯਾਰ ਇਹ ਸਾਰਾ, ਇਹਦੀ ਵੈਲਿਊ ਤਾਂ ਸਾਨੂੰ ਪਤਾ ਹੀ ਨੀ ਲੱਗਾ ਕਦੇ ਹਨਾ, ਵੀ ਐਂ ਕਰਕੇ ਜਵਾਨੀ ਚ ਅਸੀਂ ਉਹੀ ਚੱਕ ਚ, ਪਹਿਲਾਂ ਇੰਟਰਨੈਟ ਆ ਗਿਆ, ਉਹਦੀ ਆਹ ਕਾਰ ਲੈ ਲਈਏ, ਉਹ ਕਾਰ ਲੈ ਲਈਏ, ਸਭ ਕੁਝ ਚਾਅ ਪੂਰੇ ਕੀਤੇ ਹੋਏ ਨੇ, ਸਭ ਕੁਝ ਹੰਢਾਇਆ ਹੋਇਆ। ਪਰ ਹੁਣ ਟਾਈਮ ਆ ਗਿਆ ਓਲਡ ਸਕੂਲ ਜਿਹਨੂੰ ਕਹਿੰਦੇ ਹੁੰਦੇ ਆ ਨਾ, ਟੌਪ ਕਲਾਸ ਦੇਸੀ, ਮੈਂ ਵਰਡ ਲਿਖਿਆ ਸੀ 2011 ਚ, ਮੈਂ ਕਿਹਾ ਕਿਉਂ ਲਿਖਿਆ, ਹੁਣ ਦੱਸਾਂਗੇ ਇਹਨਾਂ ਨੂੰ ਟੌਪ ਕਲਾਸ ਦੇਸੀ ਕੀ ਹੁੰਦਾ। ਅਸੀਂ ਨਹੀਂ ਛੱਡਦੇ ਆਪਦੀ ਮਿੱਟੀ, ਅਸੀਂ ਨਹੀਂ ਛੱਡਦੇ ਆਪਦੀ ਹੋਂਦ, ਅਸੀਂ ਨਹੀਂ ਛੱਡਣੇ ਟਰੈਕਟਰ, ਅਸੀਂ ਨਹੀਂ ਛੱਡਣੇ ਸਵਾਗੇ। ਮੈਨੂੰ ਵੀ ਕਈ ਕਹਿੰਦੇ ਰਹਿੰਦੇ ਆ ਵੀ ਤੂੰ ਭੁੱਲ ਜਾਓ ਆਪਣੀ ਵੀਡੀਓ ਚ, ਜਾਂ ਹੁਣ ਤੂੰ ਰੇਡੀਓ ਖੋਲਿਆ ਉੱਥੇ ਥੋੜੀ ਮਤਲਬ ਥੋੜੀ ਅਪਗ੍ਰੇਡ ਕਰ ਆਪਣੀ ਭਾਸ਼ਾ, ਤੂੰ ਬਾਲਾ ਹੀ ਦੇਸੀ ਆ ਬਾਈ, ਇਹ ਨੀ ਨਿਕਲਦਾ ਅੰਦਰੋਂ, ਇਹ ਤਾਂ ਇੱਦਾਂ ਹੀ ਰਹੂ ਦੇਸੀ ਬਣ। ਇਹ ਤਾਂ ਮੈਂ ਤਾਂ ਪੰਜਾਬੀ ਐਂ ਬੋਲੂ ਯਾਰ, ਐਂ ਲਿਖਾਂਗੇ ਵੀ, ਅੱਜ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟਾਂ ਵੀ ਪੰਜਾਬੀ ਚ ਮਾਵਾਂਗੇ, ਕੋਈ ਚੱਕਰ ਨੀ, ਟਾਈਪ ਕਰਨ ਨੂੰ ਵੱਧ ਟਾਈਮ ਲੱਗਦਾ। ਅਸੀਂ ਤਾਂ ਕਿਊਬਾ ਬਣਾਉਣਾ, ਕਿਊਬਾ ਇੱਥੇ ਓਲਡ ਸਕੂਲ ਚੱਲੂ, ਤੁਹਾਨੂੰ ਬਣ ਨੀ ਜਾਣਾ ਸਾਰੇ ਇੱਥੇ, ਅਸੀਂ ਤੁਸੀਂ ਸਾਡੇ ਜਵਾਕਾਂ ਨੂੰ ਨਵੀਆਂ ਨਵੀਆਂ ਲੇਟੈਸਟ ਚੀਜ਼ਾਂ ਦੇਖ ਕੇ ਪੱਟਣ ਨੂੰ ਫਿਰਦੇ ਹੋ, ਐ ਨੀ ਵੀਰਿਓ, ਜਦ ਤੱਕ ਅਸੀਂ ਚਾਹੁੰਦੇ ਹਾਂ ਆਵਾਜ਼ ਚੱਕੀ ਜਾਵਾਂਗੇ, ਫੜ ਫੜ ਕੇ ਘਰੋਂ ਕੱਢ ਕੱਢ ਕੇ ਸੁਧਾਰਾਂਗੇ ਇਹਨਾਂ ਨੂੰ, ਸਾਡੇ ਜਵਾਕ ਨੇ, ਇਹ ਸਾਡੇ ਭਾਈ ਨੇ ਛੋੜਿਆ ਸੀ, ਕਿਵੇਂ ਪਕੜਨ ਦੇ ਦੀਏ ਯਾਰ। ਨਹੀਂ ਦਿੰਦੇ ਪੱਟੋ, ਸਾਡੇ ਜੋ ਪੱਟਣਾ ਬੜੇ ਆਏ ਗਏ ਮੋਦੀ ਸ਼ੋਦੀ, ਇੱਥੇ ਅਸੀਂ ਮੁਗਲ ਨਹੀਂ ਛੱਡੇ, ਤੁਸੀਂ ਸਾਰੇ ਕੀ ਚੀਜ਼ਾਂ ਹੋ, ਹੌਲੀ ਲੈ ਕੇ ਸਿੰਘ ਦੀ ਬਣ ਕੇ ਆ ਜਾਣੀ ਹੈ, ਪਤਲੂਣ ਗਿੱਲੀ ਹੋ ਜਾਣੀ ਆ, ਕੋਈ ਨੀ ਬਣ ਦਿੰਦਾ। ਰਿਲਾਇੰਸ ਰਿਲੋਇੰਸ ਆ, ਰਿਲਾਇੰਸ ਵਾਲਿਆਂ ਨੇ ਫੋਨ ਕਰਤਾ, ਆ ਕਹਿੰਦੇ ਸਾਨੂੰ ਯਾਰ ਸਿਕਿਉਰਿਟੀ ਦਿਓ ਸਾਡੇ ਪੰਪਾਂ ਨੂੰ ਮਾਟਾਂ ਨੂੰ, ਉਹ ਸਾਰੇ ਸਿਕਿਉਰਿਟੀ ਸਕਾਟੀ ਲੋੜ ਨੀ, ਤੁਹਾਡੇ ਬਣਨਾ ਹੀ ਨੀ ਕਿਸੇ ਨੇ, ਤੁਹਾਨੂੰ ਬੰਦ ਹੀ ਕਰਨੇ ਪੈ ਜਾਣੇ ਆ। ਐਡੀ ਛੇਤੀ ਨੀ ਸੀ ਆਪਣੀ ਯੂਥ ਨੂੰ ਪਾਉਂਦੇ ਵਾਇਲੈਂਸ ਚ, ਸਾਡੇ ਮਾਵਾਂ ਦੇ ਪੁੱਤ ਨੇ ਐਡੀ ਛੇਤੀ ਨੀ ਕਿਸੇ ਨੂੰ ਮਾਰ ਦਿੰਦੇ, ਇਹ 84 ਨੀ, ਇਹ ਹੁਣ ਆਜ਼ਾਦੀ ਦੀ ਲੜਾਈ ਨੀ, ਅਸੀਂ ਮਾਰਨ ਦੇ ਦਾਂਗੇ ਤੁਹਾਨੂੰ ਮਾਰਾਂਗੇ। ਆਖੇ ਜੀ ਗਾਂਧੀ ਨੇ ਚਰਖਾ, ਗਾਂਧੀ ਨੇ ਹਿੰਸਾ ਦਾ ਦਿੱਤਾ, ਇੱਧਰਲੀ ਚਪੇੜ ਵੱਜਦੀ ਹੈ, ਇੱਧਰਲਾ ਮੂੰਹ ਕਰ ਦੋ ਸਾਰਿਆਂ ਨੇ, 76 ਮਾਰਾਂਗੇ ਯਾਰ, ਥੋੜੀ ਇੱਕ ਪਾਵਰ ਦੇ ਕੇ ਹੱਥ ਲਾ ਕੇ ਦਿਖਾਓ, ਹਵਾ ਵੱਲ ਚੱਕੋ, ਸਾਡੀ ਵੱਲ ਚੱਕੋ ਹਵਾ ਵੱਲ, ਸਾਰੇ ਥੱਪੜ ਮਾਰਾਂਗੇ, ਦੂਜਾ ਹੱਥ ਕਰ ਦੋ, ਦੂਜਾ ਦੂਜੀ ਗੱਲ ਇਹਨੂੰ ਕਰ ਦੋ, ਆ ਜਾਓ ਦਿੰਦੇ ਤੁਹਾਨੂੰ ਸਰੋਪਾ, ਥੱਪੜ ਬੈਠੇ ਇੱਥੇ ਬਾਈ, ਸਿੱਧੀ ਚਰਖਾ ਕੱਟਿਆ ਸੀ, ਕਟਾਉਣੇ ਚਰਖਾ ਤੁਹਾਨੂੰ। ਨਹੀਂ ਨਹੀਂ ਉਹ ਵੀ ਪਾਈ ਉਹ ਗਾਂਧੀ ਦੀ 1930 ਚ, ਕਿੱਦਾਂ ਰੇਹੜੀ ਚ ਨਾਲ 4 ਬੋਡੀ ਗਾਰਡ ਆਉਂਦੇ ਯਾਰ, ਕਿੱਥੋਂ ਗਾਂਧੀ ਹੁਣੀ ਆਜ਼ਾਦੀਆਂ, ਆਜ਼ਾਦੀਆਂ ਵਾਲੇ ਕਿੱਥੋਂ ਇੰਨੀਆਂ ਸੁੱਖ ਸਹੂਲਤਾਂ ਹੈ ਦਿੰਦੇ ਤੁਹਾਨੂੰ। ਲੋਕੀ ਕਹਿੰਦੇ ਤੇਰਾ ਚੱਕਰ ਚੱਲਿਆ, ਤੂੰ ਬੋਲਦਾ ਨੂੰ ਡਰ ਗਿਆ, ਉਹ ਮੇਰਾ ਡਰਿਆ ਨੀ, ਮੇਰਾ ਲੈਵਲ ਨੀ ਸੀ ਉਹ, ਜੇ ਮੈਂ ਡਰਿਆ ਹੁੰਦਾ ਅੱਜ ਸਰਕਾਰ ਦੇ ਖਿਲਾਫ਼ ਨਾ ਬੋਲਦਾ, ਮੇਰੇ ਮਾਪਿਆਂ ਦਾ ਬਾਹਰੋਂ ਫੋਨ ਆ ਜਾਣਾ, ਕਹਿੰਦਾ ਤੂੰ ਇੰਨਾ ਬੇਵਕ ਬੋਲ ਪਿਆ, ਪੁੱਤ ਆਪਣਾ ਖਿਆਲ ਰੱਖੀ, ਤੂੰ ਤਾਂ ਇੱਧਰ ਆਉਣਾ ਸੀ ਸਾਡੇ ਕੋਲੇ,
ਉਹੀ ਮੈਂ ਕਹਿਣਾ ਵੀ ਤੂੰ ਤਾਂ ਯਾਰ ਪੰਜਾਬ ਚ ਬੈਠਾ ਆ, ਇੰਨਾ ਕੁਛ ਮਤਲਬ ਜ਼ਰੂਰਤ ਚਾਹੀਦੀ ਭਰਾਵਾ ਹੈਗੀ ਆ, ਖਾਣ ਦੀ ਵਾ ਤੇ ਲਾਉਣ ਦੀ ਵੀ ਆ, ਪਰ ਇਹ ਆ ਪੰਜ ਸੱਤ ਸਿੱਟ ਕੇ ਮਰੂ ਅਈਏ ਜੋ ਹੈਗਾ। ਪਹਿਲੀ ਗੱਲ ਤੁਸੀਂ ਬਣ ਨਹੀਂ ਦੇਣੇ, ਇਹਨਾਂ ਨੂੰ ਲੱਗਦਾ ਕਿ ਅਸੀਂ 84 ਅੰਗ ਹਿੰਦੂਆਂ ਨੂੰ ਸਿੱਖਾਂ ਨਾਲ ਲੜਾ ਦਾਂਗੇ। ਇਹ ਤਾਂ ਅੱਡ ਨੇ ਵੀਰੇ, ਸਾਡੇ ਭਾਈ ਨੇ, ਸਾਡੇ ਨਾਲ ਖੜਨਗੇ ਉਹ, ਅਸੀਂ ਘਰੇ ਜਾ ਕੇ ਲੈ ਕੇ ਆਵਾਂਗੇ, ਸਾਡੇ ਭਾਈ ਨੇ, ਅਸੀਂ ਉਹਨਾਂ ਦੀ ਉਹਨਾਂ ਵੱਲ ਵੀ ਕਿਸੇ ਨੂੰ ਝਾਕ ਤੇ ਉਹ ਸਾਡੇ ਵੱਲ ਨੀ ਕਿਸੇ ਨੂੰ ਝਾਕਣ ਦਿੰਦੇ, ਜਾ ਇਕੱਠੇ ਹੋ ਗਏ ਅਸੀਂ, ਕਰ ਲੋ ਜੇ ਕਰਨਾ, ਲੜਾ ਲੋ ਸਾਨੂੰ, ਨਾ ਨਹੀਂ ਲੜਦੇ ਅਸੀਂ, ਸਾਲੇ ਲੜਾਉਣ ਨੂੰ ਫਿਰਦੇ ਸਾਨੂੰ। ਇਹ ਹੁਣ ਛੱਤਾ ਬਣ ਗਿਆ ਮਧੂ ਮੱਖੀਆਂ ਦਾ, ਕੁੱਤਾ ਨਾ ਸਮਝ ਲਿਓ, ਇਹ ਬੱਟਾ ਮਾਰਗੇ ਪੱਥਰ ਮਾਰਗੇ ਭੱਜ ਜਾਣਗੇ, ਅਸੀਂ ਇਕੱਠੇ ਹੋ ਕੇ ਆ ਜਾਣਾ, ਕਿਉਂਕਿ ਉਹ ਵੀ ਇਸੇ ਮਿੱਟੀ ਚ ਪਲੇ ਆ। ਕੀ ਹੋਇਆ, ਖੇਤੀ ਨੀ ਕਰਦੇ, ਕੀ ਹੋਇਆ, ਬਿਜ਼ਨਸ ਕਰਦੇ ਨੇ, ਇਸੇ ਮਿੱਟੀ ਚ ਪਲੇ ਨੇ। ਭੁਲੇਖਾ ਨਾ ਖਾ ਜਾਓ, ਉਹ ਭੁੱਲਿਓ, ਇੱਕ ਜਣਾ ਪਹਿਲਾਂ ਭੁਲੇਖਾ ਖਾ ਗਿਆ ਸੀ, ਠੋਕਦਾ ਸੀ ਅਗਲਿਆਂ ਨੇ, ਹੁਣ ਨਾ ਤੁਸੀਂ ਖਾ ਜਾਓ। ਸਾਡੇ ਹਿੰਦੂ ਵੀਰ ਸਭ ਤੋਂ ਵੱਧ ਤੱਤੇ ਹੋਣਗੇ, ਦੇਖਿਓ ਸਹੀ ਯਾਰ, ਅਸੀਂ ਇਕੱਠੇ ਹੀ ਆ। ਸਾਡੇ ਬਾਬਿਆਂ ਨੇ ਸ਼ਹੀਦੀਆਂ ਇਕੱਲੀਆਂ ਸਿੱਖਾਂ ਲਈ ਨਹੀਂ ਦਿੱਤੀਆਂ, ਹਿੰਦੂਆਂ ਨੇ ਵੀ ਦਿੱਤੀਆਂ, ਬਰਾਬਰ ਰੱਖਿਆ, ਤੇ ਅਸੀਂ ਵੀ ਬਰਾਬਰ ਹੀ ਰੱਖਦੇ, ਉਹ ਵੀ ਸਾਨੂੰ ਬਰਾਬਰ ਰੱਖਦੇ ਆ, ਜੇ ਲੋੜ ਪਈ ਉਹ ਵੀ ਸਾਡੇ ਲਈ ਖੜਜਣਗੇ, ਐਡੀ ਗੱਲ ਨੀ ਹੈਗੀ। ਭਾਈ ਨੇ ਸਾਡੇ ਸਾਰੇ, ਭੈਣਾਂ ਨੇ, ਉਹਨਾਂ ਦੀਆਂ ਧੀਆਂ ਭੈਣਾਂ ਵੀ ਸਾਡੀਆਂ, ਸਾਰੇ ਤੁਸੀਂ ਹਵਾ ਵੱਲ ਦੇਖੋ, ਸਾਨੂੰ ਡਰਦੇ ਹਾਂ ਅਸੀਂ। ਇਹ ਪੁਰਾਣੀਆਂ ਸਕੀਮਾਂ ਹੁਣ ਨੀ ਚੱਲਣੀਆਂ ਪੁੱਤਰੋ, ਦਿਮਾਗ ਬਰਾਬਰ ਖੜੇ ਕਰਾਂਗੇ, ਤੁਹਾਡੇ ਜਿਹੜਾ ਦਿਮਾਗ ਹੈ ਨਾ ਉਹਦਾ ਬਰਾਬਰ ਖੜੇ ਕਰਾਂਗੇ। ਜੁੱਤੀਆਂ ਆ ਗਏ ਤੁਹਾਡੇ, ਤੁਸੀਂ ਸਾਰੇ ਮੂੰਹ ਨੀ ਕਰਦੇ ਇੱਧਰ ਨੂੰ, ਤੁਸੀਂ ਮੋਥਲ ਨੀ ਟੱਪਣਾ, ਤੁਸੀਂ ਗੱਲ ਕਰਦੇ ਹੋ ਪੰਜਾਬ ਚ ਵੜਨ ਦੀ, ਤੁਹਾਨੂੰ ਮੋਥਲ ਨੀ ਟੱਪਣ ਦਿੰਦੇ। ਹਰਿਆਣੇ ਵਾਲੇ ਵੀ ਤੱਤੇ ਹੋਏ ਫਿਰਦੇ ਆ, ਉਹ ਵੀਰੋ ਉਹ ਮੇਰਾ ਮੇਰੀ ਗੱਲ ਸੁਣ ਲਓ ਓਏ, ਉਹ ਜਿਹੜੇ ਕਮੈਂਟ ਕਮੁੰਟ ਜੇ ਕਰਦੇ ਨੇ ਵਾਹਵਾ, ਮੈਨੂੰ ਵੀ ਬਹੁਤ ਕਰਦੇ ਰਹਿੰਦੇ ਨੇ ਜੀ, ਆਪ ਲੈਣਾ, ਉਹ ਵੀਰੋ ਤੁਹਾਡੀ ਲੋੜ ਆ ਯਾਰ, ਪੰਜਾਬ ਨੂੰ ਲੋੜ ਹੈ, ਤੁਹਾਡੇ ਮਾਂ ਪਿਓ ਨੂੰ ਲੋੜ ਹੈ, ਤੁਹਾਡੀ ਗਾਂਹ ਵਾਲੀਆਂ ਪੁਸ਼ਤਾਂ ਨੂੰ ਲੋੜ ਹੈ, ਖੜ ਜਾਓ। ਜਿਹੜੇ ਬਾਹਰ ਨਹੀਂ ਆ ਸਕਦੇ ਕਮੈਂਟ ਕਰੋ, ਇਹਨਾਂ ਨੂੰ ਗਾਲਾਂ ਕੱਢੋ, ਇਹਨਾਂ ਨੂੰ ਦੱਸੋ ਅਸੀਂ ਤੱਤੇ ਬੈਠੇ ਹਾਂ, ਪਾੜ ਦਾਂਗੇ। ਜਿਹੜੇ ਮਿਲੀਅਨ ਕਮੈਂਟ ਕਰਦੇ ਨਾ ਗਾਣਿਆਂ ਦੇ ਪਿੱਛੇ, ਘਰੋਂ ਪੰਜ ਪੰਜ ਮਿਲੀਅਨ ਦੀ ਲੋੜ ਹੈ ਜੀ ਯਾਰ, ਕਰੋ ਇੱਕ ਜਣਾ ਪੰਜ ਪੰਜ ਕਮੈਂਟ। ਜਿਹੜਾ ਜਿੱਥੇ ਵੀ ਬੈਠਾ, ਪ੍ਰਦੇਸ਼ ਚ ਦੇਸ਼ ਚ ਜਿੰਨੇ ਜੋਗਾ ਵੀ ਹੈਗਾ, ਕੁਛ ਵੀ ਕਰੋ, ਹੁਣ ਮੈਂ ਸਰੀ ਚ ਬੈਠਾ, ਮੈਂ ਜਿੰਨੇ ਜੋਗਾ ਹੈਗਾ ਮੈਂ ਕਰਦਾ, ਹਨਾ। ਮੈਂ ਤੁਹਾਨੂੰ ਕਹਿੰਦਾ ਜਦ ਤੱਕ ਇਹ ਮੂਵਮੈਂਟ ਖਤਮ ਨਹੀਂ ਹੁੰਦੀ, ਮੈਂ ਛੱਡ ਕੇ ਕਿਤੇ ਨਹੀਂ ਜਾਂਦਾ, ਬਾਹਰ ਮੈਂ ਸ਼ੂਟ ਸੀਗਾ, ਕਿਤੇ ਨਹੀਂ, ਸਭ ਕੈਂਸਲ, ਸਭ ਕੈਂਸਲ, ਅਸੀਂ ਖੜੇ ਇੱਥੇ, ਸਭ ਕੁਝ ਛੱਡਤਾ। ਵੀਰ ਮੇਰੇ ਤੁਹਾਡੀ ਲੋੜ ਆ ਯਾਰ, ਵੀਰ ਬਣ ਕੇ ਭਾਈ ਤੁਹਾਡੇ ਕਰਕੇ ਹੀ ਹੈ, ਸਾਰੇ ਤੁਰੇ ਫਿਰਦੇ, ਅਸੀਂ ਤਾਂ ਵਧੀਆ ਖਾਈ ਪੀ ਜਾਂਦੇ, ਬਾਹਰ ਨਿਕਲ ਜਾਂਗੇ, ਪਰ ਸਾਨੂੰ ਚੈਨ ਨਹੀਂ ਮਿਲਣਾ। ਸਭ ਕੁਝ ਜਾਣਦੇ ਹੋਏ ਵੀ ਅੱਖ ਨੀ ਚੱਬ ਹੁੰਦਾ ਕਦੇ ਵੀ, ਅੱਖੀ ਦੇਖ ਮੱਖੀ ਕਿਵੇਂ ਨਿਕਲਦੀ ਏ, ਸਾਨੂੰ ਪਤਾ ਕੀ ਕਰਨ ਲੱਗੇ ਨੇ ਸਾਡੇ ਨਾਲ, ਰੌਲਾ ਪਾਈ ਜਾਂਦੇ ਆ, ਸਮਝੋ ਯਾਰ ਭਾਈ ਬਣ ਕੇ, ਇੱਥੇ ਕੋਈ ਸਾਡਾ ਪਰਸਨ ਸਵਾਰਥ ਨਹੀਂ, ਕੋਈ ਪਰਸਨ ਸਵਾਰਥ ਨਹੀਂ ਵੀਰੇ। ਹੁਣ ਇਹਨਾਂ ਨੇ ਮੇਰੀ, ਇਹਨਾਂ ਨੇ ਦੇਖ ਲਿਆ ਵੀ ਆਹ ਬੰਦੇ ਨੂੰ ਇੰਨੀ ਨੌਲੇਜ ਹੈ, ਹੁਣ ਤੱਕ ਤਾਂ ਮੈਂ ਕਿਸੇ ਨੂੰ ਦੱਸਿਆ ਨੀ, ਹੁਣ ਸਾਲੇ ਮੇਰੇ ਪਿੱਛੇ ਹੀ ਪੈਣਗੇ, ਕੋਈ ਚੱਕਰ ਹੀ ਨੀ, ਆਹ ਸਿੱਧਾ ਹੂਟਰ ਹੀ ਹੈ, ਇਹ ਪੰਗਾ ਹੀ ਲਿਆ, ਕਹਿੰਦੇ ਨਾ ਡਰ ਗਿਆ ਆਹ, ਕੋਈ ਨੀ ਡਰਦੇ ਵੀਰੇ, ਪੰਗਾ ਹੀ ਲਿਆ, ਸ਼ਰੇ ਆਮ ਸਰਕਾਰਾਂ ਦਾ ਪੰਗੇ ਲੈਣੇ ਸੌਖੇ ਨੀ, ਇੱਥੇ ਸ਼ਹੀਦੀਆਂ ਦੇਣੀਆਂ ਪੈਂਦੀਆਂ, ਪਤਾ ਨੀ ਇਹ ਵੀ ਕਿੰਨੇ ਦਿਨ ਚੱਲਣਾ ਹਜੇ, ਕੀ ਕੋਈ ਪਤਾ ਨੀ, ਕੋਈ ਅੰਤੀ ਨੀ, ਪੈ ਤਾਂ ਗਏ ਆ ਪਰ ਪਿੱਛੇ ਨੀ ਹਟਦੇ, ਭਜਾਵਾਂਗੇ, ਸਾਡੀ ਹੋਂਦ ਦਾ ਸਵਾਲ ਹੈ, ਭਜਾਵਾਂਗੇ, ਹੁਣ ਕੰਮ ਆਉਣੀਆਂ, ਸਾਡੇ ਬਾਬੇ ਨੇ ਸ਼ਹੀਦੀਆਂ ਦਿੱਤੀਆਂ, ਸਾਨੂੰ ਮੋਟੀਵੇਟ ਕਰ ਗਏ ਉਹ, ਸਾਨੂੰ ਦੱਸ ਗਏ ਵੀ ਆਹ ਕੰਮ ਕਰਨਾ ਪੈਣਾ, ਵੀਰ ਬਣ ਕੇ ਇਕੱਠੇ ਹੋ ਜਾਓ ਯਾਰ, ਇਕੱਠੇ ਹੋ ਜਾਓ, ਤੁਹਾਡੇ ਜੇ ਪਿੰਡ ਚ ਵੀ ਕੋਈ ਬੀਜੇਪੀ ਵਾਲਾ ਕੋਈ ਵੀ ਹੈਗਾ, ਉਹਨਾਂ ਨੂੰ ਕਹੋ ਕਿ ਵੀਰੇ ਯਾਰ ਫੇਰ ਦੇਖ ਲਾਂਗੇ ਪਾਰਟੀ ਬਾਜੀ, ਪੰਜਾਬ ਬਚਾ ਲਈ ਯਾਰ, ਉਹਨਾਂ ਦਾ ਜ਼ਮੀਰ ਜਗਾਓ, ਪਿਆਰ ਨਾਲ ਜਗਾਓ, ਆਪਸ ਚ ਨਾ ਲੜੋ ਵੀਰੇ, ਆਪਸ ਚ ਨਾ ਲੜੋ, ਜੇ ਸਾਨੂੰ ਇਹਨਾਂ ਨੇ ਆਪਸ ਚ ਲੜਾ ਤਾ ਅਸੀਂ ਸਾਰਾ ਕੁਛ ਹੀ ਹਾਰ ਜਾਂਗੇ। ਜਿਹੜੇ ਆਹ ਤੁਰੇ ਫਿਰਦੇ ਨੇ ਨਾ ਆਹ ਪਾਰਟੀਆਂ ਵਾਲੇ, ਅਖੇ ਜੀ ਅਸੀਂ ਤਾਂ ਉਹਨਾਂ ਦੇ ਨਾਲ ਨੇ, ਅੰਦਰੋਂ ਸਕੀਮਾਂ ਚ ਫਾਰਮੈਲਿਟੀਆਂ ਕਰਦੇ ਨੇ, ਐਵੇਂ ਉਹ ਫਿਰਦਾ ਤੁਰਿਆ ਫਿਰਦਾ ਸੀ ਬਟਿਸਟਾ, ਜਦੋਂ ਅਮਰੀਕਾ ਨੂੰ ਪਤਾ ਲੱਗਾ ਬਟਿਸਟਾ ਸਾਡੇ ਕੰਮ ਦਾ ਨਹੀਂ, ਉਧਰੋਂ ਸ਼ੀ ਗਵੇਰਾ ਤੇ ਫਿਡਲ ਕਾਸਟਰੋ ਬਾਰੇ ਰੈਵੋਲੂਸ਼ਨ ਲਿਆ ਗਏ, ਉਹਨਾਂ ਨੇ ਬਟਿਸਟਾ ਘੇਰ ਕੇ ਮਾਰਤਾ, ਅਮਰੀਕਾ ਵਿੱਚ ਖੜੇ ਨਹੀਂ, ਕਹਿੰਦੇ ਚੱਲ ਇਹਨਾਂ ਦਾ ਹੀ ਬੰਦਾ ਹੈ, ਇਹਨਾਂ ਨੇ ਮਾਰਤਾ, ਤੁਹਾਡੇ ਨਾਲ ਵੀ ਆਈ ਹੋਣੀ ਹੈ, ਤੁਸੀਂ ਅੱਜ ਕਹਿ ਲਓ ਵੀ ਅਸੀਂ ਸਕੀਮਾਂ ਲਾਵਾਂਗੇ, ਉਹਨਾਂ ਨਾਲ ਹੈ, ਉਹ ਤੁਸੀਂ ਇਹ ਤੁਹਾਡੇ ਨਾਲ ਨਹੀਂ,
ਤੁਹਾਨੂੰ ਸਾਡੇ ਖਿਲਾਫ ਵਰਤ ਕੇ ਬਾਜੋ ਤੁਹਾਨੂੰ ਵੀ ਮਾਰ ਦੇਣਗੇ ਜੋ ਕੰਮ ਦੇ ਨਹੀਂ ਰਹਿਣੇ ਸਮਝੋ ਵੀਰੋ ਸਮਝੋ ਇੱਕ ਹੋ ਜਾਓ ਬਾਈ ਇੱਕ ਇਦਾਂ ਹੀ ਹੋਰ ਡਿਕਟੇਟਰ ਹੋਇਆ ਪਨਾਮਾ ਦਾ ਮੈਨੂਅਲ ਮੈਨੂਅਲ ਮੇਰੇਨੋ ਉਹਨੂੰ ਵੀ ਅਮਰੀਕਾ ਵਰਤਿਆ ਤੇ ਫਿਰ ਮਰਵਾਤਾ ਪਨਾਮਾ ਸਵਾਜ ਉੱਥੇ ਉਹ ਹੈਗੀ ਨਾ ਸੁਏਜ ਕਨਾਲ ਮਤਲਬ ਭਾਈ ਬਹੁਤ ਮਸ਼ਹੂਰ ਆ ਉਹ ਮਤਲਬ ਨਾ ਜੋ ਆਰਥਿਕ ਭਾਈ ਆਰਥਿਕ ਵਿਵਸਥਾ ਨੂੰ ਉਹਦੇ ਥਰੂ ਹੀ ਸਾਰੇ ਛਿਪ ਛੁਪ ਹੁੰਦੇ ਆ ਇੱਦਾਂ ਹੀ ਇੱਕ ਪਨਾਮਾ ਦਾ ਹੋਇਆ ਡਿਕਟੇਟਰ ਅਮਰੀਕਾ ਹੈਗਾ ਹੀ ਬੜਾ ਗੰਦਾ ਉਹੀ ਰਣਨੀਤੀ ਅਮਰੀਕਾ ਦੀ ਹੁਣ ਉਹ ਰਣਨੀਤੀ ਕਾਪੀ ਕਰ ਰਹੇ ਨੇ ਯਾਰ ਅਮਰੀਕਾ ਕੋ ਕਿਊਬਾ ਜੇ ਕਿਊਬਾ ਨਹੀਂ ਦੱਬ ਹੋਇਆ ਅਮਰੀਕਾ ਐਡੀ ਪਾਵਰ ਤੇ ਸਾਨੂੰ ਦੱਬ ਲੈਣਗੇ ਅਸੀਂ ਘੱਟ ਆ ਅਸੀਂ ਘੱਟ ਆ ਇਹ ਸਾਨੂੰ ਲੜਾਉਣ ਨੂੰ ਫਿਰਦੇ ਪਰ ਅਸੀਂ ਲੜਨਾ ਨੀ ਅਸੀਂ ਭਾਈ ਵਾਂਗੂ ਇਕੱਠੇ ਚੱਲਣਾ ਅਸੀਂ ਨੀ ਲੜਦੇ ਲਾ ਲਓ ਜੋਰ ਅਸੀਂ ਨੀ ਲੜਦੇ ਵੀਰੇ ਭੁੱਲ ਜਾਓ ਆ ਜਿਹੜੇ ਜਿਹੜੇ ਛੋਟੇ ਤੋਂ ਛੋਟੇ ਜਵਾਕ ਵੀ ਨੇ ਜਿਹੜੇ ਇੰਟਰਨੈਟ ਤੇ ਬੈਠੇ ਨੇ ਕੱਢੋ ਗਾਲਾਂ ਜਾ ਕੇ ਕੰਗਣਾ ਰਾਣਾ ਦੇ ਟਵੀਟਾਂ ਤੇ ਕੱਢੋ ਮੋਦੀ ਨੂੰ ਗਾਲਾਂ ਕੱਢੋ ਰਿਲਾਇੰਸ ਵਾਲਿਆਂ ਨੂੰ ਗਾਲਾਂ ਪਤਾ ਲੱਗੇ ਇਹਨਾਂ ਨੂੰ ਵੀ ਕਿੰਨੀ ਭੱਖੀ ਪਈ ਆ ਮੂਵਮੈਂਟ ਦੇਖਦੇ ਕਿੰਨੇ ਕੁ ਮਿਲੀਅਨ ਕਮੈਂਟ ਕਰਦੇ ਆ ਉੱਥੇ ਨਾਲੇ ਦੇਖਦੇ ਆ ਜਿਹੜਾ ਕਿਸਾਨੀ ਤੇ ਗਾਣਾ ਕੱਢਿਆ ਕਿੰਨੇ ਕੁ ਵਿਊ ਆਉਂਦੇ ਨੇ ਕਿੰਨੇ ਕਮੈਂਟਾਂ ਦੇ ਦੇਖ ਲੈਂਦੇ ਤੁਹਾਨੂੰ ਉੱਪਰ ਯੂਟਿਊਬ ਲਿੰਕ ਪਿਆ ਦੇਖ ਲੈਂਦੇ ਅੱਜ ਮੈਂ ਤੁਹਾਨੂੰ ਇਹਦੀ ਲਿਖ ਕੇ ਦਿੰਦਾ ਮਿਲੀਅਨ ਵੀ ਨੀ ਹੁੰਦਾ ਗਾਣਾ ਲਿਖ ਕੇ ਦਿੰਦਾ ਨਹੀਂ ਨਹੀਂ ਇਹ ਤਾਂ ਭੁੱਲ ਜਾ ਆਪਾਂ ਪੰਜਾਬੀ ਦੋਗਲੀ ਨੀਤੀ ਅਪਣਾਉਣੇ ਆਪਾਂ ਕਹਿੰਦੇ ਕੁਛ ਹੋਰ ਆ ਕਰਦੇ ਕੁਛ ਹੋਰ ਆ ਯਾਰ ਅਸੀਂ ਆਪਣੇ ਨਾਲ ਹੀ ਅਸੀਂ ਆਪਣੇ ਨਾਲ ਆਪ ਹੀ ਗੱਦਾਰ ਆ ਅਸੀਂ ਆਪਣੇ ਨਾਲ ਹੀ ਓਨੈਸਟ ਨਹੀਂ ਅੱਜ ਤਾਂ ਉਹ ਬੰਦਾ ਖੜਾ ਜਿਹੜਾ ਆਪਣੇ ਨਾਲ ਓਨੈਸਟ ਆ ਖੜੂਗਾ ਅਸੀਂ ਆਪਣੇ ਨਾਲ ਹੀ ਓਨੈਸਟ ਨਹੀਂ ਤਾਂ ਹੀ ਤਾਂ ਸਾਨੂੰ ਪੜਨ ਨੂੰ ਫਿਰਦੇ ਨੇ ਅੱਛਾ ਇੱਕ ਗੱਲ ਹੋਰ ਪੱਕੀ ਆ ਸਾਨੂੰ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਸਮਝਾ ਰਿਹਾ ਨਾ ਵੀ ਅਸੀਂ ਇੱਕ ਹੀ ਆ ਹਿੰਦੂ ਮੁਸਲਿਮ ਕੁਛ ਨਹੀਂ ਮੈਨੂੰ ਪਤਾ ਕੁਛ ਨਹੀਂ ਤਾਂ ਹੀ ਰਾਜ ਕਰਦੇ ਨੇ ਇਹਨਾਂ ਨੂੰ ਪਤਾ ਹੈ ਤਾਂਹੀਓ ਰਾਜ ਕਰੀ ਜਾਂਦੇ ਆ ਸਾਨੂੰ ਪਤਾ ਨੀ ਅਸੀਂ ਜੁੱਤੀਆਂ ਖਾਂਦੇ ਆ ਬਾਈ ਮੋਦੀ ਦਾ ਪੂਰਾ ਜ਼ੋਰ ਲੱਗਾ ਅੰਬਾਨੀ ਨੂੰ ਵਰਲਡ ਚ ਪਹਿਲੇ ਨੰਬਰ ਤੇ ਲਿਆਉਣਾ 200 ਤੋਂ 100ਵੇਂ ਤੇ 50ਵੇਂ ਤੇ 15ਵੇਂ ਤੇ 5ਵੇਂ ਤੇ ਆ ਗਿਆ ਮੈਂ ਕੱਲ ਪੜਨ ਰਿਹਾ ਸੀ ਅੰਬਾਨੀ ਘੰਟੇ ਦਾ 90 ਕਰੋੜ ਰੁਪਈਆ ਕਮਾਉਂਦਾ ਇੱਕ ਘੰਟੇ ਦਾ ਉਹਦੇ ਕੋਲ ਇੰਨਾ ਪੈਸਾ ਬਈ ਮਤਲਬ ਤਨਜ਼ਾਨੀਆ ਅਫਰੀਕਾ ਦਾ ਮੁਲਕ ਅੱਛਾ ਕਈ ਮੁਲਕ ਫਿਰ ਆਦ ਨੂੰ ਗੱਲਾਂ ਪਤਾ ਕਿਵੇਂ ਕਰਦੇ ਆ ਫਿਰ ਆਦ ਨੂੰ ਗੱਲਾਂ ਪਤਾ ਕਿਵੇਂ ਕਰਦੇ ਆ ਅੱਛਾ ਕਹਿ ਦੇਣਾ ਉਸ ਬਿੱਲ ਕਾ ਹੋ ਗਿਆ ਬਸ ਉਹ ਪੰਜਾਬ ਵਾਲਾ ਪ੍ਰੋਜੈਕਟ ਹਾਂ ਸਰ ਥੋੜੇ ਬਹੁਤ ਰੈਵੋਲੂਸ਼ਨ ਹੈ ਥੋੜੇ ਦਿਨ ਬੋਲੇਗੇ ਹਟ ਜਾਏਗੇ ਜੇ ਅਗਰ ਜ਼ਰੂਰਤ ਪੜੀ ਤਾਂ ਇਨਕੋ ਖਦੇੜ ਦੇਂਗੇ ਸਾਹਿਬ ਕੋਈ ਬਾਤ ਨਹੀਂ ਰਾਸ਼ਟਰਪਤੀ ਨੇ ਕਰ ਦਿਆ ਸਰ ਗੁੱਸੇ ਮਤ ਹੋਈਏ ਰਾਸ਼ਟਰਪਤੀ ਨੇ ਬਿੱਲ ਪਾਸ ਕਰ ਦਿਆ ਕੋਈ ਚੱਕਰ ਹੀ ਨਹੀਂ ਸਰ ਇਹ ਐਸੀ ਕੌਮ ਹੈ ਸਰ ਇਨਕੋ ਇੰਟਰਨੈਟ ਮੇਂ ਉਲਝਾ ਲੇਂਗੇ ਐਸੇ ਪੈਸੇ ਕਰ ਲੇਂਗੇ ਇਨਕਾ ਦਿਮਾਗ ਥੋੜੀ ਨਾ ਹੈ ਇਹ ਪੁੱਗ ਰਹੇ ਹੈ ਸਰ ਕੋਈ ਬਾਤ ਕੋਈ ਟੈਨਸ਼ਨ ਮਤ ਲਓ ਐ ਨੀ ਵੀਰੋ ਓ ਨਾ ਓਏ ਨਾ ਥੋੜੀ ਨੀਂਦ ਉਡਾ ਦਾਂਗੇ ਓਏ ਅਬਾਨੀ ਅਡਾਨੀ ਤੇ ਹੋਰ ਇੱਦਾਂ ਦੇ 5-7 ਹੈਗੇ ਆ ਨਾ ਭਈ ਪੂਰਾ ਹੱਥ ਰੱਖਿਆ ਆ ਮੋਦੀ ਨੇ ਮੇਰਾ ਇੱਕ ਆੜੀ ਆ ਸ਼ਾਨੂੰ ਪੱਕਾ ਕੱਟੜ ਬੀਜੇਪੀ ਦਾ ਸੀ ਕਈ ਵਾਰ ਮੇਰੀ ਉਹਨਾਂ ਬਹਿਸ ਵੀ ਹੁੰਦੀ ਪਰ ਆਪਣਾ ਭਰਾ ਆ ਜਿੰਦ ਜਾਣ ਆ ਉਹਦਾ ਵੀ ਮੈਸੇਜ ਆ ਗਿਆ ਕਹਿੰਦਾ ਬ੍ਰਦਰ ਆਈ ਐਮ ਨੋ ਮੋਰ ਵਿਦ ਮੋਦੀ ਕਹਿੰਦਾ ਆਈ ਐਮ ਵਿਦ ਪੰਜਾਬ ਵਿਦ ਪੰਜਾਬ ਮੈਂ ਕਿਹਾ ਪ੍ਰਾਊਡ ਆਫ ਯੂ ਯਾਰਾ ਅੱਜ ਜੀ ਖੁਸ਼ ਕਰਤਾ ਕਿਸੇ ਪਾਰਟੀ ਵੱਲ ਨਾ ਖੜ ਪੰਜਾਬ ਵੱਲ ਖੜ ਜਾ ਕੇ ਆਪਣੇ ਮਜ਼ਦੂਰਾਂ ਵੱਲ ਖੜ ਜਾ ਕਿਸਾਨਾਂ ਵੱਲ ਖੜ ਜਾ ਪੋਸਟ ਨੀ ਕੀਤਾ ਕੁਵੈਤ ਦਾ ਰਾਜਾ ਮਰ ਗਿਆ ਉਹਨੇ ਮੋਦੀ ਨੇ ਉਹ ਪੋਸਟ ਕੀਤੀ ਤੇ ਉਹਦੇ ਥੱਲੇ ਟਵੀਟ ਦੇਖ ਲਿਓ ਲੋਕਾਂ ਦੇ ਰਿਪਲਾਈ ਦੇਖ ਲਿਓ ਮੋਦੀ ਨੂੰ ਪਰ ਮੈਂ ਇੱਕ ਗੱਲ ਦੱਸਾਂ ਮੁੱਦਾ ਆਪਣੇ ਲਹਿਰ ਭੱਕ ਗਈ ਅਸੀਂ ਪਿੱਛੇ ਹਟਦੇ ਨੀ ਜਦ ਤੱਕ ਮਰਦੇ ਨੀ ਪਿੱਛੇ ਹਟਦੇ ਨੀ ਕਿੰਨੇ ਬੰਦੇ ਮਾਰ ਲੈਣਗੇ 10-20 ਹਜ਼ਾਰ 100 ਲੱਖ 2 ਲੱਖ 5 ਲੱਖ ਕਰੋੜ ਉਹ ਰਹਿਣਗੇ ਉਹਨੇ ਐ ਨੀ ਉਹ ਰਹਿਣਗੇ ਇੰਟਰਨੈਸ਼ਨਲ ਲੈਵਲ ਤੇ ਜਾਊਗਾ ਮੁੱਦਾ ਜੇ ਤੁਸੀਂ ਅੜਬੋ ਤੁਹਾਡੇ ਤੋਂ ਵੱਧ ਅੜਬਾਂ ਸੀ ਐ ਨੀ ਤੇ ਨੀ ਵੀ ਤੁਸੀਂ ਸਾਡਾ ਲੱਖ ਮਾਰ ਦੋਗੇ ਅਸੀਂ ਤੁਹਾਡਾ ਕੁਛ ਵੀ ਨਾ ਕਰਾਂਗੇ 2 ਲੱਖ ਮਾਰ ਕੇ ਮਾਰਾਂਗੇ ਭੁੱਲ ਜਾਓ ਵੀਰੇ ਭੁੱਲ ਜਾਓ ਹਰ ਜ਼ਿਮੀਦਾਰ ਦੇ ਘਰੇ 12 ਬੋਰ ਤਾਂ ਪਈ ਹੈ ਨਹੀਂ ਤਾਂ ਡਾਂਗ ਤਾਂ ਹਰੇਕ ਕੋਲ ਹੀ ਹੈ ਜੱਸਾ ਕਹਿੰਦਾ ਸੀ ਅੱਜ
ਮੈਨੂੰ ਮੈਸੇਜ ਵੀ ਆਉਂਦੇ ਪਏ ਆ ਤੇ ਬਾਕੀ ਉਹੀ ਬਈ ਜਿੰਨੇ ਜੋਗੇ ਹੈਗੇ ਸਾਰੇ ਭਰਾ ਕਰਦੇ ਪਏ ਆ, ਜੀਓ ਦੀਆਂ ਸਿਮਾਂ ਬੰਦ ਕਰਦੇ ਪਏ ਆ, ਬਈ ਕਿਸੇ ਤਰ੍ਹਾਂ ਵੀ ਸਹਿਯੋਗ ਦੇ ਰਹੇ ਆ। ਅੱਛਾ ਇੱਕ ਗੱਲ ਮੈਂ ਹੋਰ ਕਵਾਂ, ਇੱਕ ਗੱਲ ਹੋਰ ਕਵਾਂ, ਜਿਨ੍ਹਾਂ ਜਿਨ੍ਹਾਂ ਨੇ ਜੀਓ ਦੇ ਰੀਚਾਰਜ ਕਰਾ ਲਏ ਉਹ ਪੂਰਾ ਇੰਟਰਨੈਟ ਵਰਤ ਕੇ ਸਿੱਟਿਓ, ਐ ਨੀ ਪੂਰਾ ਇੰਟਰਨੈਟ ਵਰਤ ਕੇ ਸਿੱਟਿਓ, ਠੀਕ ਹੈ, ਉਹ ਕੰਮ ਲੈਣਾ ਆਪਾਂ, ਆਪਾਂ ਕਮਿਊਨੀਕੇਟ ਕਰਨਾ, ਰੈਵੋਲੂਸ਼ਨ ਆ ਇਹ, ਕੰਮ ਲਓ ਸਾਰਿਆਂ ਤੋਂ ਜਿੰਨਾ ਲੈਣ ਦਾ, ਪਰ ਰੀਚਾਰਜ ਕਰਾਉਣ ਦੀ ਵਾਰੀ ਹੈਗੀ ਸਿਮ ਚੇਂਜ ਕਰ ਦੋ। ਕਿਸੇ ਨੇ ਰਿਲਾਇੰਸ ਸਟੋਰ ਤੇ ਨਹੀਂ ਜਾਣਾ, ਕਿਸੇ ਨੇ ਰਿਲਾਇੰਸ ਦੇ ਪੰਪ ਤੇ ਨਹੀਂ ਜਾਣਾ, ਆਪ ਹੀ ਪਤਾ ਲੱਗ ਜੂ। ਭੁੱਲ ਜਾਓ ਥੋੜੇ ਦਿਨ ਸਹੇਲੀਆਂ ਨੂੰ, ਭੁੱਲ ਜਾਓ ਬੇਲੀਆਂ ਨੂੰ, ਮੋਹਿਮ ਚਲਾਓ, ਭੁੱਲ ਜਾਓ ਇੰਟਰਨੈਟ ਤੇ ਕਿਹਨੂੰ ਡੀਐਮ ਕਰਨਾ, ਭੁੱਲੋ, ਭੁੱਲ ਜਾਓ ਇੰਸਟਾਗ੍ਰਾਮ ਦੀ ਆਸ਼ਕੀ, ਭੁੱਲ ਜਾਓ ਸਿੰਗਰਾਂ ਨੂੰ, ਇਹਨਾਂ ਦੁਆਲੇ ਹੋ ਜਾਓ। ਜੇ ਤੁਸੀਂ ਇੰਨਾ ਵੀ ਨਹੀਂ ਕਰ ਸਕਦੇ ਬਾਈ, ਇਹਦੀਆਂ ਉਦਾਹਰਣਾਂ ਸੰਸਾਰ ਚ ਬਹੁਤ ਮਿਲ ਜਾਣੀਆਂ। ਜਦੋਂ ਸੋਵੀਅਤ ਯੂਨੀਅਨ ਅਫਗਾਨਿਸਤਾਨ ਚ ਆਇਆ ਸੀ ਰਸ਼ੀਆ ਤੇ ਉਹਨਾਂ ਨੂੰ ਹਥਿਆਰ ਜਿਹੜੇ ਲੜਦੇ ਸੀ ਅਫਗਾਨੀ, ਕਿਹਨੇ ਦਿੱਤੇ ਸੀ? ਅਮਰੀਕਾ ਨੇ ਦਿੱਤੇ, ਤੇ ਉਹੀ ਹਥਿਆਰ ਉਹਨੇ ਅਮਰੀਕਾ ਦੇ ਵਿਰੁੱਧ ਵਰਤੇ ਸੀ ਅਫਗਾਨੀਆਂ ਨੇ। ਅੱਛਾ ਅਮਰੀਕਾ ਨੇ ਕਰਾਂ ਲਹਿਰ ਚਲਾਤੀ, ਅਮਰੀਕਾ ਨੇ ਕਰਾਂ ਲਹਿਰ ਚਲਾਤੀ ਵੀ ਚਾਈਨਾ ਨਾਲ ਅਸੀਂ ਵਾਰ ਤੇ ਆ, ਠੀਕ ਆ ਜੀ, ਫੁੱਲ ਮਾਹੌਲ ਭੁਖਿਆ। ਅਮਰੀਕਾ ਪਤਾ ਕੀ ਵੇਟ ਕਰਦਾ ਪਿਆ ਸੀ ਵੀ ਚੌੜ ਚਾ ਕੇ ਇੰਡੀਆ ਪੰਗਾ ਲਊਗਾ, ਕਦੇ ਆਪਸ ਚ ਲੜਨਗੇ, ਇੱਕ ਦੂਜੇ ਨੂੰ ਮਾਰਨਗੇ, ਸਾਨੂੰ ਲੜਨ ਦੀ ਲੋੜ ਨੀ, ਦੋਹਾਂ ਦੀ ਇਕਾਨਮੀ ਡਾਊਨ, ਆਪਣਾ ਕੰਮ ਡਨ। ਪਰ ਇਹ ਹੁਣ ਪਿੱਛੇ ਟੀਮ ਇਹ ਵੀ ਕੈੜੀ ਬੈਠੀ ਹੈ, ਇਹ ਲੜੇ ਨੀ ਸਾਲੇ, ਕਿਉਂਕਿ ਇਹ ਤਾਂ ਵਧੀਆ ਸਕੀਮਾਂ ਚ ਬੈਠੇ ਨੇ, ਹੁਣ ਇਹਨਾਂ ਨੇ ਪੰਜਾਬ ਤੇ ਵੀ ਸਕੀਮ ਲਾਉਣੀ ਹੈ। ਹੁਣ ਪੰਜਾਬ ਸਿਆਣਾ ਹੋ ਗਿਆ, ਪੰਜਾਬ ਸਿਆ ਉਹ ਵੀ ਬਹੁਤ ਬੜਾ ਹੋ ਗਿਆ, ਤਾਂ ਆਪਣੇ ਧਰਤੀ ਨੂੰ ਇੱਕ ਬਖਸ਼ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਛੇਤੀ ਫਤਿਹ ਨੀ ਹੋਈ ਕਿਸੇ ਤੋਂ, ਤੇ ਹੁਣ ਵੀ ਨੀ ਹੁੰਦੀ। ਇੰਨੇ ਪੀਰ ਪੈਗੰਬਰ ਆਏ, ਬੁੱਲੇ ਸ਼ਾਹ ਵਰਗੇ, ਸ਼ਾਹ ਨਾਇਤ ਵਰਗੇ, ਆਪਣੇ ਬਾਬੇ ਆਏ, 10 ਬਾਬੇ, ਗੁਰੂ ਨਾਨਕ ਦੇਵ ਜੀ ਆਏ, ਗੁਰੂ ਗੋਬਿੰਦ ਸਿੰਘ ਜੀ ਆਏ, ਬੰਦਾ ਬਹਾਦਰ ਨੇ ਸ਼ਹੀਦੀਆਂ ਦਿੱਤੀਆਂ, ਇਹਨਾਂ ਨੂੰ ਖਦੇੜਿਆ, ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ, ਇਹ ਬਖਸ਼ ਹੈ ਇਸ ਧਰਤੀ ਨੂੰ। ਇਹ ਧਰਤੀ ਮੈਂ ਕਹਿੰਦਾ ਵੀ ਦੁਨੀਆਂ ਤੋਂ, ਦੁਨੀਆਂ ਤੇ ਇਸ ਤੋਂ ਵੱਧ ਬਖਸ਼ ਵਾਲੀ ਧਰਤੀ ਹੈ ਨੀ। ਮੈਂ ਸਾਰੇ ਪਾਸੇ ਘੁੰਮ ਕੇ ਆ ਗਿਆ, ਮੈਂ ਤਾਂ ਹੀ ਦੇਖਿਆ ਵੀ ਇੱਥੇ ਵਾਲੀ ਧਰਤੀ ਹੈ ਨੀ ਕਿਤੇ, ਆਪਾਂ ਨੂੰ ਰੱਖਣੀ ਨੀ ਆਈ, ਆਪਾਂ ਲੜੀ ਜਾਂਦੇ, ਆਪਾਂ ਨੂੰ ਰੱਖਣੀ ਵੀ ਨੀ ਆਈ ਯਾਰ, ਇਦੋਂ ਘੇਂਟ ਦਾ ਧਰਤੀ ਹੈ ਨੀ ਕਿਤੇ, ਇਹਨੂੰ ਨਸ਼ੇ ਤੇ ਲਾ ਦਿੱਤਾ, ਹਜੇ ਵੀ ਸੈੱਟ ਕਰ ਸਕਦੇ ਹਾਂ। ਅੱਛਾ ਇਹ ਆ ਗਿਆ ਨਾ, ਇਹ 2-4 ਸਾਲ ਬਾਅਦ ਇਸ ਧਰਤੀ ਨੂੰ ਸੈੱਟ ਕਰਨਾ ਸ਼ੁਰੂ ਕਰ ਦੇਣਗੇ, ਹੁਣ ਤਾਂ ਆਪਾਂ ਹੀ ਕਰਨਾ। ਪਲੈਨ ਇਹਨਾਂ ਦਾ ਇਹ ਆ, ਇੱਥੇ ਹੀ ਗਾਵਾਂਗੇ, ਇੱਥੇ ਹੀ ਫੈਕਟਰੀਆਂ ਲਾਵਾਂਗੇ, ਇਹਨਾਂ ਤੋਂ ਦਿਹਾੜੀ ਕਰਾਵਾਂਗੇ, ਨਾਲੇ ਫੈਕਟਰੀਆਂ ਚ ਸਮਾਨ ਸਾਰਾ ਜਿਹੜਾ ਫੂਡ ਆ, ਫੂਡ ਦਾ ਕੰਮ ਹੋਊਗਾ ਪੰਜਾਬ ਚ, ਫਿਊਚਰ ਚ ਇੰਡਸਟਰੀ ਲੱਗੂਗੀ ਜ਼ਿਆਦਾ, ਵੀ ਪੈਦਾਵਾਰ ਵਧੀਆ, ਉਹ ਸਾਰਾ ਫੂਡ ਵਾਇਆ ਪਾਕਿਸਤਾਨ ਯੂਰਪ ਟ੍ਰੇਡ, ਇਹ ਪਲੈਨ ਆ ਅਗਲੇ 100 ਸਾਲ ਦਾ, 50 ਸਾਲ ਦਾ। ਅੰਬਾਨੀ ਰੋਡ ਕੱਢੂਗਾ, ਸਿਲਕ ਰੋਡ ਆ, ਬਸ ਇਹਨਾਂ ਦੇ ਵੀ ਪਲੈਨ ਆ, ਬਾਹਰ ਰੋਡ ਜਾਊਗਾ ਯੂਰਪ ਚ, ਯੂਰਪ ਚ ਡਿਮਾਂਡ ਬਹੁਤ ਹਾਈ ਆ, ਇੱਥੋਂ ਰੋਡ ਕੱਢਣਗੇ। ਉਹਨਾਂ ਤਾਂ ਸੰਘ ਨੂੰ ਲੱਗ ਜਾਣੇ ਯਾਰ, ਜੇ ਪਤਾ ਲੱਗਣਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਸਾਰਾ ਕੁਛ, ਸਾਰੇ ਯੂਰਪ ਵਾਲਾ ਤੇਲ ਵੀ ਜਾਣਦੇ ਆ, ਸੰਘਰਸ਼ ਜ਼ਿਆਦਾ ਹੋ ਜੂ, ਤੇ ਉਧਰੋਂ ਚੀਨ ਨੇ ਭਾਰਤ ਨਾਲ ਲੜਾਈ ਦੀਆਂ ਕੋਸ਼ਿਸ਼ਾਂ 2-3 ਮਹੀਨੇ ਚ ਉਹਨੀ ਉਧਰੋਂ ਕਰ ਦੇਣੀਆਂ, ਸੋ ਸਰਕਾਰ ਦੋਏ ਪਾਸੇ ਹੈਂਡਲ ਨਹੀਂ ਕਰ ਸਕਦੀ, ਇਹ ਵਾਪਸ ਲੈਣਾ ਹੀ ਪੈਣਾ ਆਪਣੇ ਵਾਲੇ ਜਾਂ ਦਿਮਾਗ। ਸਭ ਤੋਂ ਜ਼ਿਆਦਾ ਡਰਨ ਦੇ ਤਾਂ ਕਦੋਂ, ਜੇ ਅਸੀਂ ਉਨਾ ਉਦੋਂ ਨੀ ਡਰਨਾ ਉਹਨਾਂ ਨੇ ਜਦੋਂ ਅਸੀਂ ਜਾ ਕੇ ਸ਼ੰਭੂ ਬਾਰਡਰ ਤੇ ਖੜੇ, ਉਦੋਂ ਡਰਨਗੇ ਜਦੋਂ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਸਾਡੀ ਪਲੈਨਿੰਗ ਕੀ ਆ, ਅਸੀਂ ਤਾਂ ਨੰਗੇ ਹੋ ਗਏ ਵੀ ਹੁਣ ਕੇਲੇ ਨੂੰ ਨੰਗਾ ਕਰ ਲਿਆ, ਹੁਣ ਸਾਨੂੰ ਖਾ ਜਾਣਗੇ। ਤਾਂ ਮੈਂ ਲਾਈਵ ਆਇਆ, ਤਾਂ ਮੈਂ ਪੰਗਾ ਲਿਆ, ਸਿੱਧਾ ਹੀ ਪੰਗਾ ਮੇਰਾ ਇਹ ਸਿੱਧਾ ਹੀ, ਅਸਲ ਵਾਲੇ ਤੋਂ ਨੀ ਡਰਦੇ ਇਹ, ਨੌਲੇਜ ਵਾਲੇ ਤੋਂ ਡਰਦੇ ਆ। ਜੂਲੀਅਨ ਅਸਾਂਜੇ ਪਿੱਛੇ ਅੱਧਾ ਅਮਰੀਕਾ ਪਿਆ ਹੋਇਆ ਸੀ, ਕਿਉਂ ਉਹਨੂੰ ਨੌਲੇਜ ਸੀ, ਐਡਵਰਡ ਸਨੋਡਨ ਨੂੰ ਇਹ ਨੀ ਪਤਾ ਜੂਲੀਅਨ ਅਸਾਂਜੇ ਕੌਣ ਹੈ, ਜਿਹੜਾ ਰਸ਼ੀਆ ਚ ਐਡਵਰਡ ਸਨੋਡਨ ਆ, ਉਹ ਇੱਕ ਉਹ ਹਾਂ ਯਾਰ, ਮੈਨੂੰ ਵੀ ਚਲੋ ਐ ਸੀਗਾ ਯਾਰ ਮੈਂ ਇੰਨੀ ਸਟੱਡੀ ਕਿਉਂ ਕਰੀ ਜਾਂਦਾ, ਮੇਰੀ ਕਿਹੜਾ ਪੜ੍ਹਾਈ ਆ, ਮੈਂ ਕਿਹੜਾ ਪੇਪਰ ਦੇਣੇ ਆ, ਮੈਂ ਕਿਹੜਾ ਕਮਾਈ ਕਰਨੀ ਇੱਥੋਂ,
ਕਈ ਵਾਰ ਰੱਬ ਤੁਹਾਡੇ ਲਈ ਕੋਈ ਡਿਊਟੀ ਲਾ ਦਿੰਦਾ ਕਿ ਤੂੰ ਇੱਕ ਟਾਈਮ ਆਵਾਜ਼ ਬਣਨਾ ਹੈ, ਲੋੜ ਪਊਗੀ ਹਜੇ ਚੁੱਪ ਮੈਂ ਤੈਨੂੰ ਦਊਂਗਾ ਮੌਕਾ ਬੋਲਣ ਦਾ, ਉਹ ਅੱਜ ਸ਼ਾਇਦ ਮਿਲ ਗਿਆ। ਦੇਖ ਲਾ ਹੈ ਤਿੰਨ ਚਾਰ ਸਾਲ ਤੋਂ ਆਪਾਂ ਗੱਲਾਂ ਕਰਦੇ, ਮੈਂ ਕਦੋਂ ਦਾ ਤੈਨੂੰ ਕਹਿੰਦਾ ਯਾਰ ਗੱਲਾਂ ਸ਼ੇਅਰ ਕਰ ਲੋਕਾਂ ਮੂਹਰੇ, ਤੇ ਉਹ ਦਿਨ ਆਈ ਗਿਆ ਅੱਜ ਹੈ। ਯਾਰ ਮੈਂ ਕਦੇ ਧਾਰਮਿਕ ਮੁੱਦੇ ਨਾ, ਮੈਂ ਧਾਰਮਿਕ ਮੁੱਦੇ ਤੇ ਨਾ, ਮੈਂ ਧਾਰਮਿਕ ਮੁੱਦੇ ਤੇ ਬੋਲਾਂ, ਨਾ ਮੈਨੂੰ ਨੰਬਰ ਕੁੱਟਣ ਦੀ ਆਦਤ ਆ, ਨਾ ਮੈਨੂੰ ਫੇਮ ਚਾਹੀਦਾ ਇਹਨਾਂ ਚੀਜ਼ਾਂ ਚੋਂ, ਨਾ ਮੈਂ ਰਾਜਨੀਤਿਕ ਮੁੱਦੇ ਤੇ ਬੋਲਾਂ। ਅੱਜ ਪੰਜਾਬ ਦੀ, ਪੰਜਾਬੀਅਤ ਦੀ, ਹੋਂਦ ਦੀ, ਆਪਣੀਆਂ ਪੁਸ਼ਤਾਂ ਅਗਲੀਆਂ ਪਿਛਲੀਆਂ, ਆਪਣੇ ਬਾਪੀ ਬਾਪੂਆਂ ਦਾ ਮੁੜ ਘੱਟ ਲੁੱਡ ਲਿਆ ਹੋਇਆ ਧਰਤੀ ਤੇ, ਆਪਣੇ ਬਾਪੂਆਂ ਨੇ, ਆਪਣੇ ਪੜਦਾਦਿਆਂ ਨੇ ਜਾਨਾਂ ਦਿੱਤੀਆਂ ਹੋਈਆਂ ਨੇ, ਹੈ ਤਾਂ ਸਾਡੇ ਬਜ਼ੁਰਗ ਹੀ ਭਗਤ ਸਿੰਘ ਹੁਣੀ, ਊਧਮ ਸਿੰਘ ਹੁਣੀ, ਚੰਦਰ ਸ਼ੇਖਰ ਆਜ਼ਾਦ ਸਾਡੇ, ਉਹਨਾਂ ਨੇ ਇੰਨੀਆਂ ਜਾਨਾਂ ਦਿੱਤੀਆਂ। ਮੈਂ ਕਿਹਾ ਮੁੱਲ ਪਾ ਲਈ ਯਾਰ, ਅਸੀਂ ਕਿਉਂ ਪਿੱਛੇ ਹਟੀਏ, ਕੀ ਪਤਾ ਮੈਂ ਕਿਹੜੀ ਚ, ਮੈਂ ਕਿਹਾ ਯਾਰ ਕਿਉਂ ਪੜੀ ਜਾਂਦਾ ਮੈਂ, ਮੈਨੂੰ ਕਈਆਂ ਨੇ ਪੁੱਛਣਾ ਕਿ ਯਾਰ ਤੂੰ ਸਿਮ ਡਾਊਨਲੋਡ, ਤੂੰ ਹਾਰਡ ਡਰਾਈਵ ਲਾ ਰੱਖੀ ਦਿਮਾਗ ਚ, ਅੱਜ ਲੋੜ ਪਈ, ਦੇਖ ਲੈ ਕਿੱਥੇ ਆ ਕੇ ਲੋੜ ਪਈ ਹਿੰਦੀ ਸਿਆ। ਇਹ ਤਾਂ ਹੈ ਹਨਾ, ਅੱਜ ਪੰਜਾਬ ਦੀ ਵਾਰੀ ਸੀ ਸਾਡੇ ਭਾਈਆਂ ਦੇ, ਤਾਂ ਬੋਲਿਆ ਨਹੀਂ, ਤਾਂ ਮੈਨੂੰ ਕੀ ਲੋੜ ਸੀਗੀ। ਬਈ ਬਹਾਨੇ ਹੀ ਬਣ ਜਾਂਦੇ ਆ, ਬਈ ਮੇਰਾ ਕਿਹੜਾ ਰੇਡੀਓ ਦਾ ਸੀ ਬਈ ਮੈਂ ਕਦੀ ਰੇਡੀਓ ਖੋਲਣਾ, ਏਦਾਂ ਹੀ ਬਹਾਨਾ ਬਣਿਆ। ਦੇਖ ਲੈ ਕਿੱਥੋਂ ਆਪਾਂ ਇਕੱਠੇ ਹੋਏ ਆ, ਇੰਨੇ ਲੋਕਾਂ ਨੂੰ ਚੀਜ਼ਾਂ ਦੱਸਣੀਆਂ ਸੀ। ਮੈਂ ਕਹਿੰਦਾ ਅੱਜ ਤੇਰੇ ਰੇਡੀਓ ਦਾ ਤੇ ਮੇਰੀ ਨੌਲੇਜ ਦਾ ਫਰਕ, ਮੇਰੇ ਪੜ੍ਹਨ ਦਾ ਮੁੱਲ ਪੈ ਗਿਆ ਯਾਰ, ਜੇ ਪੰਜਾਬੀ ਅੱਜ ਆਪਣੇ ਨਾਲ ਖੜ ਕੇ, ਜੇ ਇਹਨਾਂ ਤੱਕ ਗੱਲਾਂ ਪਹੁੰਚ ਗਈਆਂ, ਜੇ ਆਹ ਵਾਇਰਲ ਹੋ ਗਿਆ ਸਿਸਟਮ, ਜਿੰਨੇ ਵੀ ਸੁਣਦੇ ਪਏ ਆ ਵੈਬਸਾਈਟ ਤੋਂ, ਪੇਜ ਤੋਂ, ਫੇਸਬੁੱਕ ਤੇ ਵੀਡੀਓ ਚੱਲਦੀ ਪਈ ਆ, ਹਰ ਇੱਕ ਗਰੁੱਪ ਚ ਆਪਣਾ ਕੰਮ ਸਮਝ ਕੇ ਇਹ ਵੀਡੀਓ ਸ਼ੇਅਰ ਕਰਿਓ। ਮੈਨੂੰ ਪਤਾ ਜਿੰਨਿਆਂ ਨੇ ਵੀ ਸੁਣੀਆਂ ਸਾਰਿਆਂ ਦੀਆਂ ਅੱਖਾਂ ਖੁੱਲ ਗਈਆਂ, ਕਮੈਂਟਾਂ ਚ ਵੀ ਦੱਸਦੇ ਪਏ ਵੀ ਬਾਈ ਸਹੀ ਗੱਲ ਆ, ਅੱਖਾਂ ਖੁੱਲ ਗਈਆਂ, ਅੱਛਾ ਇਹ ਆ ਇੱਦਾਂ ਆ, ਹੁਣ ਗਾਂ ਦੀ ਗਾਂ ਤੁਸੀਂ ਜਾਗਰੂਕ ਕਰਨਾ ਸਾਰਿਆਂ ਨੂੰ। ਅੱਛਾ ਇਹਨਾਂ ਦਾ ਅਗਲਾ ਪਲਾਨ ਪਤਾ ਕੀ ਆ, ਜੇ ਆਹ ਕੰਕਰ ਹੋ ਗਿਆ, ਇਹ ਐਨਆਰਆਈਆਂ ਤੋਂ ਡਰਨਗੇ ਵੀ ਇਹ ਤਾਂ ਇਹ ਇਹਨਾਂ ਨੂੰ ਬਚਾ ਨਾ ਲੈਣ, ਲੈ ਨਾ ਜਾਣ, ਸਾਡੀ ਲੇਬਰ ਲੈ ਜਾਣਗੇ, ਅਸੀਂ ਤਾਂ ਜ਼ਿਮੀਂਦਾਰਾਂ ਨੂੰ ਦਿਹਾੜੀਦਾਰ ਬਣਾ ਲਿਆ, ਇਹਨਾਂ ਨੇ ਕੈਸਾ ਆਰਡੀਨੈਂਸ ਪਾਸ ਕਰ ਦੇਣਾ ਕਿ ਪੰਜਾਬ ਵਾਲੇ ਇਹ ਅੱਤਵਾਦੀ ਨੇ, ਬਾਹਰ ਜਾ ਹੀ ਨਹੀਂ ਸਕਦੇ, ਇਹਨਾਂ ਨੂੰ ਅੰਦਰ ਦਿਓ, ਇਹਨਾਂ ਦਾ ਪਾਸਪੋਰਟ ਕੈਂਸਲ ਕਰ ਦਿਓ। ਕੋਈ ਪਤਾ ਨੀ, ਕਿਉਂਕਿ ਇਹਨਾਂ ਨੂੰ ਇੰਨਾ ਪਤਾ ਪੰਜਾਬੀ ਪਰ ਉੱਠ ਖੜੇ ਨਾ ਸਾਨੂੰ ਭਜਾ ਦੇਣਗੇ, ਜੇ ਸੀਰੀ ਸਾਡੀ ਨੱਪ ਲਈ ਉੱਠਣ ਨੀ ਦਿੰਦੇ ਸਾਨੂੰ, ਕਿਉਂਕਿ ਅਗਲਾ ਪਗੀਆਂ ਪੋਸਟਾਂ ਸਾਡੀਆਂ ਯਾਰ ਇੰਟਰਨੈਟ ਤੇ ਲਾਤੀਆਂ ਨੇ, ਉਹਨਾਂ ਨੂੰ ਤਾਂ ਪਤਾ ਨੀ ਲੱਗਣਾ, ਉਹ ਤਾਂ ਜੰਮੇ ਹੀ ਫੋਨਾਂ ਦੇ ਵਿੱਚ ਹੈ, ਜੰਮੇ ਪੜੇ ਫੋਨਾਂ ਚ, ਜੰਮਦੇ ਨੂੰ ਹੱਥਾਂ ਚ ਫੋਨ ਫੜਾ ਦਿੱਤਾ ਸੀ ਇਹਨਾਂ ਨੂੰ, ਉਹਨਾਂ ਨੂੰ ਕੀ ਪਤਾ ਕਿ ਟੈਲੀਫੋਨ ਕਿਵੇਂ ਆਉਂਦਾ ਸੀ, ਉਹਨਾਂ ਨੂੰ ਕੀ ਪਤਾ ਚਿੱਠੀਆਂ ਕਦੋਂ ਆਉਂਦੀਆਂ ਸੀ, ਨੱਬੇ ਵਾਲੇ ਆ ਅਸੀਂ, ਅਸੀਂ ਚਿੱਠੀਆਂ ਆਉਂਦੀਆਂ ਵੀ ਦੇਖੀਆਂ, ਅਖੀਰਲੀ ਜਨਰੇਸ਼ਨ ਸੀ ਅਸੀਂ, ਚਿੱਠੀਆਂ ਆਉਂਦੀ ਵੀ ਦੇਖੀਆਂ, ਹਾਂਜੀ ਫੋਨ ਹੈ ਘਰੇ, ਉਹਨਾਂ ਦੇ ਪਿੰਡ ਚ ਉਹਨਾਂ ਦੇ ਘਰੇ ਫੋਨ ਲੱਗਿਆ ਹੋਏ। ਅੱਛਾ ਹੁਣ ਵੇਟ ਕਰਨੀ ਪੈਣੀ ਹੈ, ਲੈਣ ਨਹੀਂ ਸੀ ਮਿਲਦੀ ਹੁੰਦੀ। ਮੈਂ ਦੱਸਦਾ ਮੇਰੇ ਖੇਤ ਸਾਡੇ ਗੱਲ ਵਿੱਚ ਹੈਗੀ ਉਹੀ ਗੱਲ, ਫੋਨ ਵਾਲੀ ਗੱਲ ਸੁਣ ਲਾ, ਸਾਡੇ ਖੇਤ ਕੋਲ ਪੱਠਾ ਸੀ, ਪੱਠੇ ਤੇ ਕਮਰਾ ਹੁੰਦਾ ਸੀ, ਜਿੱਦਾਂ ਪੱਠੇ ਤੇ ਫੋਨ ਲੱਗਾ ਸੀ, ਤੇ ਮੈਂ ਹਨਾ ਭਰਾਵਾ ਪੰਡ ਪੱਠਿਆਂ ਦੀ ਉੱਥੇ ਉਰਾਂ ਪਰਾਂ ਸਿੱਟ ਕੇ ਪਹਿਲਾਂ ਆਲੇ ਦੁਆਲੇ ਦੇਖਣਾ ਵੀ ਪੱਠੇ ਦਾ ਮੁਨਸ਼ੀ ਤਾਂ ਨਹੀਂ ਹੈਗਾ, ਜਦੋਂ ਮੁਨਸ਼ੀ ਨਹੀਂ ਹੋਣਾ ਅੰਦਰ ਜਾ ਕੇ ਫੋਨ ਲਾਉਣਾ, ਤੇ ਫੋਨ ਨੰਬਰ ਮੇਰੇ ਕੋਲ ਮੋਹਰਲਾ ਨੰਬਰ ਵੀ ਹੋਣਾ ਚਾਹੀਦਾ। ਮੇਰੇ ਕੋਲ ਨੰਬਰ ਹੁੰਦਾ ਸੀ, ਮੇਰਾ ਪਿੰਡ ਨਰੂੜ ਆ, ਨਾਲ ਦਾ ਪਿੰਡ ਪਾਂਚ ਦਾ, ਨੰਬਰ ਹੁੰਦਾ ਸੀ ਪਾਂਟਾ ਪੁਲਿਸ ਚੌਂਕੀ ਦਾ, ਤੇ ਫੋਨ ਮੈਂ ਉਦਾਂ ਹੀ ਲਾ ਦੇਣਾ, ਮੋਹਰੋ ਜਵਾਬ ਆਉਣਾ ਪੁਲਿਸ ਚੌਂਕੀ ਪਾਂਚਟਾ ਜਨਾਬ ਏਦਾਂ, ਮਤਲਬ ਨਾਲ ਹੀ ਮੈਂ ਡਰ ਦੇਣਾ ਕੱਟ ਦੇਣਾ ਸਾਡੇ ਜ਼ਮੀਰ ਨੀ ਵਿਕੇ, ਅਸੀਂ ਜੁੜੇ ਹੋਏ ਸੀ ਮਿੱਟੀ ਨਾਲ ਕਿਤੇ ਨਾ ਕਿਤੇ, ਤਾਂ ਅਸੀਂ ਕਿਤੇ ਰੱਬ ਨੇ ਡਿਊਟੀ ਲਾਈ ਹੋਈ ਸੀ ਇੱਕ ਟਾਈਮ ਤੈਨੂੰ ਵੀ ਬੋਲਣਾ ਪੈਣਾ ਹੋਏ, ਚੱਲ ਲਾ ਤੀ ਤੇ ਅਪੜੀ ਜਾ, ਲਾਵਾਂਗੇ ਤੇਥੋਂ ਕੰਮ ਕਦੇ ਪੰਜਾਬ ਸਿੰਘ ਲਈ, ਤੇ ਅੱਜ ਲੈ ਲਿਆ ਆਪਣੀ ਸੇਵਾ ਲਾਤੀ। ਮੈਂ ਨੀ ਕਹਿੰਦਾ ਮੈਂ ਬਹੁਤ ਕੁਛ ਕਰਤਾ, ਇਹ ਸੇਵਾ ਲਾਤੀ ਮੇਰੇ ਹਿੱਸੇ, ਮੈਂ ਆਪਦੇ ਆਪ ਨੂੰ ਲੱਕੀ ਸਮਝਦਾ ਕਿ ਮਾਲਕ ਨੇ ਮੇਰੇ ਹਿੱਸੇ ਸੇਵਾ ਲਾਈ ਸਾਡੇ ਗੁਰੂਆਂ ਨੇ। ਸਹੀ ਗੱਲ ਆ, ਜੇ ਕਿਤੇ ਇਹ ਪਹੁੰਚ ਜਾਵੇ ਸਾਰੇ ਤੱਕ ਗੱਲ, ਇਦੋਂ ਉੱਤੇ ਤਾਂ ਕੋਈ ਮਸਲਾ ਨਹੀਂ, ਇਹ ਤਾਂ ਸਾਰਾ ਨਿਚੋੜ ਮੈਂ ਕੱਢ ਕੇ ਤੁਹਾਨੂੰ, ਫਿਰ ਵੀ ਮੈਨੂੰ ਆਹ ਦੇਖ ਲਾ ਵੀ ਡੇਢ ਘੰਟਾ ਹੋ ਗਿਆ ਕਾਲ ਤੇ ਲਗਾਤਾਰ ਲੱਗਿਆ, ਜੋ ਦਿਮਾਗ ਚ ਆਈ ਜਾਂਦਾ ਹਜੇ ਹੁਣ ਨਿਚੋੜ ਨਿਕਲਿਆ, ਨਿਚੋੜ ਇਹ ਐਡਾ ਵੱਡਾ ਸਾਜਿਸ਼ ਆ, ਇਹਦਾ ਨਿਚੋੜ ਜਿਹੜਾ ਤੁਹਾਨੂੰ ਸੁਣਾਇਆ ਉਹ ਵੀ ਡੇਢ ਘੰਟੇ ਚ ਪੂਰਾ ਹੋਇਆ, ਤੇ ਜੇ ਤੁਸੀਂ ਕੱਲਾ ਕੱਲਾ ਪੇਜ ਪੜ੍ਹਨ ਦਾ ਲੱਪ ਹੈ ਜਿਹੜਾ ਮੈਂ ਪੜਿਆ ਵੀ ਕੀ ਸਿਸਟਮ ਚੱਲ ਰਿਹਾ, ਤਾਂ ਫਿਰ ਤਾਂ ਤੁਹਾਡਾ ਮਹੀਨੇ ਦੋ ਮਹੀਨੇ ਲੱਗ ਜਾਣਗੇ। ਬਹੁਤ ਵੱਡੀ ਸਾਜਿਸ਼ ਆ ਮਿੱਤਰੋ, ਇਹ ਕੱਲੀ ਕਿਸਾਨੀ ਤੇ ਨਹੀਂ ਗੱਲ ਕਰੀ, ਆਪਣੀ ਹੋਂਦ ਤੇ ਖੜੀ ਹੋ ਗਈ, ਇਹ ਸਾਨੂੰ ਕੁੱਤਿਆਂ ਵਾਂਗੂ ਮੂਹਰੇ ਲਾ ਕੇ ਨਾ ਪਿੱਛੇ ਵੱਧ ਵਾਂਗੂ ਸਾਨੂੰ ਸਾਤੋਂ ਕੰਮ ਲੈਣ ਨੂੰ ਫਿਰਦੇ ਆ ਸਾਡੇ ਮੁੰਡਿਆਂ ਤੋਂ। ਇਹ ਉਹ ਟਾਈਮ ਆਊਗਾ ਕਿ ਜਿਹੜਾ 100-100 ਕਿੱਲਿਆਂ ਵਾਲਾ ਜ਼ਿਮੀਂਦਾਰ ਸੀ, ਲੋਕੀ ਗੱਲਾਂ ਕਰਨਗੇ ਵੀ ਇਹਦੇ ਨੂੰ ਕਦੇ 100 ਕਿੱਲੇ ਆਉਂਦੇ ਸੀ, ਅੱਛਾ ਉਹ ਜਿਹੜਾ ਦਿਹਾੜੀ ਤੇ ਲੱਗਿਆ
जागरूक करते अपने भरावां नूं हना पर असल च हो रहा है असल च अच्छा लोकी गल्लां करिया करनगे अच्छा ओ फलाना जिहड़ा दिहाड़ी दा लगे इह जमीन इहदी आ इहदी हुंदी सी पहलां इक अद्धी कोई जिप्सियां सफारियां हुंदियां सी ਆਡੀਆਂ ਫਾਰਚੂਨਰ ਹੁੰਦੀ ਸੀ ਹੁਣ ਇਹ ਦਿਹਾੜੀਦਾਰ ਇਹ ਜ਼ਮੀਨ ਕਹਿੰਦੀ ਇਹਦੇ ਹੀ ਆ ਵਿਚਾਰੀ ਨੂੰ ਮਜਬੂਰੀ ਚ ਕਰਨਾ ਪੈ ਰਿਹਾ ਉਹਦੇ ਕੰਮ ਕਰਾਈ ਜਾਂਦੇ ਆ ਅੰਬਾਨੀ ਹੁਣੀ ਬੈਠੇ ਅਖੇ ਇਹ ਬਾਹਰ ਕਿਉਂ ਨੀ ਗਿਆ ਯਾਰ ਪਾਸਪੋਰਟ ਇੱਥੇ ਇਹਨਾਂ ਨੇ ਲਾਤਾ ਵੀ ਪੰਜਾਬ ਨੂੰ ਤਾਂ ਕੋਈ ਟਰੈਵਲ ਹੀ ਨੀ ਕਰ ਸਕਦਾ ਜਿਹੜੇ ਬਾਹਰ ਬੈਠੇ ਪਿੱਟਣਗੇ ਉਹਨਾਂ ਨੂੰ ਕਹਿ ਦੇਣਗੇ ਅੱਤਵਾਦੀ ਆ ਨੀ ਸਕਦੇ सारे पासों वेले हो गए कांग्रेस इन्होंने सेंटर से दब ली ओपोजिशन च कोई है नहीं स्ट्रोंग पार्टी केजरीवाल इन्होंने कहता बंद आंगू दिल्ली सामला नहीं तेन चक देंगे चुप करके दिल्ली सामभ के बह गया उन्हें पंजाब दौले ही है जे एंटर हो गए कढ़ने औखे हो जाए सोशल मीडिया तो लैके ग्राउंड लैवल तक इन्हों भजा पैना जेड़े सब मेरे वीर छोटे वीर ठीक है भैन जेड़े सोशल मीडिया से पाइया टिकटॉक दी वीडियो हम डेली के चार कंटेंट बनाते हैं और डेली के चार कमेंट ही कर दो हूं थोड़ा योगदान पैजू लिखा जाऊगा इतिहास ये ना सोचो जेड़े शहर च बैठे आ भी साडा मसला नहीं भुलेखे च ना रह जो कि ये तो गांव वालों का मसला है वह पिंडा के सिर पर शहर चलते खंड नहीं लभनी खंड लून तो भी आंदे लगोगे मसाले तो रोटी नहीं पकनी थोड़े घर मामा बर्गर खा खा के ना लगातार हम तो बोर हो गए फिर पता लगना रोटी का स्वाद की हुंदा हुण तां मां पका के बह जांदी आ खांदे नहीं कदे खा ली स्वाद नूं चौल कुछ नहीं मिलना भुखे मरोंगे ते हुण हल की आ हल एक आ जो मैं कहा एक आ कर लो जेड़े बाहर नहीं आ सकते इन्हां नूं कमेंट मार मार इन्हां दी जड़ां हिला दो असीं इत्थे सामने आ इन्हां नूं दसो साडा मेंटल लेवल कित्थे पहुंच गया साडे साडे 10 साल दे जवाक नूं भी समझ लग चुका है तुसीं की प्लानिंग करी बैठे हो फिर डरनगे इन्हां नूं दसना पैणा जदों कमेंट करनगे सानूं इन्हां नूं पता लगू ये जवाक तां घरे बैठा इन्हां नूं पता साडे बारे सौ असीं तां आपां नूं बहुत सियाणे समझदे सी उस तो नंगा हो गया हूं नहीं बचते थोड़ा ठल पा लो फिर यह दोबारा 10 साल लैन के दोबारा हमला करने स्ट्रैटेजी बनाओगे पर हम असं हम थोड़े नाल ही दला रहे दोबारा वेले ही हाँ तुम ही सोचो अस ही सोचा आए नहीं बन देंगे भुल जाओ भुलो भुल जाओ जे थानू ऐ भुलेखा कि असं दिल्ली आए एयरपोर्ट से बाहर जगड़ा लगे चक लेंगे असं अमृतसर तो इंग्लैंड जा बड़ा टेंशन लो उतो लै लेंगे टोरंटो की फ्लैट बहुत तरीके ने राह जोड़ना जहाज तरी तुम लाह लगे पहली गल तो छड के जाते ही नहीं जे डन हो गया फिर देखा जाना कि नहीं यह समझना बहुत जरूरी है असं कि लड़ रहे हैं क्यों लड़ रहे हैं साडा मोटिव की है अगले इन्होंने 50 साल की प्लानिंग की है पिछले 50 साल च इन्होंने साडे नाल की कीता जे ये नहीं पता फिर यार घरे बह जाओ यार टीवी टूवी देखो बिग बॉस देखो टिकटॉक टुकटॉक चलाओ प्रभाव जी खेडो वधिया चली जांदा काम अपनी सहेलियां नाल गल्लां गुल्लां करो आशकियां करो वीरे की लैणा तुसीं यार खेडो कोई गल गंगू तेली वाली कौम च आ जाओ फिर माता ने भी आ जाना 2 महीने तक इथे ते मतलब है ना भी मैं भी पिटदा तू भी पिटदा भी यार सानू केड़ा कोई सजा मिली हो जमीना तो बिना होर है की दस साडे कोल बोली तो बिना होर है की असि अड क्यों हाँ दुनिया तो बाकी फिर मॉडर्नाइजेशन तो बाहर कंट्रिया च बहुत है
ਡਿਵਾਈਡ ਐਂਡ ਰੂਲ ਅੰਗਰੇਜ਼ਾਂ ਤੋਂ ਸਿੱਖਿਆ ਹੋਇਆ ਇਹਨਾਂ ਨੇ, ਸਾਲੇ ਉਹ ਵੀ ਸਾਡੇ ਤੇ ਵਰਤੀ ਜਾਂਦੇ ਆ। ਸਾਡੇ ਕੋਲ ਹੁਣ ਇੰਨੇ ਰਸਾਇਣਿਕ ਪਦਾਰਥ ਤਾਂ ਨਿਕਲਦੇ ਨੀ ਪੰਜਾਬ ਚੋਂ ਜਿੱਦਾਂ ਬਾਕੀ ਹੋਰ ਕੰਟਰੀਆਂ ਜਾਂ ਖਿੱਤਿਆਂ ਚੋਂ ਲਾ ਲਓ। ਨੈਸਲੇ ਭਜਾਤੇ ਆ ਮੰਡੀ ਗੋਬਿੰਦਗੜ੍ਹ ਲੋਹੇ ਦਾ ਫੈਕਟਰੀਆਂ ਸੀਗੀਆਂ ਸਟੀਲ ਦੀਆਂ, ਖਾਲੀ ਕਰਾਤਾ। ਕਿਉਂ ਕੀਤਾ? ਇੰਡਸਟਰੀ ਵਿਹਲੀ ਕੀਤੀ, ਅਸੀਂ ਵੀ ਤਾਂ ਲਾਉਣੀ ਆ ਫਿਰ ਆ ਕੇ। ਫੂਡ ਇੰਡਸਟਰੀ ਲੱਗੂਗੀ ਪੰਜਾਬ ਚ, ਆਪਾਂ ਨੂੰ ਰੱਖਣਗੇ ਦਿਹਾੜੀ ਤੇ, ਖੇਤਾਂ ਚ ਵੀ ਤੇ ਫੈਕਟਰੀਆਂ ਚ ਵੀ। ਦੋ ਸਾਲ ਦੇਣਗੇ ਮਿੱਠੀਆਂ ਗੋਲੀਆਂ, ਬਾਅਦ ਚੋਂ ਮਾਰਨਗੇ ਜੁੱਤੀਆਂ। ਉਹੀ ਨਾ ਭੁਲੇਖੇ ਚ ਰਹਿ ਜਾਓ। ਤੇ ਬੋਲੀ ਮੈਂ ਕਿਉਂ ਜਾਣਾ? ਮੈਨੂੰ ਪਤਾ ਆਪਣੀ ਕੌਮ ਦਾ ਖੂਨ ਉਬਾਲੇ ਮਾਰਦਾ, ਮੈਨੂੰ ਪਤਾ ਪੰਜਾਬੀਆਂ ਦਾ ਖੂਨ ਉਬਾਲੇ ਮਾਰਦਾ, ਮੈਨੂੰ ਪਤਾ ਇਹ ਮਿੱਟੀ ਚ ਜਾਨ ਹੈ, ਇਹਨਾਂ ਨੂੰ ਠਾ ਲਓ। ਜੇ ਹੁਣ ਖੂਹ ਚ ਇਹਨਾਂ ਨੂੰ ਠਾ ਲਓ, ਉਹੀ ਗੱਲ ਹੈ, ਨਵੇਂ ਯੂਥ ਨੇ ਤਾਂ ਖੂਹ ਦੇਖੇ ਨੀ ਹੋਣੇ। ਸਾਡੇ ਪਿੰਡ ਤਾਂ ਅਜੇ ਵੀ ਹੈਗਾ ਵੀ ਰੱਸੀ ਜਦੋਂ ਖੂਹ ਨਾਲ ਘਿਸੜਦੀ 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 ਨਿਸ਼ਾਨ ਪਾਈ ਦਿੰਦੀ ਆ। ਸੋ ਜਦੋਂ ਆਪਾਂ ਹੁਣ ਰੌਲਾ ਪਾਈ ਜਾਵਾਂਗੇ, ਬੰਦਾ ਸੋਚਦਾ ਤਾਂ ਹੈ ਇੱਕ ਵਾਰੀ ਯਾਰ, ਇਹ ਕਿਹੜੀ ਬੱਲੇ ਬੱਲੇ ਨੂੰ। ਅੱਛਾ ਇੰਦੀ ਆਪਣੇ ਪੰਜਾਬੀਆਂ ਦੀ ਜਾਂ ਆਪਣੇ ਕਿੰਨੇ ਕੁ ਪੰਜਾਬੀ ਫੋਨ ਯੂਜ਼ ਕਰਦੇ ਹੋਣਗੇ? 2 ਕਰੋੜ, 4 ਕਰੋੜ, ਚੱਲ ਮੈਂ ਕਹਿੰਦਾ 1 ਕਰੋੜ ਕੁ ਵਿਊ ਵੀ ਹੋ ਗਿਆ, ਆਪਾਂ ਨੂੰ ਐਂ ਪਤਾ ਲੱਗ ਜਾਣਾ ਵੀ ਲੋਕਾਂ ਤੱਕ ਗੱਲ ਪਹੁੰਚ ਗਈ, ਆਪਣਾ ਮੋਟਿਵ ਪੂਰਾ ਹੋ ਗਿਆ। ਮਸਲਾ ਬਹੁਤ ਵੱਡਾ, 1 ਕਰੋੜ ਤੋਂ ਬਿਨਾਂ ਗੱਲ ਹੀ ਬਣਨੀ। ਆਪਾਂ ਨੂੰ ਮੈਕਸੀਮਮ ਟੂ ਮੈਕਸੀਮਮ ਚਾਹੀਦਾ ਲੋਕਾਂ ਨੂੰ ਇਹ ਚੀਜ਼ਾਂ ਪਤਾ ਲੱਗਣ, ਕਿਉਂਕਿ ਮੈਂ ਤਾਂ ਸਾਰਾ ਚੱਠਾ ਖੋਲਤਾ ਇਹ ਚ, ਮੈਂ ਦੁਬਾਰਾ ਐਕਸਪਲੇਨ ਨੀ ਕਰਨਾ। ਹੁਣ ਤਾਂ ਸਾਡਾ ਤਾਂ ਗਰਾਊਂਡ ਲੈਵਲ ਤੇ ਸ਼ੁਰੂ ਹੋ ਜਾਣਾ, ਜਿੱਥੇ ਜੱਸਾ ਕਹੂਗਾ, ਜਿੱਥੇ ਲੱਖੇ ਹੋਣੀ ਕਹਿਣਗੇ ਕਿਸਾਨ, ਜਿੱਥੇ ਮੈਂ ਅਸੀਂ ਪਿੱਛੇ ਖੜਨਾ, ਉੱਥੇ ਨੀ ਮੈਂ ਚੀਜ਼ਾਂ ਬੋਲਣੀਆਂ। ਉੱਥੇ ਤਾਂ ਅਸੀਂ ਮਤਲਬ ਕਿ ਲੈਂਡ ਮਤਲਬ ਕਿ ਗਰਾਊਂਡ ਲੈਵਲ ਤੇ ਸਾਡੀ ਸ਼ੁਰੂ ਹੋ ਜਾਣੀ ਆ। ਇਦੋਂ ਵੱਧ ਮੈਂ ਬਾਰ ਬਾਰ ਲਾਈਵ ਆ ਕੇ ਨੀ ਕਰਨਾ ਹੈਗਾ, ਇੰਨਾ ਟਾਈਮ ਨੀ ਹੈਗਾ। ਹੋਰ ਬਹੁਤ ਕੰਮ ਨੇ, ਉਹ ਸਾਡੇ ਵੀਰ ਸਰਿਆਂ ਨੂੰ ਦੱਸੇ ਹੋਣੀ ਬੋਲੀਆਂ ਦੇ ਕੀ ਹਿਸਾਬ ਦਾ ਵਾ, ਉੱਥੇ ਵੀ ਦੇਖਣਾ ਵੀ ਯਾਰ ਨਾਲ ਖੜੇ ਆ, ਕੋਈ ਚੱਕਰ ਨੀ ਚੰਗੇ ਮਾੜੇ ਚ। ਇਹ ਤਾਂ ਹੁਣ ਮੈਂ ਸਪੈਸ਼ਲੀ ਜਿਹੜਾ ਮੇਰਾ ਮੇਨ ਮੋਟਿਵ ਸੀ ਕਰਨ ਦਾ, ਸਾਰਿਆਂ ਨੂੰ ਇੱਕ ਤਾਂ ਜਾਗਰੂਕਤਾ ਮਿਲ ਜਾਏ, ਦੂਜਾ ਮੇਰੇ ਜਿਹੜੇ ਵੀਰ ਨੇ 10-20 ਸਾਲ ਵਾਲੇ ਜਵਾਕ ਨੇ ਜਿਹੜੇ ਮਿਲੀ ਮਿਲੀ ਕਮੈਂਟ ਕਰ ਦਿੰਦੇ ਨੇ, ਆ ਗਿਆ ਜੀ ਗੋਲ, ਚੱਕ ਦੋ ਫੁੱਟੇ ਧਰ ਲੋ, ਉੱਥੇ ਕਰੋ, ਲੋੜ ਹੈ ਆਪਾਂ ਨੂੰ ਕਰਾਂ ਇਹ ਕੰਮ। ਅੱਛਾ ਕਰਾਂ ਇਹ ਮੋਰਚਾ, ਬੜਾ ਗਾਲਾ ਕੱਢਣ ਦਾ ਜੀ ਨਾ ਵੀ ਮੈਂ ਫਲਾਨੇ ਸਿੰਗਰ ਵੱਲ ਨਾ, ਉਹ ਫਲਾਨੇ ਵੱਲ ਆ, ਕਰਾਂ ਮੋਰਚਾ ਜਿੱਤ ਲਓ, ਮੇਰੇ ਤੇ ਬਾਅਦ ਚੋਂ ਗਾਲਾ ਕੱਢ ਦਿਓ, ਕੋਈ ਚੱਕਰ ਨੀ ਥੱਲੇ, ਬਾਅਦ ਚੋਂ ਆ ਜਾਇਓ, ਪਹਿਲਾਂ ਇਹਨਾਂ ਤੋਂ ਲੜ ਲਓ। ਤੇ ਬਾਕੀ ਫੈਮਿਲੀਆਂ ਵੀ ਬਹੁਤ ਸੁਣਦੀਆਂ ਮੈਨੂੰ, ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਆਪਣੇ ਬੱਚੇ ਜਿੰਨੀ ਵੀ ਉਮਰ ਦੇ ਇੱਕ ਵਾਰ ਉਹਨਾਂ ਨੂੰ ਦੱਸੋ ਇਸ ਬਾਰੇ ਜੋ ਵੀ ਆ ਨਾ। ਮੈਂ ਨੀ ਕਹਿੰਦਾ ਵੀ ਉਹਨਾਂ ਨੂੰ ਬਾਹਰ ਸੜਕਾਂ ਤੇ ਭੇਜੋ ਧਰਨਿਆਂ ਚ, ਜੋ ਵੀ ਮਤਲਬ 5 ਸਾਲ ਤੋਂ ਲੈ ਕੇ 12-15 ਸਾਲ ਤੱਕ ਜਿਹੜਾ ਵੀ ਨਿਆਣੇ ਤੁਹਾਡੀ ਗੱਲ ਸੁਣਦੇ ਆ, ਹਨਾ ਇੱਕ ਏਜ ਉਹ ਆ ਜਾਂਦੀ ਨਿਆਣੇ ਸੁਣਦੇ ਨੀ, ਕਹਿੰਦੇ ਆਪਣੇ ਘਰਦਿਆਂ ਦੀ ਸੁਣਦੇ ਨੀ, ਤੁਹਾਨੂੰ ਬਹੁਤ ਪਤਾ ਤੁਸੀਂ ਏਦਾਂ ਓਦਾਂ, ਜੇ ਤੁਹਾਡੀ ਗੱਲ ਸੁਣਦੇ ਤੁਹਾਡੇ ਬੱਚੇ, ਕਿਉਂਕਿ ਮੈਨੂੰ ਪਤਾ ਮੈਨੂੰ ਫੈਮਿਲੀਆਂ ਬਹੁਤ ਜ਼ਿਆਦਾ ਸੁਣਦੀਆਂ ਤੇ ਬੱਚੇ ਵੀ ਛੋਟੇ ਛੋਟੇ ਸੁਣਦੇ ਹਨਾ, ਤੇ ਉਹਨਾਂ ਨੂੰ ਦੱਸੋ ਸਿਸਟਮ ਜੋ ਵੀ ਆ, ਕਿਉਂਕਿ ਆਉਣ ਵਾਲਾ ਹੁਣ ਸਾਡੀ ਤਾਂ ਜਿਹੜੀ ਲੰਘਣੀ ਸੀ ਲੰਘ ਗਈ, ਤੇ ਆਪਣਾ ਜਿਹੜਾ ਯੂਥ ਆ ਹਨਾ ਵੀ ਛੋਟੇ ਛੋਟੇ ਬੱਚੇ 5 ਸਾਲ ਤੋਂ ਲੈ ਕੇ ਜੋ ਵੀ ਆ ਨਾ, ਤੇ ਉਹਨਾਂ ਲਈ ਅੱਗੇ ਦਿੱਕਤਾਂ ਆਉਣੀਆਂ। ਸੋ ਉਹਨਾਂ ਨੂੰ ਸਮਝਾਓ ਕੀ ਸਿਸਟਮ ਹੈ ਤੇ ਕੀ ਚੱਲ ਰਿਹਾ, ਵੀਡੀਓ ਸੁਣਾਓ ਸਭ ਨੂੰ ਹਨਾ, ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰੋ। ਠੀਕ ਹੈ ਇੰਦੀ, ਬਸ ਮੈਨੂੰ ਲੱਗਦਾ ਵੀ ਜੋ ਮੇਰੇ ਮਨ ਚ ਸੀ ਵੀ ਮੈਂ ਦੱਸਤਾ ਸਾਰਿਆਂ ਨੂੰ, ਜੋ ਮੇਰਾ ਫਰਜ਼ ਬਣਦਾ ਸੀ ਉਹ ਵੀ ਨਿਭਾਤਾ, ਹੁਣ ਗਰਾਊਂਡ ਲੈਵਲ ਤੇ ਠੀਕ ਆ ਲੱਗਦਾ, ਤੇ ਵਿਗਲ ਤਾਂ ਆਪਾਂ ਵਜਾਤਾ, ਬਾਕੀ ਦੇਖੀ ਸਰ ਜੇ ਬਾਬਾ ਮਿਹਰ ਕਰੇ। ਤੇ ਮੇਰੇ ਵੀਰਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਮੈਂ ਤੁਹਾਨੂੰ ਕਰਨ ਨੂੰ ਕਿਹਾ ਉਹ ਕਰੋ, ਆਪਾਂ ਬਚ ਜਾਂਗੇ। ਆਪਾਂ ਨੂੰ ਲੋੜ ਆ ਇਕੱਠੇ ਹੋਣ ਦੀ, ਨਾ ਆਪਣੇ ਆਪ ਨੂੰ ਅਸੀਂ ਵੰਡ ਨਹੀਂ ਹੋਣ ਦੇਣਾ, ਅੱਡ ਨਹੀਂ ਹੋਣ ਦੇਣਾ ਧਰਮਾਂ ਜਾਤਾਂ ਚ, ਆਪਾਂ ਇਕੱਠੇ ਆ ਸਾਰੇ ਜਾਣੇ, ਰਲ ਮਿਲ ਕੇ ਰਹਿਣਾ, ਇੱਕ ਥਾਲੀ ਚ ਖਾ ਕੇ ਦਿਖਾਵਾਂਗੇ ਇਹਨਾਂ ਨੂੰ। ਮੈਂ ਵੀ ਰੌਲਾ ਪਾਉਂਦਾ ਰਹਿੰਦਾ ਵੀ ਪੜੋ ਪੜੋ ਪੜੋ, ਬਿਲ ਗੇਟਸ ਦੁਨੀਆ ਦਾ ਸਭ ਤੋਂ, ਪੜਦੇ ਨੀ ਯਾਰ, ਪੜਦੇ ਨੀ। ਅੱਛਾ ਜਿੰਨੇ ਦਿਹਾੜੀ ਦਾ ਜੇ ਉਹ ਮਿਲੀਅਨ ਡਾਲਰ ਵੀ ਖਰਚੇ ਸਾਰੀ ਉਮਰ ਨੀ ਉਹਦਾ ਪੈਸਾ ਮੁੱਕਣਾ, ਵੀ ਦਿਹਾੜੀ ਦਾ 10-20 ਕਰੋੜ ਰੁਪਈਆ ਅੜਾਈ ਜਾਵੇ ਹਨਾ, ਉਹ ਸਾਰੀ ਉਮਰ ਨੀ ਮੁੱਕਣਾ। ਉਹ 5-7 ਕਿਤਾਬਾਂ ਉਹ ਪੜਦਾ ਹੀ ਪੜਦਾ, ਉਹਨੂੰ ਕਿਹੜਾ ਕੁੱਤੇ ਨੇ ਵੱਢਿਆ ਆ। ਆ ਜਿੰਨੇ 2% ਰੂਲ ਕਰਦੇ ਪਏ ਨੇ ਨਾ ਦੁਨੀਆ ਤੇ, ਉਹ ਸਾਰੇ ਇੱਕੋ ਗੱਲ ਕਰਕੇ ਰੂਲ ਕਰਦੇ ਪਏ ਨੇ, ਕਿਤਾਬਾਂ ਪੜ੍ਹਦੇ ਆ, ਉਹ ਇੰਟਰਨੈਟ ਤੇ ਨੀ ਬਹਿੰਦੇ ਜ਼ਿਆਦਾ, ਕਿਤਾਬਾਂ ਪੜ੍ਹਦੇ ਆ। ਹੁਣ ਉਹ ਵੀ ਚੁਕਾਵਾਂਗੇ, ਕਿਤਾਬਾਂ ਵੀ ਚੁਕਾ, ਹੁਣ ਮਤਲਬ ਕਿ ਖਤਮ ਕਰਨ ਤੋਂ ਬਾਅਦ ਵੀ ਆਪਾਂ ਇਹ ਚੀਜ਼ ਛੱਡਣੀ ਨੀ, ਆਪਾਂ ਆਪਣੇ ਜਿਹੜੇ
ਆਪਣੇ ਤੋਂ ਅਗਲੀ ਜਨਰੇਸ਼ਨ ਆ 2000 ਮਾਡਲ ਦੇ ਜਵਾਕ ਨੇ ਹਨਾ, ਜਾਂ ਆਪਣੇ ਨਾਲ ਦੇ ਵੀ ਨੇ, ਉਹਨਾਂ ਨੂੰ ਕਿਤਾਬਾਂ ਬੰਨੀ ਕਰਾਂਗੇ ਕਿ ਆਪਾਂ ਕਿਊਬਾ ਬਣਾਉਣਾ ਪੈਣਾ ਆਪਣੇ ਪੰਜਾਬ ਨੂੰ, ਓਲਡ ਸਕੂਲ ਚ ਜਾਣਾ ਪੈਣਾ, ਦੇਸੀ ਜ਼ੋਨ ਚ ਜਾਣਾ ਪੈਣਾ, ਤਾਂ ਆਪਾਂ ਬਚਾਂਗੇ। ਨਹੀਂ, ਇਹਨਾਂ ਨੇ ਬਾਰ ਬਾਰ ਅਟੈਕ ਕਰਨ ਆਉਣਾ, ਜਿਹੜਾ ਗਜਨਵੀ ਮਹਿਮੂਦ ਗਜਨਵੀ ਬਾਰ ਬਾਰ ਅਟੈਕ ਕਰਦਾ ਸੀ ਨਾ, ਐਵੇਂ ਆਉਣਗੇ, ਇਹਨਾਂ ਨੇ ਟੇਕੇ ਨੀ ਪੈਣਾ, ਆਹ ਤਾਂ ਆਪਾਂ ਫਤਿਹ ਕਰ ਲਾਂਗੇ। ਗਾਂ ਦੀਆਂ ਪੀੜ੍ਹੀਆਂ ਨੂੰ ਆਪਾਂ ਦੌੜਨਾ ਪੈਣਾ, ਇਸ ਰੈਵੋਲੂਸ਼ਨ ਚ ਸੋਚ ਕੈਰੀ ਆਨ ਕਰਨੀ ਪੈਣੀ। ਆਪਾਂ ਤਾਂ ਮਰ ਜਾਣਾ ਯਾਰ, ਅੱਧੀ ਜ਼ਿੰਦਗੀ ਜੀ ਲਈ, ਅੱਧੀ ਰਹਿ ਗਈ, ਪਤਾ ਨੀ ਉਹ ਵੀ ਹੈ ਪਤਾ ਨੀ ਨਹੀਂ। ਹਮੇਸ਼ਾ ਹੀ ਗੋਰਾ, ਜੇ ਕੋਈ ਭਾਵੇਂ ਵੱਧ ਉਮਰ ਦਾ ਹੋਵੇ ਭਾਵੇਂ ਘੱਟ ਉਮਰ ਦਾ, ਕਿਤਾਬ ਹੁੰਦੀ ਆ ਬਸ, ਕਿਉਂ ਹੁੰਦੀ ਆ। ਆ ਮੇਰਾ, ਮੈਂ ਵੀਡੀਓ ਕਾਲ ਨੀ ਹੈਗੀ, ਮੈਂ ਮੇਰੇ ਮੇਰੇ ਬੈੱਡ ਤੇ ਆਹ ਵਾਜਾ ਪਿਆ, ਮੇਰੀ ਗਾਣਿਆਂ ਦੀ ਡੈਰੀ ਪਈ ਆ, ਨਾਲ 3-4 ਕਿਤਾਬਾਂ ਪਈਆਂ। ਮੈਂ ਕਹਿੰਦਾ ਵੀ ਉਹ ਵੀ ਆਪਣੇ ਪੰਜਾਬ ਤੋਂ ਆਪਣੇ ਭਰਾ ਹੀ ਆ, ਉਹਨਾਂ ਦੀ ਸੋਚ ਤਾਂ ਮੇਰੀ ਸੋਚ ਅੰਤਰ ਆ, ਜਦੋਂ ਉਹਨਾਂ ਨੂੰ ਸਮਝ ਲੱਗ ਗਈ, ਉਹਨਾਂ ਦੀ ਸੋਚ ਹੋ ਗਿਆ ਥੋੜੀ ਗਰੋ ਹੋ ਗਈ, ਹੋਰ ਤੇ ਆਪ ਹੀ ਉਹਨੀ ਗਾਲਾਂ ਦੇਣੋਂ ਹਟ ਜਾਣਾ। ਹੋਰ ਯਾਰ ਮੈਂਟੈਲਿਟੀ ਹੁੰਦੀ ਆ ਬਈ, ਮਤਲਬ ਹਨਾ ਬਈ, ਜਦੋਂ ਉਹਨਾਂ ਦੀ ਉਹੀ ਮਤਲਬ ਸੋਚ ਥੋੜੀ ਗਰੋ ਹੋ ਗਈ, ਉਹਨੀ ਕਹਿਣਾ ਯਾਰ ਗਾਲਾਂ ਦਾ ਬਈ ਹੈ ਕੀ ਫਾਇਦਾ ਕੀ, ਮਤਲਬ ਮੈਨੂੰ ਮੇਰੀਆਂ ਕਮੈਂਟਾਂ ਮੇਰੀਆਂ ਪੋਸਟਾਂ ਤੇ 10-10, 20-20 ਹਜ਼ਾਰ ਕਮੈਂਟ ਆਉਂਦਾ, ਵਿੱਚੋਂ ਉਹਨਾਂ ਦੀ ਗਾਲ ਆ, ਚਲੋ ਉਹ ਤਾਂ ਮੈਨੂੰ ਦੇਖਦੀ ਨੀ, ਦਿਸ ਵੀ ਜਾਵੇ, ਪਰ ਜਿਹੜੇ ਉਹਨਾਂ ਨਾਲ ਐਡ ਆ, 100-200 ਫਰੈਂਡ ਐਡ ਆ, ਉਹਨਾਂ ਨੂੰ ਨੋਟੀਫਿਕੇਸ਼ਨ ਜਾਂਦਾ ਵੀ ਇਹ ਤੁਹਾਡੇ ਫਰੈਂਡ ਨੇ ਇਹਨੂੰ ਗਾਲ ਦਿੱਤੀ ਆ, ਤੇ ਉਹ ਗਾਲ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਾਂਦਾ ਜਿਹੜੇ ਐਡ ਆ, ਫਿਰ ਤੁਸੀਂ ਸੋਚਦੇ ਯਾਰ ਕਿੱਦਾਂ ਦਾ ਬੰਦਾ ਮੈਂ ਐਡ ਕੀਤਾ, ਕਿੰਨੀਆਂ ਗੰਦੀਆਂ ਗਾਲਾਂ ਦਿੰਦਾ। ਬਾਕੀ ਰੈਪ ਅਪ ਕਰਦੇ ਆ, ਖਤਮ ਕਰਦੇ ਆ, ਤੇ ਹੋਰ 10-5 ਬੱਬੂ ਮਾਨ ਨੇ, ਬੱਬੂ ਮਾਨ ਨੇ ਪੋਸਟ ਇੱਕ ਹੀ ਪਾਈ ਸੀ, ਉਹਨੇ 100 ਦੀ ਇੱਕ ਨਿਬੇੜਤੀ। ਉਹ ਬੰਦੇ ਦੇ ਵੀ ਜਿਹੜਾ ਸੋਚਣ ਦਾ ਲੈਵਲ ਆ ਬਹੁਤ ਹਾਈ ਆ, ਬਹੁਤ ਕੁਛ ਪੜਿਆ ਹੋਊਗਾ ਬਾਈ ਨੇ, ਬਈ ਉਮਰ ਵੀ ਬਹੁਤ ਹੋ ਗਈ, ਕਿੱਥੇ ਪਹਿਲੀ ਕਲਾਸ ਚ ਵੀ ਨਹੀਂ ਸੀ, ਨਰਸਰੀ ਸੀ ਜਦ ਦੇ ਸੁਣਦੇ ਆ, ਕਿੰਨਾ ਪੜਿਆ ਹੋਊਗਾ। ਤੈਨੂੰ ਪਤਾ ਸੀ 2008 ਚ ਹੀ, ਜਦੋਂ ਮੈਂ ਇੱਥੇ ਸਰੀ ਮਿਲ ਕੇ ਆਇਆ, ਉਹ ਗੱਲਾਂ ਹੀ ਭਰਾਵਾ, ਉਹ ਬਾਈ ਵੀ ਫਦੇਲ ਕਾਸਤਰੋ ਦੀਆਂ, ਗਦਾਫੀ ਦੀਆਂ, ਤੇ ਇੱਕ ਕਾਰਨ ਡਿਆ ਸੀ ਭਈ ਮੈਂ ਅੱਜ ਕੱਲ ਜਿਹੜਾ ਹੁਣ ਦੇਖਦਾ, ਮੈਂ ਇੱਕ ਮਤਲਬ ਸੀਰੀਜ਼ ਆ, ਖਰੇ ਸ਼ਾਇਦ ਤਹਿਰਾਨ ਉਹ ਸੀਰੀਜ਼ ਦਾ ਨਾਂ ਆ, ਭਈ ਮਤਲਬ ਗੋਰਾ ਆਉਂਦਾ ਇੱਕ ਇਰਾਨ ਚ, ਉਹਨੂੰ ਉੱਥੇ ਦੀ ਔਰਤ ਨਾਲ ਪਿਆਰ ਹੋ ਜਾਂਦਾ, ਏਦਾਂ ਏਦਾਂ, ਮਤਲਬ ਹਨਾ ਵੀ ਉਹ ਵੀ ਵਰਲਡ ਵਾਈਡ ਵਾਲੀਆਂ ਚੀਜ਼ਾਂ ਦੇਖਦੇ, ਤਾਂ ਬੰਦੇ ਦੀ ਸੋਚ ਮਤਲਬ ਹਨਾ ਲੈਵਲ ਹੋਰ ਪਾਸੇ ਹੀ ਚੱਲ ਜਾਂਦਾ ਆ। ਪੜ੍ਹੋ ਜਿੰਨਾ ਤੁਸੀਂ ਪੜ੍ਹ ਸਕਦੇ, ਕਿਤੋਂ ਵੀ ਪੜ੍ਹੋ ਤੁਸੀਂ। ਅੱਛਾ, ਤੇ ਹੁਣ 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 ਬਹੁਤ, ਚੱਲ ਅਸੀਂ, ਮੈਂ ਬਹੁਤ ਯੰਗ ਏਜ ਸੀ, ਮੈਂ 21-22 ਸਾਲ ਦਾ ਸੀ ਜਦ ਤਾਂ ਮੈਂ ਸ਼ੌਂਕ ਨੂੰ ਗਾਣੇ ਕਰਨ ਲੱਗ ਪਿਆ, ਚਲੋ ਘਰਦਿਆਂ ਨੇ ਸ਼ੌਂਕ ਪਗਾਏ, ਠੀਕ ਆ, ਬਹੁਤ ਗਾਲੇ ਗਾਣੇ, ਹੁਣ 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 ਜਿਹੜੇ ਗਾਣੇ ਆਉਣਗੇ ਬਦਲ ਕੇ ਆਉਣਗੇ, ਹੁਣ ਬਦਲ ਕੇ ਆਉਣਗੇ, ਵਿੱਚ ਕੋਈ ਨਾ ਕੋਈ ਅਸੀਂ ਮੈਸੇਜ ਪਾਇਆ ਕਰੂੰਗਾ, ਤੇ ਮੈਂ ਕਿਹਾ ਕਰੂੰਗਾ ਲਾਈਵ ਹੋ ਕੇ, ਦੱਸੋ ਮੈਂ ਕੀ ਮੈਸੇਜ ਦਿੱਤਾ, ਪੁੱਜੋ ਮੈਂਟਲ ਲੈਵਲ ਚੈੱਕ ਕਰੋ ਆਪਦਾ, ਕਰੋ ਯਾਰ ਚੈੱਕ, ਕੋਠੇ ਚੜ ਸੋ ਰੱਠਵਾਂ ਲਾਵੇ ਤਾਂ ਸੇਨ ਦਾ ਚੇਲਾ, ਕੰਮ ਕਰਨ ਨੂੰ ਹੈ ਨੀ ਕੋਈ, ਹੋ ਗਿਆ ਯੂਥ ਪੰਜਾਬ ਦਾ ਵਿਹਲਾ। ਤੇ ਬਹੁਤ ਗੱਲਾਂ ਨੇ, ਤੇ ਕਰਾਂਗੇ, ਹੁਣ ਜੁੜਾਂਗੇ ਸਾਰਿਆਂ ਨਾਲ, ਠੀਕ ਆ, ਪਹਿਲਾਂ ਨਹੀਂ ਸੀ, ਅੱਡ ਸੀ, ਮੈਂ ਆਪ ਆਈਸੋਲੇਟ ਹੋਇਆ ਫਿਰਦਾ ਸੀ, ਮੈਂ ਕੀ ਲੈਣਾ ਯਾਰ, ਚਲੋ ਮੇਰੀ ਦੁਨੀਆ ਹੀ ਹੋਰ ਆ, ਨੌਲੇਜ ਵਾਲੀ, ਕਿਤਾਬਾਂ ਵਾਲੀ, ਗਾਣਿਆਂ ਵਾਲੀ, ਏਦਾਂ ਉਹਦਾ ਜਿਮ ਲਾ ਲਿਆ ਆਪਣੇ ਨੂੰ, ਪਰ ਹੁਣ ਜੁੜਨਾ, ਜੁੜਾਂਗੇ, ਹੁਣ ਜੁੜਾਂਗੇ, ਫਰਜ਼ ਬਣਦਾ ਆਪਦਾ, ਹੁਣ ਇਹਨਾਂ ਨਾਲ ਜੁੜਾਂਗੇ, ਠੀਕ ਆ। ਤੇ ਬਾਕੀ ਜਾਂਦੇ ਜਾਂਦੇ ਸਾਰਿਆਂ ਵੀਰਾਂ ਨੂੰ ਬੇਨਤੀ ਆ, ਜਿਹੜੀ ਪੋਸਟ ਮੇਰੀ ਫੇਸਬੁੱਕ ਤੇ ਲਾਈਵ ਆਈ ਦੇ ਉੱਤੇ ਲਿੰਕ ਪਾਇਆ ਹੋਇਆ ਜਿੰਮੀ ਵੀਰ ਦਾ, ਕਿਸਾਨਾਂ ਲਈ ਗਾਣਾ ਆਇਆ, ਤੇ ਉੱਥੇ ਜਾ ਕੇ ਵਿਊ ਕਰੋ, ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ। ਮੈਂ ਤਾਂ ਬਸ ਇਹੀ ਦੇਖਣਾ ਵੀ ਕਿੰਨੇ ਕਾਉਂਦੇ ਆ, ਕਿੰਨੇ ਕਾਉਂਦੇ ਆ, ਉੱਥੇ 4000 ਵਿਊ ਹੋਇਆ 4 ਦਿਨਾਂ ਚ, ਆਪਾਂ ਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ, ਡੁੱਬ ਕੇ ਮਰ ਜਾਣਾ ਚਾਹੀਦਾ, ਠੀਕ ਆ, ਬਈ ਕੋਈ ਕਮਰਸ਼ੀਅਲ ਨਹੀਂ, ਉਹੀ ਬਣਾ ਕੇ ਚੈਨਲ ਜਿਹਾ ਪਾਤਾ ਯੂਟਿਊਬ ਵਾਲਾ, ਕਿ ਆਹ ਚੱਕ, ਕਿਸੇ ਕੰਪਨੀ ਨੂੰ ਨੀ ਦਿੱਤਾ, ਕੋਈ ਉੱਥੋਂ ਪੈਸਾ ਨੀ ਆਉਣਾ, ਵੀ ਵੱਧ ਤੋਂ ਵੱਧ ਲੋਕਾਂ ਤੱਕ ਵੀ ਇੱਕ ਸਟੋਰੀ ਦੱਸੀ ਹੋਈ ਹੈ, ਇੱਕ ਉਹਦੇ ਮੈਂ ਨਿਚੋੜ ਗਾਣੇ ਚ ਕੱਢੇ, ਜਿਵੇਂ ਮੈਂ ਅੱਜ 1.5 ਘੰਟੇ ਦੀ ਸਪੀਚ ਚ ਨਿਚੋੜ ਕੱਢਿਆ, ਉਹ ਵੀ ਮੈਂ 5 ਮਿੰਟਾਂ ਚ ਕੱਢਿਆ ਹੋਇਆ, ਠੀਕ ਆ, ਕਿਉਂਕਿ ਮੈਨੂੰ ਐ ਸੀ, ਮੈਂ ਕਿਹਾ ਯਾਰ ਮੇਰੇ ਜਵਾਕ ਗਾਂ ਪੁਸ਼ਤਾਂ ਚ ਹੋਈਆਂ, ਜੇ ਕਿਤੇ ਚਲੋ ਜੇ ਰੱਬ ਨੇ ਉਮਰ ਵਾਧੀ ਕੀਤੀ, ਵੈਸੇ ਤਾਂ ਪੰਗਾ ਵੱਡਾ ਲੈ ਲਿਆ, ਪਤਾ ਨੀ ਕਿੱਥੇ ਸੰਘਰਸ਼ ਹੀ ਹਨਾ, ਪਰ ਉਹ ਕਹਿਣਗੇ ਯਾਰ
ਉਹ ਤਾਂ ਬੜਾ ਲਿਖਾਰੀ ਬਣਿਆ ਫਿਰਦਾ ਸੀ, ਕਹਿੰਦਾ ਜੀ ਮੇਰੀ ਕਲਮ ਚੱਗ ਆ। ਅੱਜ ਉਸ ਵੇਲੇ ਬਾਬਾ ਬੁੜਿਆ ਤੇਰੀ ਕਲਮ ਨੀ ਚੱਲੀ ਹੋਏ, ਤੇਰੀ ਆਵਾਜ਼ ਨੀ ਨਿਕਲੀ। ਵੱਡੇ ਵੱਡੇ ਲਿਖਾਰੀ ਜਿਹੜੇ ਬਣਦੇ ਨੇ ਸਾਡੇ ਉੱਥੇ ਤਾਂ ਹੈ ਹੀ ਨੀ, ਸਾਡਾ ਤਾਂ ਕੰਪੀਟੀਸ਼ਨ ਆ, ਸਾਡੇ ਤਾਂ ਕੋਈ ਮੁਕਾਬਲੇ ਨੀ, ਕੱਢੋ ਹੁਣ। ਹਾਂ ਗਰਾਊਂਡ ਲੈਵਲ ਤੇ ਅੱਡ ਚੀਜ਼ ਆ, ਅਸੀਂ ਵੀਡੀਓ ਲਾਈਵ ਵੀ ਕੀਤੀ ਆ, ਕਲਾ ਕਲਾ ਦੇ ਵੀ ਵਰਤੋ, ਉਹਨੂੰ ਵੀ ਭਾਗ ਲਾ ਦੋ ਕਿ ਪੰਜਾਬ ਹਿੱਸੇ ਆਈ ਹੈ। ਮਿਊਜ਼ਿਕ ਤਾਂ ਪਾਵਰ ਹੀ ਬਹੁਤ ਹੈ, ਇਹ ਤਾਂ ਹੈ, ਇਹ ਤਾਂ ਹੈ। ਹੁਣ ਕੱਢੋ ਗਾਣੇ, ਹੁਣ ਲੋੜ ਹੈ, ਬਥੇਰੇ ਪੈਸੇ ਕਮਾ ਰਹੇ। ਬਾਕੀ ਜਾਂਦੇ ਚੈੱਕ ਕਰ ਲਓ, ਚੈੱਕ ਕਰ ਲਓ ਕਿਹੜਾ ਕਿਹੜਾ ਕਲਾਕਾਰ, ਜਿਹੜਾ ਸਪੈਸ਼ਲੀ ਜਿਹੜਾ ਲਿਖਾਰੀ ਆ, ਜਿਹੜਾ ਲਿਖਾਰੀ ਆ ਸਿੰਗਰ, ਚੈੱਕ ਕਰ ਲਓ ਕਿਹੜਾ ਕਿਹੜਾ ਕੱਢ ਰਿਹਾ, ਆਪਣਾ ਫਰਜ਼ ਪੂਰਾ ਕਰ ਰਿਹਾ, ਚੈੱਕ ਕਰ ਲਓ। ਚੱਲ ਦੂਜੇ ਬੰਦੇ ਨੇ ਤਾਂ ਕਿਤੋਂ ਲੈ ਕੇ ਗਾਉਣਾ, ਚੇਤੇ ਰੱਖਿਓ ਬੇਲੀਓ। ਜਾਂਦੇ ਜਾਂਦੇ ਇਹੀ ਬੇਨਤੀ, ਕਿਸੇ ਵੀ ਤਰ੍ਹਾਂ ਤੁਸੀਂ ਸੰਘਰਸ਼ ਚ ਹਿੱਸਾ, ਮਤਲਬ ਉੱਥੇ ਪਰਸਨ ਦੇ ਤੌਰ ਤੇ ਜਾ ਕੇ ਦੇ ਸਕਦੇ ਹਿੱਸਾ, ਸੋਸ਼ਲ ਮੀਡੀਆ ਤੇ ਜਾਂ ਸਿਮਾ ਰਿਲਾਇੰਸ ਦੀਆਂ ਬੰਦ, ਕਿਸੇ ਤਰ੍ਹਾਂ ਵੀ ਤੁਸੀਂ ਹਿੱਸਾ ਪਾ ਸਕਦੇ। ਤੁਹਾਡਾ ਜ਼ਮੀਰ ਕਹੂਗਾ ਹਾਂ ਬਈ ਮੈਂ ਹਿੱਸਾ ਪਾਇਆ, ਤੁਹਾਨੂੰ ਵੀ ਖੁਸ਼ੀ ਹੋਊਗੀ ਬਈ, ਮਤਲਬ ਬਈ ਇੱਥੇ ਇਹ ਇਤਿਹਾਸ ਚ ਹੀ ਲਿਖਿਆ ਜਾਊਗਾ ਵੀ ਕਦੀ ਪੰਜਾਬ ਤੇ ਇਸ ਤਰ੍ਹਾਂ ਦਾ ਟਾਈਮ ਆਇਆ ਸੀ ਤੇ ਇਹ ਵਾਲੇ ਉਸ ਵੇਲੇ ਲੋਕਾਂ ਨੇ ਹਿੱਸਾ ਪਾਇਆ ਸੀ, ਹਨਾ। ਅੱਛਾ ਹੋਰ ਤਾਂ ਦੱਸਦਾ, ਆਪਾਂ ਨੂੰ ਪਤਾ ਨੀ, ਜਦੋਂ ਕਹਿੰਦੇ ਹੁੰਦੇ ਸਮੇਂ ਚ ਬੰਦਾ ਗੁਜ਼ਰ ਰਿਹਾ ਹੁੰਦਾ ਨਾ, ਬੰਦੇ ਨੂੰ ਪਤਾ ਨੀ ਹੁੰਦਾ ਸਹਿਮਤ ਦੀ ਸਮੇਂ ਦੀ ਅਹਿਮੀਅਤ ਕੀ ਹੈ। ਇਹ 47 ਨੂੰ ਵੀ ਵੱਡਾ ਜਾਊਗਾ ਪੰਜਾਬ ਦਾ ਇਤਿਹਾਸ, 84 ਨੂੰ ਵੀ ਵੱਡਾ ਜਾਊਗਾ। ਮੈਂ ਤੁਹਾਨੂੰ ਅੱਜ ਲਿਖ ਕੇ ਦੇ ਦਿੰਦਾ ਕਿ ਪੰਜਾਬੀਆਂ ਨੇ ਵੜ ਨੀ ਸੀ ਦਿੱਤੇ, ਆਪਣੇ ਜਵਾਕ ਪੜ੍ਹਨੀ ਕਿਤਾਬਾਂ ਚ ਕੇ ਪੰਜਾਬੀਆਂ ਨੇ ਵੜ ਨੀ ਸੀ ਦਿੱਤਾ ਕਿਸੇ ਨੂੰ, ਸਾਲੇ ਭੈੜੇ ਨੇ ਇਹ ਇਕੱਠੇ ਹੋ ਜਾਂਦੇ ਭਰਾਵਾ, ਇਹਨਾਂ ਨੂੰ ਅੱਡ ਨਾ ਸਮਝ ਲਿਓ, ਇਹ ਕਿਊਬਾ ਬਣਾਵਾਂਗੇ, ਕਿਊਬਾ ਓਲਡ ਸਕੂਲ ਤੇ ਬਹੁਤ ਵਧੀਆ। ਆਓ ਵੜ ਕੇ ਦਿਖਾਓ ਤੁਹਾਨੂੰ ਸਾਰੇ ਸੀਰੀ, ਤੁਸੀਂ ਵੜ ਕੇ ਦਿਖਾਓ ਅੰਦਰ, ਤੁਹਾਨੂੰ ਸੀਰੀ ਨਾ ਰੱਖ ਲਿਆ ਕੱਲੇ ਕੱਲੇ ਨੂੰ ਇੱਥੇ ਘਰੇ ਬਹਾ ਕੇ, ਦੱਸ ਦਾਂਗੇ ਤੁਹਾਨੂੰ ਅਸੀਂ ਕੌਣ ਹੈ, ਮਤਲਬ ਪੱਠੇ ਨਾ ਕਤਰਾਏ ਥੋਤੋਂ। ਨਹੀਂ ਮੈਂ ਕਿੰਨਾ ਬੋਲਦਾ ਉਹਨਾਂ, 2 ਘੰਟੇ ਦੀ ਵੀਡੀਓ ਚ ਮੈਂ ਸੁਣੀ ਗਿਆ ਚੁੱਪ ਕਰਕੇ ਵੀ ਕੀਲ ਕੇ ਰੱਖਦਾ ਮੈਨੂੰ ਤੇ ਸੁਣਨ ਵਾਲਿਆਂ ਨੂੰ, ਤੇ ਹੁਣ ਭਾਈ ਉਹੀ ਜਾਂਦੇ ਜਾਂਦੇ ਸਟੇਟ ਚ ਯੂਟਿਊਬ ਦਾ ਲਿੰਕ ਵੀ ਪਾਇਆ, ਉੱਥੇ ਕਮੈਂਟ ਕਰਿਓ ਤੇ ਇਹ ਵੀਡੀਓ 1000 ਤਾਂ ਚਲੋ ਚਲਦੀ ਚਲਦੀ ਦਾ ਸ਼ੇਅਰ ਹੋ ਗਿਆ ਤੇ ਹਰ ਇੱਕ ਨੇ, ਹੁਣ ਵੀਡੀਓ ਮੁੱਕਣ ਲੱਗੀ ਆ, ਲਿੰਕ ਕਾਪੀ ਕਰ ਲਓ ਜਿੰਨੇ। ਇੱਕ ਕੋਈ ਬਾਲਾ ਹਿੱਟ ਕਲਾਕਾਰ ਆ, ਇੱਕ ਨਾ ਬਾਲਾ ਇੰਦੀ, ਇੱਕ ਬਾਲਾ ਹਿੱਟ ਕਲਾਕਾਰ ਆ, ਉਹ ਪਤਾ ਕੀ ਕਹਿੰਦਾ, ਕਹਿੰਦਾ ਗਾਣਾ ਤਾਂ ਬਾਤ ਦਾ, ਕਹਿੰਦਾ ਜਿੰਨੀ ਕਲੀਅਰ ਨੇ ਇਹਦੇ ਵਿਊ ਤਾਂ ਹੋਏ ਨੀ, ਕਹਿੰਦਾ ਉਹ ਹੀ ਕਹਿੰਦਾ ਕਰੀ ਜਾਂਦਾ ਵੀ ਸਾਰਾ ਮੈਂ ਇੱਥੇ ਪੈਸੇ ਕਮਾਉਣ ਨੂੰ ਪਾਇਆ ਤੁਹਾਡੇ ਵਾਂਗੂ, ਕਿ ਜੀ ਪੰਜਾਬ ਚ ਕਿਸਾਨੀ ਅੰਦੋਲਨ ਤੇ ਮੇਰੀ ਫਿਲਮ ਸ਼ੂਟ ਹੋ ਰਹੀ ਆ ਜਾਂ ਮੈਂ ਗਾਣੇ ਰਿਲੀਜ਼ ਕਰ ਰਿਹਾ ਆਪਦੇ, ਇੱਥੇ ਡਰਾਮਾ ਚੱਲਦਾ ਟੱਕਰੇ ਸਵਾ, ਮੈਨੂੰ ਕਦੇ ਮੈਨੂੰ ਮੈਂ ਨਾਂ ਨੀ ਲੈਣਾ, ਮੈਂ ਦੱਸੂ ਪੁੱਛੂਗਾ ਇੱਧਰ ਉਹ ਸਾਰਾ ਬਗੈਰਤ, ਤੇਰਾ ਤਾਂ ਫਰਜ਼ ਬਣਦਾ ਸੀ ਤੂੰ ਇਹਨੂੰ ਸ਼ੇਅਰ ਕਰਦਾ, ਹੋਰ ਵੀ ਜਿੰਨੇ ਕਲਾਕਾਰਾਂ ਦੇ ਕਿਸਾਨੀ ਤੇ ਗਾਣੇ ਆਏ ਜਾਂ ਸਪੀਚਾਂ ਨੇ ਜਾਂ ਕੋਈ ਵੀ ਯੂਟਿਊਬ ਤੇ ਆਪਣਾ ਜਾਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਮੀਡੀਆ ਕਵਰੇਜ ਹੁੰਦੀ ਆ, ਕਿਸੇ ਦੀ ਸਪੀਚ ਵਧੀਆ ਸ਼ੇਅਰ ਮਾਰਨ ਵਾਲੀ ਬਿਨਾਂ ਪੁੱਛੇ ਆਪਣੇ ਪੇਜ ਤੇ, ਜੱਸਾ ਬੋਲੀ ਜਾਂਦਾ, ਦੀਪ ਸਿੱਧੂ ਬੋਲੀ ਜਾਂਦਾ, ਸਿੱਪੀ ਬਾਈ ਬੋਲੀ ਜਾਂਦਾ, ਰਣਜੀਤ ਬਾਵਾ ਬੋਲੀ ਜਾਂਦਾ, ਐਮੀ ਬੋਲੀ ਜਾਂਦਾ, ਅੱਜ ਅਮਰਤ ਵਧੀਆ ਬੋਲਿਆ, ਉਹ ਚ ਕੋਈ ਸਵਾਰਥ ਨੀ, ਮੈਂ ਤਾਂ ਨਾ ਲਏ, ਬਾਕੀ ਸਵਾਰਥ ਵਾਲੇ ਵੀ ਬਥੇਰੇ ਬੋਲ ਕੇ ਗਏ ਨੇ, ਨਹੀਂ ਲੈਂਦੇ ਨਾ, ਜਿੱਦਣ ਅਸਲੀ ਬੋਲਣਗੇ ਪੰਜਾਬ ਦੇ ਲਈ ਦਿਲੋਂ ਲਵਾਂਗੇ, ਸਲੂਟ ਵੀ ਕਰਾਂਗੇ। ਕੁੜੀਆਂ ਦੇ ਵਿੱਚ ਵੀ ਰੁਪਿੰਦਰ ਹੰਡਾ ਜੀ ਪਹੁੰਚੇ ਹੋਏ ਸੀਗੇ, ਉਹ ਕੁੜੀ ਸਿਮਰਨ ਗਿੱਲ ਪਹੁੰਚੀ ਹੋਈ, ਸਾਰੇ ਦੇਖੀ ਜਾਂਦੇ ਅਸੀਂ ਕਿਹੜੇ ਪਛਾਣੀਆਂ ਨੇ, ਕਿਹੜੇ ਕਿਹੜੇ ਖੜਦੇ ਆ ਨਾਲ ਆ ਕੇ ਦੇਖੀ ਜਾਂਦੇ ਆ, ਇਹ ਚੇਤੇ ਰੱਖਣੇ ਅਸੀਂ, ਇੱਥੇ ਇੰਡਸਟਰੀ ਚ ਹੀ ਆ ਤੁਹਾਡਾ ਫੁੱਫੜ, ਬੇਇੱਜ਼ਤੀ ਕਰਿਆ ਕਰੂੰ ਤੁਹਾਡੀ ਮੈਂ, ਤੁਸੀਂ ਭੱਜਿਆ ਕਰੋਗੇ ਤੇ ਮੂੰਹ ਨਾ ਲੱਗਣਾ ਪਏ। ਬਾਕੀ ਜਿਹੜੇ ਸਾਨੂੰ ਸੁਣਦੇ ਉਹ ਵੀ ਦੇਖੋ ਬਈ ਇਦਾਂ ਦੇ ਟਾਈਮ ਚ ਕੌਣ ਕੌਣ ਖੜਾ ਹੋਇਆ, ਇਹ ਕਿਸੇ ਦਾ ਆਪਣਾ ਮੁੱਦਾ ਨੀ, ਕਿਸੇ ਜਿੰਮੀ ਦੇ ਘਰ ਦਾ ਨੀ, ਮੇਰੇ ਘਰ ਦਾ ਮੁੱਦਾ ਨੀ, ਸਾਡੇ ਪੰਜਾਬ ਦਾ ਮੁੱਦਾ ਆ। ਕੀ ਕਰੀਏ ਯਾਰ, ਚਲੋ ਮੈਨੂੰ ਆਸ ਆ ਪੂਰੀ ਐਂਡ ਚ, ਚੱਲ ਮੈਂ ਇਹੀ ਕਹਿੰਦਾ ਮੇਰਾ ਤਰੀਕਾ ਕੌੜਾ ਹੈ, ਮੈਂ ਜਵਾਨ ਤੋਂ ਕੌੜਾ ਆ ਪਰ ਦਿਲ ਚ ਦਰਦ ਹੈ, ਮਨ ਵੀ ਸਾਫ ਹੈ ਬਾਈ, ਦਰਦ ਝਲਕਦਾ ਆ ਝਲਕਦਾ ਆ, ਫੇਰ ਮੈਂ ਉਹੀ ਕਹਿੰਦਾ ਬਾਈ ਮਨ ਵੀ ਸਾਫ ਹੈ, ਪੰਜਾਬ ਲਈ ਦਰਦ ਹੈ, ਠੀਕ ਆ, ਤੇ ਇੱਕ ਵਾਰ ਦੱਸ ਦੋ ਸਾਰੇ ਨੂੰ ਕਿ ਇਹਨਾਂ ਦੇ ਬਰਾਬਰ ਆਪਦੇ ਦਿਮਾਗ ਖੜੇ ਕਰ ਦੋ, ਕੋਈ ਸੋਸ਼ਲ ਮੀਡੀਆ ਤੇ ਯੋਗਦਾਨ ਪਾਓ, ਬਾਕੀ ਸਾਰੇ ਨਾਲ ਚੱਲੋ, ਠੀਕ ਆ, ਦੇਖੋ ਕੀ ਬਣਦਾ, ਦੇਖੋ ਮੋਰ ਬਣਾਉਂਦੇ ਸਰਕਾਰਾਂ ਦਾ, ਤੂੰ ਦੇਖੀ ਪੈਲ ਪਵਾ ਦਾਂਗੇ, ਹੈ
ਦੇਖੀ ਮੋਰ ਬਣਾਉਂਦੇ ਸਰਕਾਰਾਂ ਦਾ, ਦੇਖੀ ਜਲ ਤੂੰ ਕਿਵੇਂ ਪੈਲ ਪਵਾਵਾਂਗੇ, ਤੂੰ ਦੇਖੀ ਚੱਲ ਪਹਿਲਾਂ ਪਾਉਣਗੇ ਇਹਨਾਂ ਸਾਰੇ ਨੂੰ ਸੀਜ ਰੱਖਾਂਗੇ ਆਪਾਂ, ਆਉਣ ਤਾਂ ਦੇ ਇਹਨਾਂ ਨੂੰ ਤੇ ਇਹ ਤੋਂ ਬਾਅਦ ਇੱਕ ਹੋਰ ਸ਼ੁਰੂ ਕਰਨਾ ਕੰਮ, ਅਸੀਂ ਆਪ ਕਰਾਂਗੇ ਆਪਣੇ ਖੇਤਾਂ ਚ ਕੰਮ, ਰੋਕ ਲਓ ਸਾਨੂੰ, ਕਰਾਂਗੇ ਵੜਾਂਗੇ ਆਪਦੀਆਂ ਜ਼ਮੀਨਾਂ ਚ। ਸਾਲੇ ਸਾਨੂੰ ਮਾਡਰਨ ਕਰਨ ਨੂੰ ਫਿਰਦੇ ਸੀ ਵੀ ਆਪਦੀ ਜ਼ਮੀਨਾਂ ਛੱਡ ਕੇ ਭਈਆਂ ਤੋਂ ਕੰਮ ਕਰਾ ਲਓ, ਸੀਰੀ ਰੱਖ ਲਓ, ਆਪ ਬਾਹਰ ਵੀ ਕਰਾਂਗੇ। ਜਿਹਦੇ ਘਰ ਦੇ ਦੋ ਜਵਾਕ ਨੇ ਇੱਕ ਜਾਊਗਾ ਬਾਹਰ, ਇੱਕ ਇੱਥੇ ਜ਼ਮੀਨ ਸਾਂਭੂਗਾ, ਵੜ ਕੇ ਦਿਖਾਓ ਸਾਡੀ ਜ਼ਮੀਨ ਚ, ਸਾਨੂੰ ਬਚਾਲੋ ਨਾ ਪਾੜ ਦਈਏ, ਜਾ ਨਹੀਂ ਛੱਡਦੇ ਪੰਜਾਬ, ਸਾਨੂੰ ਸਾਲੇ ਹੋਰ ਪਾਸੇ ਲਾ ਕੇ ਸਾਡੀ ਜ਼ਮੀਨਾਂ ਦੱਬਣ ਨੂੰ ਫਿਰਦੇ ਆ। ਓਕੇ ਭਰਾ, ਮੁੱਲ ਤਾਂ ਮਿੱਟੀ ਦਾ, ਆਪਾਂ ਕਹਿ ਦਿੰਦੇ ਨਾ ਕਿ ਆਹ ਤਾਂ ਸਾਰਾ ਹੁਣ ਮਿੱਟੀ ਹੋ ਗਿਆ, ਉਹ ਸਾਰਾ ਮੁੱਲ ਹੀ ਮਿੱਟੀ ਦਾ, ਮਿੱਟੀ ਚੋਂ ਸਭ ਨਿਕਲਦਾ, ਮਿੱਟੀ ਚੋਂ ਦਾਣੇ ਨਿਕਲਦੇ ਆ, ਮਿੱਟੀ ਚੋਂ ਲੋਹਾ ਨਿਕਲਦਾ, ਮਿੱਟੀ ਚੋਂ ਸੋਨਾ ਨਿਕਲਦਾ, ਮਿੱਟੀ ਚੋਂ ਪੱਠੇ ਨਿਕਲਦੇ ਆ, ਜਾਨਵਰ ਖਾਂਦੇ ਆ, ਦੁੱਧ ਨਿਕਲਦਾ, ਸਭ ਕੁਝ ਤਾਂ ਮਿੱਟੀ ਚੋਂ ਨਿਕਲਦਾ, ਇਨਸਾਨ ਕਿੱਥੋਂ ਨਿਕਲਿਆ, ਮਿੱਟੀ ਚ ਮੁੱਲ ਕਾਹਦਾ, ਮਿੱਟੀ ਦਾ। ਸਾਨੂੰ ਇਹ ਨੀ ਪਤਾ ਲੱਗਣ ਦਿੰਦਾ ਚਾਹੁੰਦੇ, ਇਹਨਾਂ ਨੂੰ ਪਤਾ ਮੁੱਲ ਮਿੱਟੀ ਦਾ, ਇਨਸਾਨ ਚ ਕੀ ਆ, ਤੁਸੀਂ ਸਾਡੀ ਮਿੱਟੀ, ਸਾਡਾ ਸਮਾਨ, ਸਾਡੀ ਹਵਾ ਪਾਣੀ ਖੋਹਣ ਨੂੰ ਫਿਰਦੇ ਹੋ, ਅਸੀਂ ਤੁਹਾਡੀਆਂ ਜੜਾਂ ਪੱਟ ਦਾਂਗੇ। ਚੱਲ ਓਕੇ ਵੀਰ ਮੇਰਾ, ਤੇ ਇੱਥੇ 2 ਘੰਟੇ ਦਾ ਖਤਮ ਹੋ ਚੱਲਾ ਫੇਸਬੁੱਕ ਤੇ, ਤੇ ਬਹੁਤ ਹੀ ਵਧੀਆ ਗੱਲਾਂ ਕੀਤੀਆਂ ਭਰਾ ਮੇਰੇ ਜਿੰਮੀ ਕਲੇਰ ਨੇ, ਤੇ ਜਿੰਮੀ ਕਲੇਰ ਆ ਵੀਰ ਦਾ ਨਾਂ, ਜੇ ਇਸ ਨੂੰ ਪਰਸਨਲੀ ਐਪਰੀਸ਼ੀਏਟ ਕਰਨਾ ਇਹਦੇ ਫੇਸਬੁੱਕ ਪੇਜ ਤੇ ਜਾਂ ਆਈ ਡੀ ਤੇ ਜਿੰਮੀ ਕਲੇਰ ਸਰਚ ਕਰਕੇ ਕਰ ਸਕਦੇ ਆ, ਤੇ ਇਹਦਾ ਗਾਣਾ ਜੋ ਕਿਸਾਨੀ ਤੇ ਆਇਆ ਉਹਦਾ ਵੀ ਲਿੰਕ ਪਾਇਆ ਹੋਇਆ, ਤੇ ਹੁਣ 1000 ਤਾਂ ਚਲੋ ਚੱਲਦਾ ਹੀ ਚੱਲਦੀ ਸ਼ੇਅਰ ਹੋ ਗਈ, ਤੇ ਹੁਣ ਵੀਡੀਓ ਲੱਗੀ ਹੁਣ ਖਤਮ ਜੀ ਫੇਸਬੁੱਕ ਤੇ, ਤੇ ਹਰ ਇੱਕ ਨੇ ਆਪਣੀ ਡਿਊਟੀ ਸਮਝ ਕੇ ਇਹਦਾ ਲਿੰਕ ਕਾਪੀ ਕਰਕੇ ਅੱਧਾ ਘੰਟਾ ਲਾਉਣਾ ਹੁਣ ਤੁਸੀਂ ਸਾਰਿਆਂ ਨੇ ਜਿੰਨੇ ਵੀ ਤੁਹਾਡੇ ਗਰੁੱਪ ਆ ਜੁਆਇਨ ਕੀਤੇ ਹੋਏ ਫੇਸਬੁੱਕ ਵਟਸਐਪ ਫੈਮਿਲੀ ਗਰੁੱਪ, ਜਿੱਦਾਂ ਤੁਸੀਂ ਆਪਣੀ ਡਿਊਟੀ ਸਮਝ ਕੇ ਗੁੱਡ ਮਾਰਨਿੰਗ ਗੁੱਡ ਈਵਨਿੰਗ ਭੇਜਦੇ ਆ ਨਾ, ਇਹ ਵੀ ਡਿਊਟੀ ਸਮਝ ਕੇ ਹੀ ਭੇਜਿਓ, ਤੇ ਮੋਰਲਾ ਵੀ ਖੁਸ਼ ਹੋਊਗਾ ਵੀ ਹਾਂ ਜਿੱਦਾਂ ਤੁਹਾਡੇ ਰੋਂਗਟੇ ਖੜੇ ਹੋਏ ਗੱਲਾਂ ਸੁਣ ਕੇ ਕੰਨ ਖੁੱਲੇ ਤੁਹਾਡੀਆਂ ਅੱਖਾਂ ਖੁੱਲੀਆਂ, ਆਪਣੇ ਸਾਰੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਨਾਲ ਵੀ ਸਾਂਝੀਆਂ ਕਰੋ, ਤੇ ਉਹ ਫਿਰ ਅੱਗੇ ਕਰਨਗੇ, ਇੱਦਾਂ ਹੀ ਚੇਨ ਬਣਦੀ ਆ ਜੀ, ਇੱਦਾਂ ਹੀ ਏਕਾ ਬਣਦਾ, ਤੇ ਬਹੁਤ ਹੀ ਜ਼ਿਆਦਾ ਵਧੀਆ ਗੱਲਾਂ ਸੀ, ਤੇ ਹੁਣ ਜਿੰਮੀ ਬਾਈ ਜਾਂਦੇ ਜਾਂਦੇ ਕੁਛ ਕਹਿਣਾ, ਤੇ ਇੱਕ ਹੀ ਗੱਲ ਕਹੂੰਗਾ ਜਾਂਦਾ ਜਾਂਦਾ, ਇੱਕ ਹੀ ਗੱਲ ਕਹੂੰਗਾ ਜਾਂਦਾ ਜਾਂਦਾ ਜਿਹੜੀ ਜ਼ਰੂਰੀ ਆ, ਇੱਕ ਹੋ ਜਾਓ, ਏਕਾ ਕਰ ਲਓ, ਪਰਿੰਡਾ ਬਣ ਜਾਓ, ਖੱਖਰ ਨਾਲ ਲੱਗ ਜਾਓ, ਏਕਾ ਕਰ ਲਓ, ਸਾਰੇ ਏਕਾ ਕਰ ਲਓ, ਬਸ ਏਕਾ ਹੋ ਗਿਆ ਨਾ, ਇਹਨਾਂ ਨੂੰ ਪਤਾ ਲੱਗ ਗਏ ਨੇ, ਦਿਮਾਗ ਸਾਡੇ ਦਿਮਾਗਾਂ ਦੇ ਬਰਾਬਰ ਖੜ ਗਏ, ਗਰਾਊਂਡ ਲੈਵਲ ਤੋਂ ਅਸੀਂ ਫਤਿਹ ਕਰ ਹੀ ਲਾਂਗੇ, ਬਸ ਦੇਖੀ ਜਾਓ ਇਹਨਾਂ ਦਾ ਮੋਰ ਬਣਾਉਂਦੇ, ਤੁਸੀਂ ਇਤਿਹਾਸ ਚ ਆਪਣਾ ਨਾਂ ਲਿਖਾਓਗੇ, ਅਸੀਂ ਐ ਕੀਤਾ ਸੀ ਓਏ, ਅਸੀਂ ਬਣ ਨੀ ਸੀ ਦਿੱਤੇ, ਸਾਡੀ ਅਗਲੀਆਂ ਨਸਲਾਂ ਦਲੇਰ ਬਣਨਗੀਆਂ, ਦਲੇਰ ਜੰਮਣਗੀਆਂ, ਸਾਡੇ ਆ 20-20 ਸਾਲ ਦੇ 15-15 ਸਾਲ ਦੇ ਜਵਾਕ ਹੀ ਦਲੇਰ ਹੋ ਜਾਣਗੇ, ਸਾਲੇ ਉਸ ਤੋਂ ਸਰਕਾਰਾਂ ਮੂਹਰੇ ਲਾ ਲਈਆਂ, ਤੁਸੀਂ ਕੀ ਚੀਜ਼ ਹੋ ਓਏ। ਮੈਂ ਵੀਡੀਓ ਪਾਈ ਸੀ, ਉਹ ਲਾਈ ਸੀ ਸਰਕਾਰ ਮੂਹਰੇ, ਉਹ ਨਿਆਣੇ ਨੇ ਸਾਈਕਲਾਂ ਤੇ ਸਾਊਦੀ ਚ ਲਾਈ ਸੀ, ਨਿਆਣੇ ਵੀ ਸਰਕਾਰ ਮੂਹਰੇ ਲਾਉਂਦੇ ਆ, ਸਾਊਦੀ ਅਰਬ ਨੂੰ ਭਾਜੜਾਂ ਪੈ ਗਈਆਂ, ਉਹਦੀ ਵੀਡੀਓ ਜਿਹਨੇ ਨਹੀਂ ਦੇਖੀ ਉਹ ਮੈਂ ਸ਼ੇਅਰ ਕੀਤੀ ਸੀਗੀ, ਛੋਟਾ ਜਿਹਾ ਨਿਆਣਾ ਸਾਈਕਲਾਂ ਤੇ ਹੀ ਬਸ, ਤੇ ਹੱਥਾਂ ਪੈਰਾਂ ਦੀ ਪੈ ਗਈ, ਵਰਲਡ ਲੈਵਲ ਤੇ ਗੱਲ ਪਹੁੰਚ ਗਈ ਸੀ ਉਹਦੀ, ਤੇ ਓਕੇ ਬਹੁਤ ਵਧੀਆ ਗੱਲਾਂ ਭਰਾ ਮੇਰਿਆ, ਤੇ ਜਿੰਮੀ ਕਲੇਅਰ ਵੀਰ ਦਾ ਕਿਸਾਨਾਂ ਲਈ ਗਾਣਾ ਉਹਦਾ ਅਸੀਂ ਫੇਸਬੁੱਕ ਪੋਸਟ ਤੇ ਲਿੰਕ ਪਾਇਆ, ਸਾਰੇ ਜਾ ਕੇ ਬਾਚ ਕਰੋ ਤੇ ਕਮੈਂਟ ਕਰੋ, ਤੇ ਇਹ ਵਾਲੀ ਵੀਡੀਓ ਹੁਣ ਸਾਰਿਆਂ ਨੇ 15-20 ਮਿੰਟ ਲਾਉਣੇ ਆ, ਤੇ ਲਿੰਕ ਸਾਰੇ ਪਾਸੇ ਸ਼ੇਅਰ ਹੋਣਾ ਚਾਹੀਦਾ, ਜਿੰਨੇ ਵੀ ਪੰਜਾਬੀ ਵਸਦੇ ਆ, ਤੇ ਹਰ ਇੱਕ ਦੇ ਪਹੁੰਚ ਪਹੁੰਚਣੀ ਚਾਹੀਦੀ, ਤੇ ਜਿੰਮੀ ਕਿਉਂਕਿ ਮੈਨੂੰ ਐ ਲੱਗਦਾ ਵੀ ਇੰਨੀ ਸੰਖੇਪ ਚ ਨਿਚੋੜ ਵਾਲੀ ਇਨਫੋਰਮੇਸ਼ਨ ਸਾਨੂੰ ਕਿਤੇ ਲੱਭਣੀ ਨੀ, ਮੈਂ ਕੋਲੈਬੋਰੇਟ ਕਰਕੇ ਇੱਕ ਤੁਹਾਨੂੰ ਮੈਂ ਇੱਕ ਪੈਕੇਜ ਦਿੱਤਾ ਵੀ ਜਿਹੜਾ ਤੁਸੀਂ ਸੁਣ ਸਕੋ, ਤੁਹਾਨੂੰ ਸਮਝ ਆ ਸਕੇ, ਤੁਹਾਨੂੰ ਵਰਲਡ ਲੈਵਲ ਦੀਆਂ ਸਕੀਮਾਂ ਸਮਝਾਈਆਂ, ਉਹਨੂੰ ਰਿਲੇਟ ਕਰੋ ਪੰਜਾਬ ਦੇ ਨਾਲ ਕੀ ਹੋ ਰਿਹਾ, ਤੁਹਾਨੂੰ ਲੱਗ ਜਾਣਾ ਪਤਾ ਆਪਣੇ ਨਾਲ ਕੀ ਹੋ ਰਿਹਾ, ਕੀ ਪਲੈਨਿੰਗ ਹੈ।